السلام علیکم ورحمت اللہ وبرکاتہ. آواز ذرا بریک رکھے آجے پاری آواز. الحمد للہ الحمد للہ نحمده ونستعینه ونستغفره نحمده ونستعينه ونستغفره ونعوذ بالله من شرور أنفسنا ومن سيئات أعمالنا. بریک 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 ٹھوس تے بریک. من یهد اللہ فلا مضل له ومن یضلل فلا هادی له. اشهد ان لا اله الا الله وحده لا شريك له واشهد ان محمدا عبده ورسوله. صلى الله عليه وسلم. أما بعد فأعوذ بالله السميع العليم من الشيطان الرجيم. اتبعوا ما أنزل إليكم من ربكم. ਤੁਹਾਡੇ ਵੱਜੋ ਤੁਹਾਡੇ ਰੱਬ ਦੀ ਤਰਫ ਨਾਜ਼ਲ ਕੀਤਾ ਗਿਆ ਉਹਦੇ ਤੇ ਉਹਦੀ ਇਤਬਾ ਕਰੋ ਉਹਦੇ ਤੇ ਚੱਲੋ. ਮੁਅੱਜ਼ਜ਼ ਸਮਾਈਨ ਹਜ਼ਰਾਤ, ਸੂਰਾ ਆਰਾਫ ਦੀ ਇਬਤਦਾਈ ਆਯਾਤ ਚੋਂ ਇੱਕ ਆਯਤ ਮੁਬਾਰਕਾ ਦਾ ਇਬਤਦਾਈ ਹਿੱਸਾ ترجمہ سمیت خدا دا توفیق دے نال تساں حضرات دے سامنے تلاوت کیتا ہے. اس مقام زیشان دے اندر رب العالمین نے حکمن اہل ایمان نو دعوت دیتی ہے کہ جیڑی شریعت تواڈے رب دی طرف نازل ہوئی اس شریعت تے چلو. اللہ دی طرف نازل ہویا قرآن اور نبی پاک صلی اللہ علیہ وسلم دی تعلیم. خواہ قولیے یا فعلیے اے ہے آسمان تو اترن والی شریعت. خلفائے راشدین دے قول عمل
شرط ہے کہ صحیح حدیث دے خلاف نہ آن. انہوں بھی شریعت اندر دلیل بنایا ہے تے حدیث مصطفیٰ نے بنایا ہے. اجماع امت نو دلیل بنایا ہے, حدیث مصطفیٰ نے بنایا ہے. یہ دا مطلب ہے شریعت پاک کی ہے, قرآن اور اودی تفسیر اودی وضاحت تعلیم مصطفیٰ صلی اللہ علیہ وسلم, یہ ہے آسمانی شریعت. اگرچہ زمین تے بہت شریعتاں بن چکیاں نے, تسی کدی بے نظر عمیق فرقیاں دا مسلکاں دا تمام مقاد بے فکر دا مطالعہ کرو دیانتداری دے نال, تے تسی فیصلہ کرن تے مجبور ہو جاؤ گے کہ آسمانی شریعت دی دعوت دین والی اگر کوئی جماعت ہے صرف اہل حدیث ہے. لوگ زمینی شریعتاں وال بلا رہے نے, آسمانی شریعت نو اپنان والے انو پھیلان والے ایدی دعوت دین والے ایکو جماعت اہل حدیث, اور اے شریعت ایسی ہے جن نے ہر غریب ہر امیر چھوٹے تے بڑے عربی تے عجمی مرد و زن سارے آندی قدر کیتی ہے تے شریعت آسمانی نے کیتی ہے. آئیے میں عرض کروں گا, اسی پھر شریعت پاک دی دعوت دینے آ. بچیو تسی اہل حدیث ہو جاؤ, تانو آسمانی شریعت ملے گی تے اہل حدیث تو ملے گی. جوانو وڈے رہے ہو, تسی بھی اہل حدیث ہو جاؤ, تانو آسمانی شریعت ملے گی تے اہل حدیث تو ملے گی. نبینیو تسی بھی اہل حدیث ہو جاؤ, تانو آسمانی شریعت ملے گی صرف اہل حدیث تو ملے گی. بیبیو تسی بھی اہل حدیث ہو جاؤ, تانو آسمانی شریعت ملے گی تے صرف اہل حدیث تو ملے گی. لو میں ذرا دی تفصیل عرض کراں, گل بچیاں تو شروع کریے. بچیو تسی اہل حدیث ہو جاؤ, بچے کہیں گے مولانا کیوں دوسرے مسالک تے فرقے کلمہ نہیں پڑھ دے, سانو کہیں دے انہاں نوں چھڑ کے ادھر آ جاؤ, کیا وہ قرآن نہیں پڑھ دے حدیثاں نہیں پڑھ دے؟ میں کہاں گا ہاں بچیو پڑھ دے نے, پھر تسی سانو کیوں کہیں دے ہو کہ سارے نوں چھڑ کے اہل حدیث ہو جاؤ؟ میں کہاں گا بچیو تہاڈی حوصلہ افزائی
ਤੁਹਾਡੀ ਕਦਰ ਅਗਰ ਕਰੇਗੀ ਤੇ ਸ਼ਰੀਅਤ ਤੇ ਆਸਮਾਨੀ ਉਹ ਮਿਲੇਗੀ ਤੇ ਅਹਲੇ ਹਦੀਸ ਤੋਂ। ਬੱਚੇ ਕਹਿਣਗੇ ਕਿਵੇਂ? ਮੈਂ ਕਹਾਂਗਾ ਬੱਚਿਓ, ਤੁਹਾਡੇ ਚੋਂ ਕੋਈ ਬੱਚਾ ਕੁਰਾਨ ਦਾ ਹਾਫਿਜ਼ ਬਣ ਗਿਆ, ਅੱਲਾ ਨੇ ਬਲੂਗਤ ਤੋਂ ਕਬਲ ਉਹਨੂੰ ਕੁਰਾਨ ਦਾ ਹਾਫਿਜ਼ ਬਣਾ ਦਿੱਤਾ, ਹੁਣ ਉਹਦੇ ਉਸਤਾਦਾਂ ਦਾ ਸ਼ੌਕ ਹੈ, ਵਾਲਿਦੈਨ ਦੀ ਚਾਹਤ ਹੈ ਕਿ ਸਾਡਾ ਬੱਚਾ ਕਿਸੇ ਮੁਸੱਲੇ ਤੇ ਖਲੋ ਕੇ ਕੁਰਾਨ ਸੁਣਾਏ, ਬਾਪ ਪਿੱਛੇ ਖੜਾ ਹੋਏ, ਮਾਂ ਬੀਬੀਆਂ ਦੀ ਸਭ ਵੇ ਖੜੀ ਹੋਏ, ਬੱਚੇ ਦੀ ਆਵਾਜ਼ ਸੁਣ ਕੇ ਸੀਨੇ ਵੇ ਖੁਸ਼ੀ ਦੀ ਲਹਿਰ ਦੌੜਦੀ ਹੋਏਗੀ। ਹਾਂ ਹਾਂ, ਮਾਪੇ ਦੀ ਚਾਹਤ ਹੈ, ਬੱਚੇ ਦਾ ਸ਼ੌਕ ਹੈ। ਇੱਕ ਮਸਜਿਦ ਵਿੱਚ ਆਇਆ, ਮੁਫਤੀ ਸਾਹਿਬ ਮੈਂ ਬੱਚਾ ਚੋਰ ਨਹੀਂ, ਉਚੱਕਾ ਨਹੀਂ, ਡਾਕੂ ਨਹੀਂ, ਲੁਟੇਰਾ ਨਹੀਂ, ਕੁਰਾਨ ਦਾ ਹਾਫਿਜ਼ ਹਾਂ, ਇਜਾਜ਼ਤ ਦਿਓ ਤੇ ਨਮਾਜ਼ ਨਾ ਪੜ੍ਹਾਵਾਂ, ਮੈਂ ਕੁਰਾਨ ਸੁਣਾਵਾਂ। ਬੇਟਾ ਕਿੰਨੀ ਉਮਰ ਹੀ? ਮੇਰੀ ਹੈ 7, 8, 9, 10, 11 ਸਾਲ ਦੀ ਉਮਰ ਹੈ। ਨਹੀਂ ਬੇਟਾ, ਤੂੰ ਨਮਾਜ਼ ਨਹੀਂ ਪੜ੍ਹਾ ਸਕਦਾ। ਮੁਫਤੀ ਸਾਹਿਬ ਕਿਉਂ? ਮੁਫਤੀ ਸਾਹਿਬ ਦੌੜੇ ਲਾਇਬ੍ਰੇਰੀ ਚੋਂ ਬੜੀ ਤਖਤੀ ਵਾਲੀ ਕਿਤਾਬ ਲਿਆਂਦੀ, ਬੇਟਾ ਆ ਸਾਡੀ ਸ਼ਰੀਅਤ ਦੀ ਕਿਤਾਬ ਹੈ ਅਲ ਹਿਦਾਇਆ ਸ਼ਰੀਫ, ਇਮਾਮਤ ਦੀ ਫਸਲ ਕੱਢ ਲੈ। ਇੱਥੇ ਲਿਖਿਆ ਕਿ ਨਾਬਾਲਗ ਬੱਚਾ ਫਰਜ਼ਾਂ ਦੀ ਨਮਾਜ਼ ਨਹੀਂ ਪੜ੍ਹਾ ਸਕਦਾ। ਬੱਚਾ ਬੜਾ ਦਿਲ ਬਰਦਾਸ਼ਤਾ ਹੋਇਆ, ਕਹਿੰਦਾ ਚਲੋ ਮੁਫਤੀ ਸਾਹਿਬ ਮੇਰਾ ਇੱਕ ਸ਼ੌਕ ਸੀ, ਤੁਸੀਂ ਮੇਰੀ ਹੌਸਲਾ ਫਜ਼ਾਈ ਨਹੀਂ ਕੀਤੀ, ਆਹ ਇੱਕ ਹੋਰ ਮਸਜਿਦ ਨਜ਼ਰ ਆ ਗਈ, ਮੈਂ ਉੱਥੇ ਟੁਰ ਜਾਣਾ, ਉੱਥੇ ਚਲਾ ਗਿਆ, ਉੱਥੋਂ ਵੀ ਇਹੋ ਜਵਾਬ ਮਿਲਿਆ। ਬੱਚਾ ਹੋਰ ਦਿਲ ਬਰਦਾਸ਼ਤਾ ਹੋਇਆ, 8 ਚੱਕ ਵਿੱਚ ਅਹਿਲੇ ਹਦੀਸ ਮਸਜਿਦ ਨਜ਼ਰ ਆਈ, ਇੱਥੇ ਆ ਗਿਆ। ਮੌਲਾਨਾ ਜ਼ਿਆਉਰ ਰਹਿਮਾਨ ਸਾਹਿਬ ਕਾਰੀ ਸਾਹਿਬ, ਮੈਂ ਕੁਰਾਨ ਦਾ ਹਾਫਿਜ਼ ਹਾਂ ਤੇ ਮੈਂ ਚਾਹੁੰਦਾ ਨਮਾਜ਼ ਪੜ੍ਹਾਵਾਂ, ਮੇਰੀ ਆਵਾਜ਼ ਵੀ ਬੜੀ ਅੱਛੀ, ਅੱਲਾ ਮੈਨੂੰ ਬਖਸ਼ੀ ਹੈ, ਇਜਾਜ਼ਤ ਹੈ? ਹੈ ਮੈਂ ਨਾਬਾਲਗ ਜੇ? ਤੇ ਮੌਲਾਨਾ ਕਹਿੰਦੇ ਰਹੇ ਹਾਂ ਬੇਟਾ ਨਮਾਜ਼ ਪੜ੍ਹਾ। ਬੱਚਾ ਬੜਾ ਖੁਸ਼ ਹੋਇਆ, ਨਮਾਜ਼ ਪੜ੍ਹਾਈ, ਮਾਪੇ ਰਾਜ਼ੀ ਹੋਏ, ਬੱਚੇ ਦਾ ਦਿਲ ਵਧਿਆ, ਹੌਸਲਾ ਵਧਿਆ ਕਿ ਮੇਰੀ ਮਿਹਨਤ ਮੇਰੇ ਕੰਮ ਆਈ, ਹੁਣ ਅੱਗੋਂ ਹੋਰ ਪੜ੍ਹਾਂਗਾ। ਹੁਣ ਬੱਚਾ ਨਮਾਜ਼ ਤੋਂ ਫਾਰਗ ਹੋਇਆ ਤੇ ਕਹਿੰਦਾ ਅਹਿਲੇ ਹਦੀਸ ਆਲਿਮ ਤੇ ਮੁਫਤੀ ਨੂੰ, ਮੌਲਾਨਾ ਤੁਸੀਂ ਕਿਤਾਬਾਂ ਨਹੀਂ ਪੜ੍ਹੇ? ਬੇਟਾ ਪੜ੍ਹੇ ਆ। ਮੈਂ ਅੱਗੇ ਦੋ ਮਸਾਜਿਦ ਵਿੱਚ, ਦੋ ਮਸਾਲਿਕ ਵਿੱਚ ਗਿਆ, ਉਹਨਾਂ ਕਿਹਾ ਐਡੀ ਐਡੀ ਵੱਡੀ ਕਿਤਾਬ ਲਿਆ ਕੇ ਰੱਖੀ ਹੈ ਕਿ ਇੱਥੇ ਲਿਖਿਆ ਕਿ ਨਾਬਾਲਗ ਬੱਚਾ ਨਮਾਜ਼ ਨਹੀਂ ਪੜ੍ਹਾ ਸਕਦਾ, ਤੇ ਅਹਿਲੇ ਹਦੀਸ ਆਲਿਮ ਕਹਿੰਦਾ ਬੇਟਾ ਉਹਨਾਂ ਨੇ ਜਿਹੜੀ ਕਿਤਾਬ ਚੋਂ ਫਤਵਾ ਦਿੱਤਾ ਉਹ ਕਿਤਾਬ ਅਸਮਾਨ ਤੋਂ ਨਹੀਂ ਆਈ, ਉਹ ਉਮਤੀਆਂ ਦੇ ਕੌਲੋ ਅਕਵਾਲ ਫਤਵੇ ਨੇ ਜੋ ਜ਼ਮੀਨ ਤੇ ਬਣੇ, ਉਹ ਜ਼ਮੀਨੀ ਸ਼ਰੀਅਤ ਹੈ, ਤੇ ਲੈ ਮੈਂ ਤੈਨੂੰ ਫਤਵਾ ਦੇਣ ਲੱਗਾ ਆਸਮਾਨੀ ਸ਼ਰੀਅਤ ਚੋਂ। ਆਸਮਾਨੀ ਸ਼ਰੀਅਤ ਕੀ ਹੈ? ਨਬੀ ਪਾਕ ਅਲੈਹਿ ਸਲਾਮ ਦੀ ਹਦੀਸ, ਫਰਮਾਇਆ ਵਮਾ ਯੰਤਿਕੁ ਅਨਿਲ ਹਵਾ ਇਲ ਹੁਵਾ ਇਲਾ ਵਹਯੂ, ਹਾ
ਰੱਬੁਲ ਆਲਮੀਨ ਫਰਮਾਉਂਦੇ ਨੇ ਮੇਰੇ ਪੈਗੰਬਰ ਸੱਲੱਲਾਹੁ ਅਲੈਹਿ ਵਸੱਲਮ ਅੱਲਾ ਦੀ ਵਹੀ ਤੋਂ ਬਗੈਰ ਕੋ ਗੱਲ ਨਹੀਂ ਕਰਦੇ। ਮੇਰੇ ਪੈਗੰਬਰ ਜੋ ਕਹਿੰਦੇ ਨੇ ਅੱਲਾ ਦੀ ਵਹੀ ਦੇ ਨਾਲ ਕਹਿੰਦੇ ਨੇ। ਹੁਣ ਬਾਤਰਾ ਤਵੱਜੋ ਫਰਮਾਉਂਦੇ ਜਾਇਆ ਜੇ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਹਦੀਸ ਤਕਰੀਰੀ ਹੋਵੇ ਕੌਲੀ ਹੋਵੇ ਫੇਲੀ ਹੋਵੇ ਇਹ ਸ਼ਰੀਅਤ ਆਸਮਾਨੀ ਸ਼ਰੀਅਤ ਮੇਰੇ ਪੈਗੰਬਰ ਦਾ ਪ੍ਰਵਾਨ ਹਜ਼ਰਤ ਅਮਰ ਬਿਨ ਸਲਮਾ ਰਜ਼ੀ ਅੱਲਾਹੁ ਤਾਲਾ ਅਨਹੋ ਇਹ ਛੋਟੀ ਜੀ ਉਮਰ ਫਰਮਾਉਂਦੇ ਨੇ ਸਾਡੀ ਰਹਾਇਸ਼ ਮਦੀਨੇ ਦੀ ਮੇਨ ਸੜਕ ਤੇ ਵੇ ਮਦੀਨੇ ਦੀ ਮੇਨ ਸੜਕ ਜਿੱਥੇ ਮਿੱਠੇ ਪਾਣੀ ਦਾ ਚਸ਼ਮੇ ਤੇ ਜਿਹੜਾ ਵੀ ਮਦੀਨੇ ਚੋਂ ਮੁਸਾਫਿਰ ਆਉਂਦਾ ਜਿਹਨੇ ਦੂਰ ਦਰਾਜ ਦਾ ਸਫ਼ਰ ਕਰਨਾ ਇੱਥੇ ਆ ਕੇ ਠਹਿਰਦਾ ਪਾਣੀ ਪੀਂਦਾ ਸਵਾਰੀ ਨੂੰ ਪਿਲਾਉਂਦਾ ਤਾਜ਼ਾ ਦਾ ਮੌਕੇ ਚੱਲ ਪੈਂਦਾ। ਹਜ਼ਰਤ ਫਰਮਾਉਂਦੇ ਨੇ ਮੈਂ ਚਸ਼ਮੇ ਤੇ ਗਿਆ ਤੇ ਮਦੀਨੇ ਪਾਕ ਚੁਗ ਬੰਦਾ ਆਇਆ ਮੈਂ ਪੁੱਛਿਆ ਭਾਈ ਜਾਨ ਚਾਚੂ ਜੀ ਅੰਕਲ ਜੀ ਕਿੱਥੋਂ ਆਏ ਹੋ ਤੇ ਮੈਨੂੰ ਕਹਿੰਦਾ ਬੇਟਾ ਮੈਂ ਮਦੀਨੇ ਚੋਂ ਆਇਆ। ਅੱਛਾ ਦੱਸੋ ਕਿ ਨਬੀ ਪਾਕ ਨਾਲ ਵੀ ਮੁਲਾਕਾਤ ਕੀਤੀ ਜੇ ਕਿ ਨਹੀਂ ਹਾਂ ਬੇਟਾ ਮੈਂ ਕੀਤੀ ਹੈ। ਅੱਛਾ ਉਹਨਾਂ ਤੋਂ ਕੋ ਕੁਰਾਨ ਵੀ ਸੁਣਿਆ ਜੇ ਕਿ ਨਹੀਂ ਹਾਂ ਬੇਟਾ ਮੈਂ ਸੁਣਿਆ। ਅੱਛਾ ਮੈਨੂੰ ਪੜ੍ਹ ਕੇ ਸੁਣਾਓ ਜਿੰਨੀਆਂ ਉਹਨੇ ਆਤਾਂ ਤੇ ਸੂਰਤਾਂ ਯਾਦ ਕਰਕੇ ਆਏ ਹੈ ਉਹਨੇ ਪੜ੍ਹ ਕੇ ਸੁਣਾਈਆਂ ਮੈਂ ਯਾਦ ਕਰ ਲਈਆਂ। ਸੁਭਾਨ ਅੱਲਾ ਸੁਭਾਨ ਅੱਲਾ ਐਵੀਂ ਤੇ ਬੱਚਾ ਹੈ ਨਾ ਕਿ ਇੱਕੋ ਘਟਾਓ ਇਹਦੀ ਬਿਲਕੁਲ ਬੁਰਾ ਇਨਾਮ। ਹੁਣ ਸੂਰਤਾਂ ਕੁਰਾਨ ਦੀਆਂ ਪੜ੍ਹ ਕੇ ਸੁਣਾਈਆਂ ਨੇ ਬੱਚੇ ਨੇ ਇੰਨੀ ਤਵੱਜੋ ਨਾਲ ਸੁਣੀਆਂ ਨੇ ਕਿ ਯਾਦ ਕਰ ਲਈਆਂ ਨੇ। ਹੁਣ ਬਾਤਰਾ ਤਵੱਜੋ ਫਰਮਾਉਂਦੇ ਡਾਇਆ ਜੇ ਹਜ਼ਰਤ ਅਮਰ ਬਿਨ ਸਲਮਾ ਫਰਮਾਉਂਦੇ ਨੇ ਮੈਨੂੰ ਬੜਾ ਚਸਕਾ ਲੱਗ ਗਿਆ ਇਹਨਾਂ ਇਸ ਕੁਰਾਨ ਦਾ ਮੈਨੂੰ ਬੜਾ ਚਸਕਾ ਲੱਗ ਗਿਆ ਮਜ਼ਾ ਲੰਘ ਪਿਆ। ਮੈਂ ਸੁਬਾ ਸਵੇਰੇ ਉੱਠਾਂ ਮੈਂ ਚਸ਼ਮੇ ਤੇ ਚਲਾ ਜਾਵਾਂ ਹੱਤਾਂ ਕਿ ਮੇਰਾ ਕੁਰਾਨ ਨਾਲ ਪਿਆਰ ਪੈ ਗਿਆ ਕੁਰਾਨ ਨਾਲ ਯਾਰੀ ਲਾ ਲਈਏ ਯਾਰੀ ਨਾਲ ਕੁਰਾਨ ਦੇ ਲਾ ਲੈ ਤੂੰ ਆਪਣੇ ਸੁੱਤੇ ਹੋਏ ਨਸੀਬ ਜਗਾ ਲੈ ਤੂੰ। ਕਾਰੀ ਜ਼ਿਆਉਰ ਰਹਿਮਾਨ ਸਾਹਿਬ ਨੇ ਮਜ਼ਮੂਨ ਮੇਰੇ ਜ਼ਿੰਮੇ ਲਾਇਆ ਕਿ ਤੁਸੀਂ ਆਹ ਬਿਆਨ ਕਰਨਾ। ਮੈਂ ਕਿਹਾ ਇਨਸ਼ਾਅੱਲਾ ਅੱਲਾ ਖੈਰ ਕਰੇਗਾ। ਯਾਰੀ ਨਾਲ ਕੁਰਾਨ ਦੇ ਲਾ ਲੈ ਤੂੰ ਆਪਣੇ ਸੁੱਤੇ ਹੋਏ ਨਸੀਬ ਜਗਾ ਲੈ ਤੂੰ ਦਿਨ ਰਾਤ ਕੁਰਾਨ ਨੂੰ ਪੜਿਆ ਕਰ ਰਾਜ਼ੀ ਰੱਬ ਰਹਿਮਾਨ ਨੂੰ ਕਰਿਆ ਕਰ ਜਲਦੀ ਦਰਜਿਆਂ ਉੱਪਰ ਚੜਿਆ ਕਰ ਜਲਦੀ ਦਰਜਿਆਂ ਉੱਪਰ ਚੜਿਆ ਕਰ ਪਰ ਕੁਰਾਨ ਤੇ ਦਰਜੇ ਪਾ ਲੈ ਤੂੰ ਯਾਰੀ ਨਾਲ ਕੁਰਾਨ ਦੇ ਲਾ ਲੈ ਤੂੰ ਆਪਣੇ ਸੁੱਤੇ ਹੋਏ ਨਸੀਬ ਜਗਾ ਲੈ ਤੂੰ ਐ ਕਰਮ ਖੁਦਾ ਫਰਮਾਇਆ ਏ ਸਾਨੂੰ ਪਾਕ ਕੁਰਾਨ ਅਤਾਇਆ ਏ ਕਿਸੇ ਉਮਤ ਦੇ ਹਿੱਸੇ ਨਾ ਆਇਆ ਏ ਕਿਸੇ ਉਮਤ ਦੇ ਹਿੱਸੇ ਨਾ ਆਇਆ ਏ ਪੜ ਬਿਸਮਿਲ੍ਲਾ ਸੀਨੇ ਲਾ ਲੈ ਤੂੰ ਯਾਰੀ ਨਾਲ ਕੁਰਾਨ ਦੇ ਲਾ ਲੈ ਤੂੰ ਆਪਣੇ ਸੁੱਤੇ ਹੋਏ ਨਸੀਬ ਜਗਾ ਲੈ ਤੂੰ ਇੱਕ ਹਰਫ ਪੜ ਪੜਾਵੇਂਗਾ ਦਸ ਨੇਕੀਆਂ ਰੱਬ ਤੋਂ ਪਾਵੇਂਗਾ ਵਿੱਚ ਜੰਨਤੀਆਂ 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 ਵਿੱਚ ਜੰਨਤੀਆਂ ਲਿਖਿਆ ਜਾਵੇਂਗਾ ਵਿੱਚ ਜੰਨਤੀਆਂ ਲਿਖਿਆ ਜਾਵੇਂਗਾ
ਛਾਤੀ ਵਿੱਚ ਹਦੀਸ਼ ਦੇ ਬਾਲ ਹੈ ਤੂੰ, ਯਾਰੀ ਨਾਲ ਕੁਰਾਨ ਦੇ ਲਾਲ ਹੈ ਤੂੰ, ਆਪਣੇ ਸੁੱਤੇ ਹੋਏ ਨਸੀਬ ਜਗਾ ਲੈ ਤੂੰ, ਜੋ ਪੜਨ ਕੁਰਾਨ ਨੂੰ ਜਾਣਦੇ ਨੇ ਅੱਗੇ ਭੱਜ ਭੱਜ ਫਰਿਸ਼ਤੇ ਆਉਂਦੇ ਨੇ ਪਰ ਪੈਰਾਂ ਹੇਠ ਵਿਛਾਉਂਦੇ ਨੇ, ਪਰ ਪੈਰਾਂ ਹੇਠ ਵਿਛਾਉਂਦੇ ਨੇ, ਪਰ ਪੈਰਾਂ ਹੇਠ ਵਿਛਾਉਂਦੇ ਨੇ, ਇਹਨਾਂ ਪਰਾਂ ਤੇ ਕਦਮ ਟਿਕਾ ਲੈ ਤੂੰ, ਯਾਰੀ ਨਾਲ ਕੁਰਾਨ ਦੇ ਲਾ ਲੈ ਤੂੰ, ਆਪਣੇ ਸੁੱਤੇ ਹੋਏ ਨਸੀਬ ਜਗਾ ਲੈ ਤੂੰ, ਅੱਲਾਹ ਮੇਰਿਆ ਦੋਸਤਾਂ ਤੇ ਵੀਰਾਂ ਦਾ ਬਾਤ ਤੇ ਤਵੱਜੋ ਫਰਮਾਉਂਦੇ ਡਾਇਆ ਜੇ ਬਾਤ ਤੇ ਗੌਰ ਫਰਮਾਉਂਦੇ ਡਾ। ਮੇਰਾ ਨਾਮ ਮੁਹੰਮਦ ਨਵਾਜ਼ ਹੈ, ਇਹ ਗੱਲ ਜ਼ਿਹਨ 'ਚ ਰੱਖਿਆ ਜੇ, ਮੈਂ ਨਾਮ ਵੰਡ ਵੀ ਕੱਢ ਦਿਆ, ਨਵਾਜ਼ ਅਹਿਮਦ ਨਹੀਂ, ਮਾਣਾ ਬਦਲ ਜਾਂਦਾ, ਮੁਹੰਮਦ ਨਵਾਜ਼। ਨਵਾਜ਼ ਜਿਹੜਾ ਨਾ, ਨਵਾਜ਼ ਇਹ ਹਾਸਲ ਮਸਦਰ ਹੈ, ਹਾਸਲ ਮਸਦਰ ਹੈ, ਇਹ ਬਤੌਰੇ ਇਸਮੇ ਫਾਇਲ ਤੇ ਬਤੌਰੇ ਇਸਮੇ ਮਫੂਲ ਦੋਨੋਂ ਤਰ੍ਹਾਂ ਇਸਤੇਮਾਲ ਹੁੰਦਾ। ਮੇਰੇ ਮਾਪੇ ਨੇ ਨਾਮ ਰੱਖਿਆ ਮੁਹੰਮਦ ਨਵਾਜ਼, ਬਤੌਰੇ ਇਸਮੇ ਮਫੂਲ ਯਾਨੀ ਕਿ ਮਾਣਾ ਬਣੇਗਾ ਮੁਹੰਮਦ ਨਵਾਜ਼ਾ ਗਿਆ, ਮੁਹੰਮਦ ਨਵਾਜ਼ਾ ਗਿਆ, ਅੱਲਾ ਨੇ ਮੈਨੂੰ ਆਪਣੇ ਦੀਨ ਦੇ ਇਲਮ ਦੇ ਨਾਲ ਨਵਾਜ਼ ਦਿੱਤਾ। ਮੈਨੂੰ ਪਤਾ ਕਈ ਮੇਰੇ ਨਾਂ ਤੇ ਬੜਾ ਇਤਰਾਜ਼ ਕਰ ਲਓ ਜੀ ਮੁਹੰਮਦ ਨਵਾਜ਼ ਨੇ ਵਾਲਾ ਆਏ ਤੇ ਨਾ ਹੀ ਸ਼ਿਰਕੀ ਹੈ, ਉਹ ਪਹਿਲੂ ਜਾ ਕੇ ਪੜ੍ਹਤੇ ਆਓ ਫਿਰ ਮਾਣਾ ਵੀ ਕਰ ਲਿਆ ਜੇ। ਅੱਲਾਹੁ ਅਕਬਰ, ਅੱਲਾਹੁ ਅਕਬਰ। ਹੁਣ ਬਾਤਰਾ ਤਵੱਜੋ ਫਰਮਾਉਂਦੇ ਡਾਇਆ ਜੇ, ਬਾਤਰਾ ਤਵੱਜੋ ਕਰਦੇ ਡਾਇਆ ਜੇ, ਅਰਜ਼ ਕਰ ਦਿੱਤਾ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦਾ ਪਿਆਰਾ ਪਰਵਾਨਾ ਹਜ਼ਰਤ ਅਮਰ ਬਿਨ ਸਲਮਾ ਰਜ਼ੀ ਅੱਲਾਹੁ ਤਾਲਾ ਅਨਹੋ, ਇਹਨਾਂ ਦਾ ਬਿਆਨ ਸੁਣਿਆ ਜੇ, ਆਪ ਫਰਮਾਉਂਦੇ ਨੇ ਮੈਂ ਰੋਜ਼ ਚਸ਼ਮੇ ਤੇ ਆ ਜਾਂਦਾ, ਮੈਨੂੰ ਕੁਰਾਨ ਦਾ ਚਸ਼ਕਾ ਬੜਾ ਪੈ ਗਿਆ, ਰੋਜ਼ ਮੈਂ ਚਸ਼ਮੇ ਤੇ ਆਉਂਦਾ ਤੇ ਮੁਖਤਲਿਫ ਬੰਦਿਆਂ ਤੋਂ ਕੁਰਾਨ ਦੀਆਂ ਐਤਾਂ ਤੇ ਸੂਰਤਾਂ ਯਾਦ ਪਿਆ ਕਰਨਾ। ਆਪ ਫਰਮਾਉਂਦੇ ਨੇ ਵਕਤ ਗੁਜ਼ਰਦਾ ਗਿਆ ਗੁਜ਼ਰਦਾ ਗਿਆ, ਇੱਕ ਦਿਨ ਐਸਾ ਆਇਆ ਮੇਰੇ ਅੱਬੂ ਕੌਮ ਦੇ ਚੀਦਾ ਚੀਦਾ ਬੰਦੇ ਲੈ ਕੇ, ਕਿਉਂਕਿ ਮੇਰੇ ਅੱਬੂ ਕੌਮ ਦੇ ਸਰਦਾਰ ਨੇ, ਸਾਡੀ ਕੌਮ ਦੇ ਸਰਦਾਰ ਨੇ, ਚੀਦਾ ਚੀਦਾ ਬੰਦੇ ਲੈ ਕੇ ਮਦੀਨੇ ਦੇ ਅੰਦਰ ਨਬੀ ਪਾਕ ਦੇ ਕੋਲ ਪਹੁੰਚੇ ਨੇ, ਨਬੀ ਪਾਕ ਤੋਂ ਇਸਲਾਮ ਦੀਆਂ ਖੂਬੀਆਂ ਤੋਂ ਆਸ਼ਨਾ ਹੋਏ, ਵਾਕਫੀਅਤ ਹਾਸਲ ਕੀਤੀ ਹੈ, ਨਬੀ ਕਰ ਇਸਲਾਮ ਦਾ ਕਲਮਾ ਪੜ ਲਿਆ, ਸੋਹਣੇ ਪੈਗੰਬਰ ਦੇ ਕੋਲ ਕੁਛ ਦਿਨ ਰਹੇ ਨੇ ਦੀਨ ਸਿੱਖਣ ਦੇ ਵਾਸਤੇ, ਜਦੋਂ ਵਾਪਸੀ ਹੋਈ ਤੇ ਮੇਰੇ ਪੈਗੰਬਰ ਫਰਮਾਉਂਦੇ ਨੇ ਸੁਣੋ, ਤੁਹਾਡੇ ਤੇ ਅੱਲਾ ਨੇ ਦਿਨ ਰਾਤ ਦੇ ਅੰਦਰ ਪੰਜ ਨਮਾਜ਼ਾਂ ਫਰਜ਼ ਕੀਤੀਆਂ ਨੇ, ਜਦੋਂ ਨਮਾਜ਼ ਦਾ ਟਾਈਮ ਹੋਵੇ ਅਜ਼ਾਨ ਪੜੋ, ਫਿਰ ਇੱਕ ਬੰਦਾ ਤੁਹਾਡੇ ਚੋਂ ਜਮਾਤ ਕਰਾਵੇ ਜਿਹਨੂੰ ਸਭ ਤੋਂ ਜ਼ਿਆਦਾ ਕੁਰਾਨ ਯਾਦ ਹੈ, ਉਹਦੇ ਪਿੱਛੇ ਨਮਾਜ਼ ਪੜਿਆ ਜੇ। ਅਮਰ ਬਿਨ ਸਲਮਾ ਫਰਮਾਉਂਦੇ ਨੇ ਮੇਰੇ ਅੱਬੂ ਆਏ ਨੇ, ਸਾਰਿਆਂ ਨੂੰ ਪੁੱਛਣ ਲੱਗ ਪਏ ਤੈਨੂੰ ਕੁਰਾਨ ਦੀਆਂ ਕਿੰਨਾ ਐਤ ਕਿੰਨੀਆਂ ਐਤਾਂ ਯਾਦ ਨੇ, ਤੈਨੂੰ ਕਿੰਨੀਆਂ ਸੂਰਤਾਂ ਯਾਦ ਨੇ। ਹੁਣ ਸਾਰੇ ਚੰਦ ਦਿਨਾਂ ਤੋਂ ਮੁਸਲਮਾਨ ਹੋਏ ਤੇ ਕੁਰਾਨ ਪੜਨ ਲੱਗੇ, ਮੈਂ ਤੇ ਕਿੰਨੀ ਦੇਰ ਦਾ ਹੀ ਚਸ਼ਮੇ ਤੇ ਜਾ ਕੇ ਕੁਰਾਨ ਯਾਦ ਕਰਿਆ ਕਰਨਾ, ਜਦੋਂ ਨਾ ਕੁਰਾਨ ਸਾਰਿਆਂ ਤੋਂ ਸੁਣਿਆ ਤੇ ਮੈਨੂੰ ਸਭ ਤੋਂ ਜ਼ਿਆਦਾ ਅੱਲਾ ਦਾ ਕੁਰਾਨ ਆ ਗਿਆ। ਨਬੀ ਪਾਕ ਅਲੀ ਸਲਾਮ ਦਾ ਪਰਵਾਨਾ ਕਹਿੰਦਾ ਮੈਨੂੰ ਸਾਰਿਆਂ ਤੋਂ ਜ਼ਿਆਦਾ ਕੁਰਾਨ ਆਇਆ। ਹੁਣ ਬਾਤਰਾ ਤਵੱਜੋ ਫਰਮਾਉਂਦੇ ਡਾਇਆ ਜੇ, ਤਵੱਜੋ, ਮੈਨੂੰ ਸਾਰਿਆਂ ਤੋਂ ਜ਼ਿਆਦਾ ਕੁਰਾਨ ਆਇਆ। ਫਕਦ ਦਮੂਨੀ ਬਈ ਨਾ ਆਈ ਦੀ ਮੈਨੂੰ ਉਹਨਾਂ ਨੇ
نے اپنا امام بنا لیا ہے. آپ فرماندے نے میری عمر کتنی ہے؟ 6-7 سال دی عمر ہے. 6-7 سال دا بچہ نبی پاک دے صحابیاں دی نماز پڑھاندا ہے، 5 نمازاں پڑھاندا ہے. ہن مسئلہ کی ثابت ہویا؟ آسمانی شریعت کی آندی ہے کہ نابالغ بچہ اگر انو قرآن دوسرے تو زیادہ یاد ہے نماز پڑھا سکتا ہے. عمر بن سلمہ 6-7 سال دا نابالغ بچہ پیغمبر دی اجازت دے نال صحابیاں نو نماز پڑھاندا ہے. اگر صحابیاں دی شریعت آسمانی اتے عمل کر کے نابالغ بچے پیچھے نماز ہو گئی ہے، انشاءاللہ آج اگر کو بچہ نابالغ نماز پڑھائے وہابیاں دی آسمانی شریعت تے عمل کر کے نماز ہو جائے گی. سارے ان مبارکاں جڑے زمینی شریعت تے چلدے نے بچے دی امامت دے قائل نہیں، انہاں نو او شریعت مبارک. اہل حدیث ہو تسی آسمانی شریعت تے چلدے ہو تانوں آسمانی شریعت مبارک. نصیب اپنے اپنے، مقدر اپنے اپنے. ساڈے نصیباں چ اللہ نے لکھی آسمانی شریعت. جاؤ اپنے اپنے مسلکاں دے مولوی نوں پوچھو کہ حدیث ہے کہ نہیں بخاری چ، نابالغ بچے نے امامت صحابیاں دی کرائی کہ نہیں. صحابیاں دی ہو گئی ہے تے تہاڈی کیوں نہیں ہون ڈئی؟ وہابیاں دی تے ہون ڈئی ہے انشاءاللہ. اللہ اکبر اللہ اکبر. اس واسطے میرے دوستاں تے ویرے اس حدیث نو منے تے اہل حدیثاں نے منے، دوجے فرقے اس حدیث دا انکار کر دیندے نے، نبی پاک دی حدیث دا انکار کر دیندے نے. انہاں نو کہو کہ تسی دعویٰ کردے ہو اسی نبی نو منن والے ہاں. اگر نبی نو منن والے ہو تے نبی پاک دی اس حدیث دا انکار کیوں کردے ہو؟ کیوں نہیں ماندے؟ اگر ماندے ہو تے اس طرح کرو، 1-2-4 دن دے واسطے کسے نابالغ بچے 6-7 سال دے نو قرآن دے حافظ نو اگے کھلار کے نمازاں پڑھاؤ. اور نمازاں تے بڑی دور دی گل ہے، ایتھے تے بچے نو اذان وی کہن دیندے. او کہندے نے بانگ وی نہ آکھے نابالغ بچے، تو بانگ دی گل کرنے اتھے جماعت کران دے ہے بچہ نابالغ. میرے دوستاں تے ویراں ذرا بات تے توجہ فرما دے دایا جے. آسمانی شریعت تے زمینی شریعت تے چل دے، دوسرے فرقے بھی شریعت تے نے لیکن زمینی شریعت تے چل دے نے. اہل حدیث بھی شریعت تے چل دے لیکن آسمانی شریعت تے چل رہے ہیں. اے میں بات کر رہے ہیں بچیاں دی. اور حضرت عمر بن سلمہ مستقل امام نماز پڑھا رہے نے تے چھوٹے سن تے کرتا دا نا کرتا، چونکہ عرب دے اندر لمبا کرتا اجے بھی تو پہن دے، اجے بھی رواج اور کلچر ہے عرب دا. سجدے گئے تے کرتا چکیا گیا، چونکہ اس ویلے بیبیاں بھی نماز پڑھ دیا سن. ایک بیبی کہندی ہے اپنے امام نو کوئی قمیض تے کرتا تے لمبا لے دیو، ایدہ تے کرتا بھی لنڈا ہو گیا ہے. اللہ اکبر. ہن سارے نمازیاں نے پیسے کٹھے کیتے نے تے کٹھے پیسے کر کے حضرت عمر بن سلمہ نو سوٹ بنا کے دیتا، لمبا کرتا لے کے دیتا. گھبرایا جے نا، یہ میں گل صحابیاں دی کیتی ہے، وہابیاں دی نہیں کیتی، مطلب تسی پریشان ہو جاؤ. پہلا دل کرے کاری زیار مان صاحب سوٹ لینے لے کے دینا پی جائے. میرے دوستاں تے ویراں میں تہاڈی بات نہیں کر رہا، میں صحابیاں دی بات کر رہا. صحابیاں نے اپنے امام نو سوٹ لے کے دیتا ہے، سوٹ لے کے دیتا ہے، اپنے امام دی خدمت کیتی ہے، سوٹ لے کے دیتا ہے. اور سنت پاک دے وچوں پتہ چل گیا اپنے امام خطیباں دی خدمت کرنی میرے نبی دی سنت، میرے نبی دی. کیوں کیڑا کم نبی پاک دے زمانے چ ہے؟ سنت کہلاندا ہے نا. صحابی کو کرے آ منع نہ کرن، تقریری سنت ہے. اس واسطے میرے دوستاں تے ویراں اہل حدیث کنوں کہندے نے، جویں جویں حدیث سندا جائے او دے تے عمل کردا جائے. سویرے امید رکھاں کہ اپنے اپنے ماما خطیباں نوں سوٹ دیو گے. کیوں بھابی بڑے دین آدھے جی پاٹے نے دے دینے تو دین والے بنو کینچی مار کے پاڑ لینے.
اللہ اکبر اللہ اکبر. اس واسطے میرے ہاتھ تو پاویں بھی بھی ہونا ہے کیڑی گل گل تے دین دی ہے. اس واسطے میرے دوستاں تے ویراں اپنے اپنے اماماں تے خطیباں دی خدمت کریا کر. اگر کسے ویلے کو چنگا گھر کھانا پکے تے کسے ویلے کو کھانا وی بھیجیا کر. علماء کرام دیاں خدمتاں کریا کر. اگر تیرے ول کو طوفان دے تے تحفے چوں وی بھیجیا کر. چلو گل لمبی نہ ہو جائے, دسنا کی چاہنا کہ بچے دی حوصلہ افزائی اگر کیتی ہے تے آسمانی شریعت نے کیتی ہے. آسمانی شریعت ملے گی تے اہل حدیث تو ملے گی. اس واسطے میں کہاں گا بچیو اہل حدیث ہو جو, پھر میں کہاں گا نبی نے ہو تسی بھی اہل حدیث ہو جو. نبی نے کہن گے مولانا کی وجہ, میں کہاں گا اس واسطے میں توانوں کے نہ کہ اہل حدیث ہو جو. تواڈے چوک نبی نا قرآن دا حافظ بن گیا ہے, دوجے مسلکاں دیاں بنیادی کتاباں دے وچ لکھیا ہے, دوجے مسلک دیاں بنیادی کتاباں دے وچ لکھیا ہے کہ نبی نے بندے دی امامت جائز نہیں. وہ کہندے نے نبی نے بندہ نماز نہیں پڑھا سکدا, کیوں دی وجہ, او دی وجہ بچے دی بھی وجہ دسی ہے اس کتاب چ الہدایہ چ یا دوجی کتاباں چ. نبی نہ بندہ اس واسطے نماز نہیں پڑھا سکتا کہ انہوں پاکی بلی دی دا پتہ نہیں لگتا. ہو سکتا کدا حاجت آئے, کدا حاجت تو ہو کے واپس آیا ہوئے, ہو سکتا او دے کپڑیاں نو کدے گندگی لگی, ہو سکتا ہے ہو سکتا ہے ہو سکتا ہے. جے ہو سکتا دین تے میں کہنا ہو سکتا مولوی جمے ہی نہ ہو. پیڑے ہو سکتا کہنے والے, ہو سکتا بھی کوئی دین ہے, ہو سکتا ہے ہو سکتا ہے. دین تھنٹک چیزاں دا نام ہے, تھنٹک چیزاں دا نام. آڑا نا تخیل تے تصوراتی تے تخیلاتی دنیا جانا یہ شریعت نہیں. ساڈے بھی بعض خطیباں نوں شوق ہوندا ہے, ویکھو ویکھی نا دوجیاں نوں تخیلاتی تصوراتی دنیا چ, وہ بھی کر دینے تہانوں تخیلاتی تے تصوراتی دنیا. فلانا اینج کہیں دا ہوئے گا, فلانا آ کہیں دا ہوئے گا, فلانی آ کہیں دی, وہ کہیں دی ہوئے گی کی. جے کیا تے دو دلیل دیو, نہیں کیا تے ایک ہی ہویا, کہیں دا ہوئے گا شاید ہوئے گا. اے دین نہیں, شریعت مضبوط چیزاں دا نام ہے, تھنٹک چیزاں دا نام ہے. اللہ اکبر اللہ اکبر. اس واسطے میرے آن دوستاں تے ویراں ذرا بات تے توجہ فرما دے نا آ جے. ہن اوتھے اعتراض کی کردے نے, ویکھو نبی نے نو پاکی پلی دی دا پتہ نہیں, ہو سکدا کدے حاجت تو بیت الخلاء چو واش روم چو ہو کے آیا ہے, ہو سکدا کو نجاست لگی ہوئے. تے اس واسطے نبی نے دی امامت جائز نہیں. میرے آن دوستاں تے ویراں تو اپنی ایتھے سوچ نہ دوڑا, زمینی شریعت نہ چلا, بلکہ آسمانی شریعت تے غور کرنا. نبی پاک صلی اللہ علیہ وسلم دا ایک صحابی ہے انصاری ہے, اکھاں تو نبی نے عثمان بن مالک دا نام ہے, اپنی ام قوم دی امامت کرایا کردا نبی پاک دے زمانے دے اندر, اپنے محلے دی مسجد اندر نماز پڑھایا کردا. ایک دن کہندا سونیا محبوبا, میرا گھر جڑا ہے اس مسجد دے تے میرے گھر دے درمیان ایک وادی ہے, برسا نالا ہے, جدو بارش آتی ہے تے نالا پانی دا بھریا جاتا ہے, جنی دیر پانی اترتا نہیں میرا آنا جانا مشکل ہے, کو پل وغیرہ نہیں بنیا. سونیا انہاں دنوں وچ نماز میں گھر اپنے پڑھنا, اس طرح کرو میرے گھر تشریف لے آؤ, میرے گھر آؤ, میں اپنے گھر اندر چھوٹی جی جگہ مخصوص کرنا چاہنا نماز پڑھن دے واسطے. آقا سونیا اوتھے آ کے نے مسجد دا افتتاح کر دے دو. میرے پیغمبر دوجے دن او دے گھر تشریف لے آندے نے, آقا نے فرمایا کتھے پڑھنی ہے جی, او نکرے کونے وچ میرے پیغمبر نے نماز نیتی ہے, پیچھے صحابہ نے سب بنا لئی, نبی پاک نے نماز پڑھا کے تے مسجد دا افتتاح کر دیتا ہے. صحیح بخاری اندر اے روایت موجود ہے. دسنا کی چاہنا نبی نہ بندہ میرے آقا دے زمانے دے اندر نبی نہ نماز پڑھا
ਫਰਮਾਇਆ ਕਰਦਾ ਹੈ ਮੇਰੇ ਪੈਗੰਬਰ ਕਈ ਮਰਤਬਾ ਸਫ਼ਰ ਤੇ ਜਾਂਦੇ ਅਨਸਾਰੀ ਨਬੀਨੇ ਨੂੰ ਆਪਣਾ ਨਾਇਬ ਬਣਾ ਕੇ ਜਾਂਦੇ ਇੱਕ ਦਫ਼ਾ ਅਬਦੁੱਲਾ ਬਿਨ ਉਮੇ ਮਕਤੂਮ ਨਬੀਨੇ ਨੂੰ ਆਪਣਾ ਨਾਇਬ ਬਣਾਇਆ ਹੁਣ ਤੇਰੀ ਤੇ ਸੋਚ ਆ ਗਈ ਹੈ ਕਿ ਪਾਕੀ ਬਲੀ ਦੀ ਦਾ ਪਰਹੇਜ਼ ਨਹੀਂ ਕਰ ਸਕੇਗਾ ਇਸ ਵਾਸਤੇ ਨਮਾਜ਼ ਜਾਇਦ ਨਹੀਂ ਮੈਂ ਤੇਰੀ ਸੋਚ ਵੇਖਾਂ ਕਿ ਅਸਮਾਨ ਤੋਂ ਉਤਰਨ ਵਾਲੀ ਅੱਲਾ ਦੀ ਵਹੀ ਨੂੰ ਵੇਖਾਂ ਮੇਰੇ ਨਬੀ ਦਾ ਕੌਲ ਅਮਲ ਅੱਲਾ ਦੀ ਵਹੀ ਹੈ ਨਾ ਵਮਾ ਯੰਤਿਕੁ ਅਨਿਲ ਹਵਾ ਇਨ ਹੁਵਾ ਇਲਾ ਵਹਯੂ ਇਸ ਵਾਸਤੇ ਆਪਣੀਆਂ ਸੋਚਾਂ ਨੂੰ ਨਬੀ ਪਾਕ ਅਲੈਹਿ ਸਲਾਮ ਦੀ ਹਦੀਸ ਤੇ ਸੁਨਨਤ ਦੇ ਮੁਕਾਬਲੇ ਵਿੱਚ ਨਾ ਦੌੜਾਇਆ ਕਰ ਇਸ ਵਾਸਤੇ ਮੈਂ ਕਹਾਂਗਾ ਨਬੀਨਿਓ ਤੁਸੀਂ ਵੀ ਅਲੈ ਹਦੀਸ ਹੋ ਜੋ ਇਹਨਾਂ ਫਿਰਕਿਆਂ ਵਿੱਚ ਤੁਹਾਡੀਆਂ ਤਵੀਲਾਂ ਕਰ ਕਰਕੇ ਤੁਹਾਡੀ ਕਦਰ ਘਟਾਈ ਜਾਂਦੀ ਹੈ ਹੁਣ ਬੱਚੇ ਦੀ ਵੀ ਇਮਾਮਤ ਦੀ ਤਵੀਲ ਹੈ ਉੱਥੇ ਉਹਦੀ ਵੀ ਇੱਕ ਇੱਲਤ ਬਿਆਨ ਕੀਤੀ ਹੈ ਕੀ ਇੱਲਤ ਹੈ ਜੀ ਛੋਟਾ ਬੱਚਾ ਨਬਾਲਗ ਹੈ ਉਹਦੇ ਤੇ ਨਮਾਜ਼ ਫਰਜ਼ ਨਹੀਂ ਤੇ ਉਹਨੇ ਜੋ ਵੀ ਪੜ੍ਹਨੀ ਹੈ ਨਫਲ ਹੈ ਹੁਣ ਉਹ ਅੱਗੇ ਨਮਾਜ਼ ਪੜ੍ਹਾਉਂਦਾ ਹੋਵੇ ਅੱਗੇ ਹੋਵੇ ਨਫਲ ਪਿੱਛੇ ਹੋਵੇ ਫਰਜ਼ ਨਫਰਜ਼ ਆਲਾ ਨਫਲ ਅਦਨਾ ਹੁਣ ਅਦਨਾ ਅੱਗੇ ਆਲਾ ਪਿੱਛੇ ਲਓ ਜੀ ਇਹ ਕਿਵੇਂ ਹੋ ਸਕਦਾ ਫਿਰ ਉੱਥੇ ਆਪਣੀ ਅਕਲ ਆ ਗਈ ਜ਼ਮੀਨੀ ਸ਼ਰੀਅਤ ਨੇ ਫਿਰ ਆਪਣੀ ਸੋਚ ਤੇ ਰਾਏ ਤੇ ਅਕਲ ਮੁਹੱਦਸੀ ਨੇ ਇਸੇ ਵਾਸਤੇ ਨਾ ਲੋਕਾਂ ਨੂੰ ਅਹਲੋ ਰਾਏ ਕਿਆ ਕਰਦੇ ਹਨ ਅਹਲੋ ਰਾਏ ਹਾਫਿਜ਼ ਸਾਹਿਬ ਵੀ ਰਹਿਮਹੁੱਲਾ ਦੀ ਕਿਤਾਬ ਪੜ੍ਹੋ ਨਾ ਮਿਜ਼ਾਨੁਲ ਇਤਦਾਲ ਉਹਦੇ ਵਿੱਚ ਜਿੱਥੇ ਮਾਮੇ ਅਬੂ ਹਨੀਫਾ ਦਾ ਤਜ਼ਕਰਾ ਆਉਂਦਾ ਕਿ ਮੈਂ ਨੋਮਾਨ ਬਨੁ ਸਾਬਿਤ ਅੱਗੇ ਕੀ ਕਹਿੰਦੇ ਨੇ ਇਮਾਮੁ ਅਹਲਿ ਰਾਏ ਕਿ ਮਾਮੇ ਅਬੂ ਹਨੀਫਾ ਕੌਣ ਨੇ ਇਹ ਅਹਲ ਹਦੀਸ ਦੇ ਇਮਾਮ ਨਹੀਂ ਮੁਹੱਦਸੀਨ ਦੇ ਨਹੀਂ ਬਲਕਿ ਅਹਲ ਰਾਏ ਦੇ ਇਮਾਮ ਨੇ ਜਿਹੜੇ ਆਪਣੀ ਸੋਚ ਨਾਲ ਚੱਲਦੇ ਇਸ ਵਾਸਤੇ ਮੇਰੇ ਆ ਦੋਸਤਾਂ ਤੇ ਵੀਰਾਂ ਅਸਮਾਨੀ ਸ਼ਰੀਅਤ ਦੇ ਅੰਦਰ ਆਪਣੀਆਂ ਸੋਚਾਂ ਨਾ ਦੌੜਾਇਆ ਕਰ ਬਲਕਿ ਅਸਮਾਨੀ ਸ਼ਰੀਅਤ ਦੇ ਪਿੱਛੇ ਆਪਣੀਆਂ ਸੋਚਾਂ ਨੂੰ ਲਾਇਆ ਕਰ ਤੇਰੀ ਅਕਲ ਮੰਨੇ ਨਾ ਮੰਨੇ ਆਪਣੀ ਅਕਲ ਨੂੰ ਸ਼ਰੀਅਤ ਦੇ ਤਾਬੇ ਕਰ ਦੇ ਦੂਜੀਆਂ ਫਿਰਕੇ ਆਉਂਦਿਆਂ ਤੇ ਅਹਲੇ ਹਦੀਸ ਦਾ ਫਰਕ ਕੀ ਹੈ ਦੂਜੇ ਫਿਰਕੇ ਕਹਿੰਦੇ ਨੇ ਸ਼ਰੀਅਤ ਸਾਡੀ ਅਕਲ ਦੇ ਮੁਤਾਬਿਕ ਹੋਵੇ ਸ਼ਰੀਅਤ ਸਾਡੀ ਅਕਲ ਦੇ ਪਿੱਛੇ ਚੱਲੇ ਤੇ ਅਹਲੇ ਹਦੀਸ ਕਹਿੰਦਾ ਨਹੀਂ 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 ਅਕਲ ਜਿਹੜੀ ਹੈ ਇਹ ਇਹਦੇ ਪਿੱਛੇ ਸ਼ਰੀਅਤ ਨਾ ਚੱਲੇ ਬਲਕਿ ਅਕਲ ਸ਼ਰੀਅਤ ਦੇ ਪਿੱਛੇ ਚੱਲੇ ਅਕਲ ਨੂੰ ਸ਼ਰੀਅਤ ਦੇ ਪਿੱਛੇ ਚਲਾਓ ਸ਼ਰੀਅਤ ਦੇ ਸ਼ਰੀਅਤ ਨੂੰ ਅਕਲ ਪਿੱਛੇ ਨਹੀਂ ਪਈ ਆਹ ਗੱਲ ਅਕਲ ਨਹੀਂ ਮੰਨਦੀ ਸ਼ਰੀਅਤ ਕਹਿੰਦੀ ਹੈ ਕਿਰਾਮਨ ਕਾਤਬੀਨ ਯਾਲਮੂਨ ਮਾ ਤਫਾਲੂਨ ਤੇਰੇ ਕੰਧਿਆਂ ਤੇ ਅੱਲਾ ਨੇ ਦੋ ਫਰਿਸ਼ਤੇ ਬੈਠਾ ਦਿੱਤੇ ਨੀ ਤੇਰੇ ਕੰਧਿਆਂ ਤੇ ਬੈਠੇ ਨੀ ਬੰਦੇ ਖੁਦਾ ਨੋਟ ਕਰਦੇ ਨੇ ਤੇਰੀ ਉਹ ਇੱਕ ਇੱਕ ਅਦਾ ਸੋਨੀ ਕਰਕੇ ਤੂੰ ਬੰਦਿਆ ਇਹ ਡਾਇਰੀ ਲਖਾ ਜਿਹੜੀ ਰੱਬ ਨੇ ਕਿਆਮਤ ਨੂੰ ਦੇਣੀ ਦਿਖਾ ਐਵੇਂ ਮੁਫਤੀ ਚ ਨਾ ਆਸ਼ਿਕ ਨਬੀ ਦਾ ਸਦਾ ਪਹਿਲਾਂ ਸੂਰਤ ਤੇ ਸੀਰਤ ਨਬੀ ਦੀ ਬਣਾ ਅੱਲਾ ਨੇ ਤੇਰੇ ਮੇਰੇ ਕੰਧਿਆਂ ਤੇ ਦੋ ਫਰਿਸ਼ਤੇ ਬੈਠਾ ਦਿੱਤੇ ਨੇ ਹੁਣ ਸ਼ਰੀਅਤ ਕਹਿੰਦੀ ਹੈ ਤੇਰੇ ਮੇਰੇ ਕੰਧਿਆਂ ਤੇ ਦੋ ਬੋਲੋ ਫਰਿਸ਼ਤੇ ਨੇ ਕੀ ਨੇ ਦੋ ਅਕਲ ਕਹਿੰਦੀ ਹੈ ਕਿੱਥੇ ਨੀ ਕਿੱਥੇ ਨੀ ਦੱਸ ਕਿੱਥੇ ਨੀ ਹੁਣ ਬੰਦਾ ਆਖੇ ਵੀ ਮੇਰੀ ਅਕਲ ਨਹੀਂ ਮੰਨਦੀ ਨਜ਼ਰ ਆਉਂਦੇ ਹੀ ਨਹੀਂ ਨਜ਼ਰ ਆਉਂਦੇ ਹੀ ਨਹੀਂ ਲਿਆਦਾ ਫਰਿਸ਼ਤੇ ਹੀ ਨਹੀਂ ਲਿਆਦਾ ਹੁਣ ਸ਼ਰੀਅਤ ਨੂੰ ਚਾਹੀਦਾ ਮੇਰੀ ਅਕਲ ਦੇ ਕਈ ਅਕਲ ਦੇ ਮੁਤਾਬਕ ਸਵਾਲ ਕਰਦੇ ਨੇ ਅਕਲ ਇਸ ਵਾਸਤੇ ਮੇਰੇ ਆ ਦੋਸਤਾਂ ਤੇ ਵੀਰਾਂ ਦੂਜੀਆਂ ਫਿਰਕਿਆਂ ਦਾ ਤੇ ਅਹਲੇ ਹਦੀਸ ਦਾ ਫਰਕ ਕੀ ਹੈ ਦੂਜੇ ਲੋਕੀ ਕਹਿੰਦੇ ਨੇ ਸ਼ਰੀਅਤ ਤੋਂ ਵੀ ਸਾਡੀ ਅਕਲ ਦੇ ਪਿੱਛੇ ਚੱਲੇ ਅਸੀਂ ਆਨੇ ਆ ਨਾ ਸ਼ਰੀਅਤ ਤੋਂ ਵੇਖ ਕੇ ਸਾਡੀ ਅਕਲ ਉਹਦੇ ਪਿੱਛੇ ਚੱਲੇ ਸਾਡੀ ਅਕਲ ਵਿੱਚ ਕੋਈ ਮਸਲਾ ਆਵੇ ਨਾ ਆਵੇ ਜੋ ਸ਼ਰੀਅਤ ਨੇ ਬਿਆਨ ਕਰ ਦਿੱਤਾ ਹੱਕ ਹੁਣ ਬਾਤਰਾ ਤਵੱਜੋ ਕਰਦੇ ਨਾ ਆ ਜੇ ਇਹਨਾਂ ਨੇ ਕਹਿ ਦਿੱਤਾ ਵੇਖੋ ਬੱਚਾ ਅੱਗੇ ਨਫਲ ਪਿਆ ਪੜਦਾ ਅਦਨਾ ਨੇ ਮਾਜ਼ੇ
ਪਿੱਛੇ ਫਰਜ਼ ਆਲਾ ਵੇਖੋ ਜੀ ਆਲਾ ਪਿੱਛੇ ਤੇ ਅਦਨਾ ਅੱਗੇ ਆਲਾ ਪਿੱਛੇ ਅਦਨਾ ਅੱਗੇ ਲੋ ਜੀ ਇਹ ਕਿਵੇਂ ਹੋ ਸਕਦਾ ਹੈ ਉਹ ਹੋ ਸਕਦਾ ਹੈ ਹੋ ਸਕਦਾ ਹੈ ਕਈ ਵਾਰ ਉਸਤਾਦ ਉੱਥੇ ਹੀ ਰਹਿ ਜਾਂਦੇ ਨੇ ਸ਼ਗਿਰਦ ਅਗਾਂਹ ਲੰਘ ਜਾਂਦੇ ਲੈ ਹੁਣ ਅਦਨਾ ਅੱਗੇ ਲੰਘੀ ਆਈ ਕਿ ਨਹੀਂ ਬਾਪ ਵੀ ਖਤੀਬ ਹੈ ਬਾਪ ਵੀ ਆਲਮ ਹੈ ਪੁੱਤਰ ਵੀ ਆਲਮ ਹੈ ਤੇ ਪੁੱਤਰ ਨੂੰ ਅੱਲਾ ਨੇ ਇਲਮ ਇੰਨਾ ਦੇ ਦਿੱਤਾ ਬਾਪ ਜਿਹੜਾ ਅਰਸ਼ਕ ਚ ਹੀ ਰਹਿ ਗਿਆ ਤੇ ਪੁੱਤਰ ਪੂਰੇ ਮੁਲਕ ਚ ਹੀ ਮਸ਼ਹੂਰ ਅੱਲਾ ਨੇ ਕਰ ਦਿੱਤਾ ਇਲਮ ਦੀ ਵਧਾ ਹੁਣ ਇਹਦਾ ਮਤਲਬ ਵੀ ਪੁੱਤਰ ਮਸ਼ਹੂਰ ਕਿਉਂ ਹੋਇਆ ਉਹ ਅਦਨਾ ਹੋ ਕੇ ਅੱਗੇ ਲੰਘ ਗਿਆ ਅਕਲ ਦੇ ਘੋੜੇ ਨਾ ਦੌੜਾ ਹਾਲਾਂਕਿ ਅਕਲੀ ਜਵਾਬ ਵੀ ਇਹਦੇ ਬੜੇ ਨੇ ਹੁਣ ਬਾਤ ਤਰ੍ਹਾਂ ਤਵੱਜੋ ਫਰਮਾਉਂਦੇ ਜਾਇਆ ਜੇ ਕਿ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਜ਼ਮਾਨੇ ਮੁਬਾਰਕ ਦੇ ਅੰਦਰ ਆਕਾ ਸੋਨੇ ਦੇ ਜ਼ਮਾਨੇ ਮੁਬਾਰਕ ਦੇ ਅੰਦਰ ਐਸੀ ਐਸੀਆਂ ਮਿਸਾਲਾਂ ਮਿਲਦੀਆਂ ਨੇ ਅਦਨਾ ਅੱਗੇ ਤੇ ਆਲਾ ਪਿੱਛੇ ਵੇ ਜੈਸਾ ਕਿਸੇ ਬੁਖਾਰੀ ਦੇ ਵਿੱਚ ਆਉਂਦਾ ਹੈ ਹਜ਼ਰਤ ਮੁਆਜ਼ ਬਿਨ ਜਬਰ ਰਜ਼ੀ ਅੱਲਾਹੁ ਤਾਲਾ ਅਨਹੋ ਨਬੀ ਪਾਕ ਅਲੈਹਿਸਲਾਮ ਦੇ ਪਿੱਛੇ ਈਸ਼ਾ ਦੀ ਨਮਾਜ਼ ਜਮਾਤ ਨਾਲ ਪੜ੍ਹ ਕੇ ਆਪਣੀ ਕੌਮ ਦੇ ਵੱਲੇ ਜਾਂਦੇ ਆਪਣੀ ਕੌਮ ਦੀ ਜਾ ਕੇ ਇਮਾਮਤ ਕਰਾਇਆ ਕਰਦੇ ਨੇ ਆਪਣੀ ਕੌਮ ਦੀ ਇਮਾਮਤ ਕਰਾਉਂਦੇ ਨੇ ਫਰਜ਼ ਮੇਰੇ ਪੈਗੰਬਰ ਦੇ ਪਿੱਛੇ ਪੜ ਕੇ ਚਲੇ ਗਏ ਨੇ ਹੁਣ ਉੱਥੇ ਜਾ ਕੇ ਪੜਾਉਂਦੇ ਨੇ ਹਜ਼ਰਤ ਮੁਆਜ਼ ਦੇ ਨਫਲ ਨੇ ਪਿੱਛੇ ਪੜਨ ਵਾਲਿਆਂ ਦੇ ਫਰਜ਼ ਨੇ ਨਫਲੀ ਪੜਾਉਣ ਵਾਲਾ ਅਦਨਾ ਅਦਨਾ ਨਮਾਜ਼ ਵਾਲਾ ਅੱਗੇ ਆਲਾ ਨਮਾਜ਼ ਵਾਲੇ ਪਿੱਛੇ ਸਹੀ ਬੁਖਾਰੀ ਚੋਂ ਦਲੀਲ ਮਿਲੀ ਹੈ ਕਿ ਨਹੀਂ ਹੁਣ ਅਕਲ ਦੇ ਘੋੜੇ ਟੁੱਟੇ ਨੇ ਕਿ ਨਹੀਂ ਉਹ ਨਹੀਂ ਨਹੀਂ ਮੌਲੀ ਸਾਹਿਬ ਮੈਨੂੰ ਬਾਜ਼ਾਬਤਾ ਇੱਕ ਦਫ਼ਾ ਇੱਕ ਬੰਦੇ ਨੇ ਸਵਾਲ ਕੀਤਾ ਸੀ ਖੜੇ ਹੋ ਕੇ ਮੌਲੀ ਸਾਹਿਬ ਹੋ ਸਕਦਾ ਨਬੀ ਪਾਕ ਨੂੰ ਪਤਾ ਹੀ ਨਾ ਲੱਗਾ ਹੋਵੇ ਉਹੀ ਗੱਲ ਆ ਗਈ ਹੋ ਸਕਦਾ ਨਬੀ ਪਾਕ ਨੂੰ ਪਤਾ ਹੀ ਨਾ ਲੱਗਾ ਹੋਵੇ ਮੈਂ ਕਿਹਾ ਲਫ਼ਜ਼ ਜਿਹੜਾ ਨਾ ਬੜਾ ਅਫਸੋਸਨਾਕ ਤੇਰਾ ਲਫ਼ਜ਼ ਹੈ ਜਦੋਂ ਤੁਸੀਂ ਇਤਰਾਜ਼ ਕਰੋ ਤੁਹਾਨੂੰ ਮੇਰੇ ਨਬੀ ਤੇ ਇਤਰਾਜ਼ ਆਉਂਦਾ ਕਦੀ ਅੱਜ ਤੱਕ ਦੱਸਿਆ ਹੋਵੇ ਕਿ ਇਮਾਮ ਅਬੂ ਹਨੀਫਾ ਤੇ ਕਦੀ ਨਾ ਇਤਰਾਜ਼ ਕੀਤਾ ਕਿਆ ਗਲਤੀ ਇਮਾਮ ਅਬੂ ਹਨੀਫਾ ਤੋਂ ਵੀ ਹੋਈ ਹੈ ਮਰ ਜਾਣਗੇ ਇਮਾਮ ਦੀ ਗਲਤੀ ਨਹੀਂ ਕੱਢਣਗੇ ਗਲਤੀਆਂ ਕੱਢਣਗੇ ਤੇ ਨਬੀ ਪਾਕ ਦੀਆਂ ਤੇ ਸਿਹਾਬਾ ਦੀਆਂ ਅੱਲਾਹੁ ਅਕਬਰ ਕਹਿੰਦਾ ਨਹੀਂ ਹੋ ਸਕਦਾ ਕਿ ਨਬੀ ਪਾਕ ਅਲੈਹਿਸਲਾਮ ਨੂੰ ਪਤਾ ਨਾ ਹੋਵੇ ਇਹਦਾ ਮਤਲਬ ਇਹ ਨਬੀ ਪਾਕ ਨੂੰ ਪਤਾ ਨਹੀਂ ਤੇ ਸਿਹਾਬੀ ਨੇ ਗਲਤ ਕੀਤਾ ਇਹ ਹੀ ਨਾ ਮਤਲਬ ਹੋਰ ਕੀ ਮਤਲਬ ਅੱਲਾਹੁ ਅਕਬਰ ਹਾਂ ਬਿਲਕੁਲ ਕਮਾਲ ਦੀ ਗੱਲ ਮੈਂ ਕਿਹਾ ਮੇਰਿਆਂ ਦੋਸਤਾਂ ਤੇ ਵੀਰਾਂ ਤੇਰੀ ਇਹ ਵੀ ਬਾਤ ਗਲਤ ਹੈ ਸਹੀ ਬੁਖਾਰੀ ਦੇ ਵਿੱਚ ਆਉਂਦਾ ਨਬੀ ਪਾਕ ਅਲੈਹਿਸਲਾਮ ਦਾ ਪ੍ਰਬੰਧ ਹਜ਼ਰਤ ਮੁਆਜ਼ ਬਿਨ ਜਬਰ ਰਜ਼ੀ ਅੱਲਾਹੁ ਤਾਲਾ ਅਨਹੁ ਇਸ਼ਾ ਦੀ ਨਮਾਜ਼ ਆਪਣੀ ਮਸਜਿਦ ਦੇ ਅੰਦਰ ਪੜਾਉਂਦੇ ਨੇ ਨਬੀ ਪਾਕ ਦੇ ਪਿੱਛੇ ਫਰਜ਼ ਪੜ ਕੇ ਆਏ ਨੇ ਹੁਣ ਇੱਥੇ ਆ ਕੇ ਪੜਾਉਂਦੇ ਨੇ ਇਹਨਾਂ ਦੇ ਨਫਲ ਤੇ ਪਿੱਛੇ ਪੜਨ ਵਾਲਿਆਂ ਦੇ ਫਰਜ਼ ਨੇ ਇੱਕ ਅਨਸਾਰੀ ਸਿਹਾਬੀ ਆਇਆ ਆਪਣੀਆਂ ਪੈਲੀਆਂ ਨੂੰ ਪਾਣੀ ਪਿਲਾ ਕੇ ਆਇਆ ਉਦੋਂ ਪਾਣੀ ਇਸ ਤਰ੍ਹਾਂ ਪਿਲਾਉਂਦੇ ਸਨ ਚੂੰਕਿ ਪਹਾੜੀ ਇਲਾਕਾ ਹੈ ਚਸ਼ਮਿਆਂ ਤੋਂ ਪਾਣੀ ਦੀਆਂ ਵੱਡੀਆਂ ਵੱਡੀਆਂ ਮਸ਼ਕਾਂ ਭਰਨੀਆਂ ਊਠਾਂ ਤੇ ਲੱਦ ਕੇ ਲਿਆ ਕੇ ਪਾਣੀ ਖੇਤਾਂ ਨੂੰ ਦਿਆ ਕਰਨਾ ਬੜਾ ਮੁਸ਼ਕਤ ਵਾਲਾ ਕੰਮ ਹੈ ਸਿਹਾਬੀ ਸਾਰਾ ਦਿਨ ਪਾਣੀ ਲਾ ਲਾ ਕੇ ਥੱਕੇ ਹੈ ਊਠ ਦੋਵੇਂ ਲੈ ਕੇ ਵਾਪਸ ਆਇਆ ਆਉਂਦਿਆਂ ਆਵਾਜ਼ ਸੁਣੀ ਜਮਾਤ ਖਲੋਤੀ ਕਹਿੰਦਾ ਯਾਰ ਘਰ ਜਾਵਾਂਗਾ ਜਾਨਵਰ ਬਣ ਕੇ ਆਵਾਂਗਾ ਜਮਾਤ ਨਾ ਲੰਘ ਜੇ ਚਲੋ ਜਾਨਵਰ ਇੱਥੇ ਖਲਾਰਨਾ ਨਮਾਜ਼ ਪੜ੍ਹਨਾ ਜਮਾਤ ਨਾਲ ਹਜ਼ਰਤ ਮੁਆਜ਼ ਬਿਨ ਜਬਲ ਦੇ ਪਿੱਛੇ ਆ ਕੇ ਨੇ ਮਾਨੀਤ ਲਈ ਅੱਲਾਹੁ ਅਕਬਰ ਹਜ਼ਰਤ ਮੁਆਜ਼ ਬਿਨ ਜਬਲ ਨੇ ਸੂਰਤ ਬਕਰਾ ਸ਼ੁਰੂ ਕਰ ਲਈ ਸ਼ਾਹ ਦੀ ਨਮਾਜ਼ ਦੇ ਅੰਦਰ ਅਲਿਫ ਲਾਮ ਮੀਮ ਜ਼ਾਲਿਕਲ ਕਿਤਾਬ ਲਾ ਰਈਬ ਫੀਹ ਹੁਦਲ ਲਿਲ ਮੁਤਕੀ ਸੂਰਤ ਬੱਕਰਾ ਸ਼ੁਰੂ ਕਰ ਲਈ ਢਾਈਆਂ ਸਪਾਰੇ ਸੂਰਤ ਬੱਕਰਾ ਉਹ ਆਖੇ ਖੋਰੇ ਹੁਣੀ ਰਕੂ ਜਾਣ ਹੁਣੀ ਰਕੂ ਜਾਣ ਹੁਣੀ ਰਕੂ ਜਾਣ ਹੁਣੀ ਰਕੂ ਜਾਣ ਅੱਲਾਹੁ ਅਕਬਰ ਅੱਲਾਹੁ ਅਕਬਰ ਹੁਣੀ ਰਕੂ ਜਾਣ ਪਰ ਉਹ ਕਿੱਥੇ ਸੂਰਤ ਬੱਕਰਾ ਮੁੱਕੇ ਤੇ ਰਕੂ ਜਾਣ
ਅਨਸਾਰੀ ਸਿਆਬੀ ਨੇ ਨਮਾਜ਼ ਤੋੜੀ ਹੈ ਤੇ ਪਿੱਛੇ ਹਟ ਕੇ ਆਪਣੀ ਨਮਾਜ਼ ਪੜ ਕੇ ਤੇ ਘਰ ਚਲਾ ਜਾਂਦਾ ਹੈ। ਜਿਹਨੇ ਹਜ਼ਰਤ ਮੁਆਜ਼ ਨੇ ਨਬੀ ਪਾਕ ਅੱਗੇ ਸ਼ਿਕਾਇਤ ਕਰ ਦਿੱਤੀ ਹੈ, ਉਹ ਫਲਾਣਾ ਬੰਦਾ ਮੁਨਾਫਕ ਹੋ ਗਿਆ, ਉਹਨੇ ਮੁਸਲਮਾਨਾਂ ਦੀ ਜਮਾਤ ਨਾਲੋਂ ਟੁੱਟ ਗਿਆ। ਇਹ ਨਬੀ ਪਾਕ ਅਲੈਹਿਸ ਸਲਾਮ ਫਰਮਾਉਂਦੇ ਨੇ, ਆਪ ਫਰਮਾਉਂਦੇ ਨੇ, ਬੁਲਾਓ, ਬੁਲਾਇਆ ਜਾਂਦਾ ਹੈ। ਕਿਉਂ ਭਾਈ, ਕੀ ਗੱਲ ਹੈ? ਕਹਿੰਦਾ, ਸੋਹਣਿਆ, ਨਾ ਮੈਂ ਮੁਨਾਫਕ ਹੋਇਆ, ਨਾ ਮੈਂ ਮੁਸਲਮਾਨਾਂ ਦੀ ਜਮਾਤ ਤੋਂ ਟੁੱਟਿਆ। ਸੋਹਣਿਆ, ਗੱਲ ਇੰਨੀ ਹੈ, ਮੈਂ ਥੱਕਿਆ ਆਇਆ ਸਾਂ, ਜਾਨਵਰ ਮੇਰੇ ਬਾਹਰ ਖਲੋਤੇ ਸਨ, ਇਹਨਾਂ ਸੂਰਤ ਬੱਕਰਾ ਸ਼ੁਰੂ ਕਰ ਲਈ ਸੀ, ਮੈਨੂੰ ਉੱਧਰ ਥਕਾਵਟ ਬੜੀ ਸੀ, ਉੱਧਰ ਮੇਰੇ ਬਾਹਰ ਜਾਨਵਰਾਂ ਦਾ ਫਿਕਰ ਸੀ, ਉਹ ਹੀ ਨਾ ਨੱਸ ਜਾਣ। ਅਤੇ ਸੋਹਣਿਆ, ਮੈਂ ਇਸ ਗੱਲ ਤੋਂ ਮਜਬੂਰੀ ਤੋਂ ਸਲਾਮ ਫਿਰ ਕੇ ਕਲਿਆਂ ਪੜ ਕੇ ਟੁਰ ਗਿਆ। ਹੁਣ ਨਬੀ ਪਾਕ ਅਲੈਹਿਸ ਸਲਾਮ ਦਾ ਜਵਾਬ ਸੁਣਿਆ ਜੇ, ਮੇਰੇ ਪੈਗੰਬਰ ਨੇ ਅਨਸਾਰੀ ਨੂੰ ਨਹੀਂ ਡਾਂਟਿਆ, ਬਲਕਿ ਮੁਆਜ਼ ਨੂੰ ਡਾਂਟਿਆ, ਯਾ ਮੁਆਜ਼ ਅਫਤਾਨ, ਮੁਆਜ਼ ਤੂੰ ਲੋਕਾਂ ਨੂੰ ਫਿਤਨੇ ਅੰਦਰ ਪਾ ਰਿਹਾ, ਅਜ਼ਮਾਇਸ਼ਾਂ ਦੇ ਅੰਦਰ ਪਾ ਰਿਹਾ, ਛੋਟੀਆਂ ਸੂਰਤਾਂ ਆਈਆਂ ਨੇ, ਇਹ ਪੜ੍ਹ ਕੇ ਤੇ ਨਮਾਜ਼ ਪੜ੍ਹਾ ਦਿਆ ਕਰ। ਤੇਰੇ ਪਿੱਛੇ ਹਾਜਤਮੰਦ ਜ਼ਰੂਰਤਮੰਦ ਵੀ ਨੇ, ਥੱਕੇ ਵੀ ਨੇ, ਬਿਮਾਰ ਵੀ ਨੇ, ਬੱਚਿਆਂ ਵਾਲੀਆਂ ਔਰਤਾਂ ਵੀ ਨੇ ਤੇਰੇ ਪਿੱਛੇ। ਹੁਣ ਬਾਤਰਾ ਤਵੱਜੋ ਕਰਿਆ, ਜੇ ਪਤਾ ਇਹ ਚੱਲ ਗਿਆ, ਨਬੀ ਪਾਕ ਨੂੰ ਪਤਾ ਸੀ ਮੁਆਜ਼ ਮੇਰੇ ਪਿੱਛੇ ਨਮਾਜ਼ ਪੜ੍ਹ ਕੇ ਤੇ ਜਾ ਕੇ ਆਪਣੀ ਕੌਮ ਦੀ ਇਮਾਮਤ ਕਰਾਉਂਦਾ ਏ। ਇੱਥੇ ਹੁਣ ਕਈ ਮਸਲੇ ਹੱਲ ਹੋਏ। ਲੋ ਮੌਲਵੀ ਜੀ, ਇਹ ਕਿਵੇਂ ਹੋ ਸਕਦਾ ਹੈ? ਤੁਸੀਂ ਭਾਬੀਆਂ ਦੇ ਫਤਵੇ ਵੀ ਅਜੀਬ ਨੇ, ਇੱਕ ਬੰਦੇ ਦੀ ਜ਼ੋਰ ਰਹਿੰਦੀ ਹੈ, ਉੱਧਰ ਅਸਰ ਦੀ ਜਮਾਤ ਖਲੋਤੀ ਹੈ, ਤੁਹਾਡੇ ਮੌਲਵੀ ਕਹਿੰਦੇ ਨੇ, ਹੁਣ ਮਗਰ ਜ਼ੋਰ ਨੀਤ ਲੈ, ਇਮਾਮ ਅਸਰ ਪੜ੍ਹਾਉਣ ਡਿਆ, ਤੁਹਾਡੀ ਜਿਹੜੀ ਜ਼ੋਰ ਪੜ੍ਹਨ ਡਏ ਹੋ, ਨੀ ਇਮਾਮ ਦੀ ਨੀਅਤ ਕੁਝ, ਤੁਹਾਡੀ ਕੁਝ, ਜੀ ਇਹ ਕਿਵੇਂ ਹੋ ਜਾਏਗਾ? ਇਹ ਐਵੇਂ ਹੀ ਹੋਏਗਾ ਜਿਵੇਂ ਹਜ਼ਰਤ ਮੁਆਜ਼ ਦੀ ਅਤੇ ਉਹਨਾਂ ਦੇ ਮੁਕਤਦੀਆਂ ਦੀ ਹੋਣ ਡਈ ਹੈ। ਮੁਆਜ਼ ਦੀ ਨੀਅਤ ਨਫਲੀ ਹੈ, ਪਿੱਛੇ ਪੜ੍ਹਨ ਵਾਲਿਆਂ ਦੀ ਨੀਅਤ, ਆਹੋ ਨੀਅਤ ਦਾ ਫਰਕ ਪਿਆ ਕਿ ਨਹੀਂ? ਉਹਦੀ ਫਿਰ ਇਕਤਦਾ ਟੁੱਟ ਜਾਏਗੀ। ਉਹ ਇਕਤਦਾ ਦਾ ਤੈਨੂੰ ਅੱਜ ਤੱਕ ਇਹ ਨਹੀਂ ਪਤਾ ਇਕਤਦਾ ਕਿਹਨੂੰ ਕਹਿੰਦੇ ਨੇ? ਇਕਤਦਾ ਦਾ ਹੁੰਦਾ ਕਿ ਇਮਾਮ ਤੋਂ ਅੱਗੇ ਅਰਕਾਨ ਦੇ ਅੰਦਰ ਨਾ ਵਧਣਾ, ਅਰਕਾਨ ਅੰਦਰ ਇਮਾਮ ਤੋਂ ਅੱਗੇ ਨਾ ਵਧਣਾ, ਅੱਲਾਹੁ ਅਕਬਰ। ਹਾਲਾਂਕਿ ਕਿਰਾਤ ਵਿੱਚ ਵੀ ਵਧਣਾ ਸਾਬਤ ਹੈ, ਜੁਸੁਰ ਕਿਰਾਤ ਇਮਾਮ ਬੁਖਾਰੀ, ਦੋ ਸਿਹਾਬਾ ਅਬੂ ਹੁਰੈਰਾ ਤੇ ਜਨਾਬੇ ਜਾਬਿਰ, ਇਮਾਮ ਅਲਹਮਦੁਲਿਲਾਹ ਰੱਬਿਲ ਆਲਮੀਨ ਅਰਰਹਿਮਾਨ ਰਹੀਮ ਪੜਦਾ, ਇਹ ਇਮਾਮ ਤੋਂ ਪਹਿਲੂ ਪੜਦੇ ਆ ਵਲਜ਼ਾਲੀਨ ਕਹਿ ਕੇ ਚੁੱਪ ਹੋ ਜਾਂਦੇ, ਇਮਾਮ ਤੋਂ ਅੱਗੇ ਵੱਧ ਕੇ ਪੜਦੇ ਸਨ, ਜਾਇਦੇ ਨਾ ਜਾਰੀ ਜਾਰੀ ਹਜ਼ਰਤ ਸ੍ਰੀ ਨਹੀਂ ਜਾਰੀ, ਜੁਸੁਰ ਕਿਰਾਤ ਇਮਾਮ ਬੁਖਾਰੀ ਪੜੋ, ਸਰੰਦਨ ਵੀ ਸਹੀ। ਇਕਤਦਾ ਅਰਕਾਨ ਅੰਦਰ ਹੈ, ਕਿਰਾਤ ਅੰਦਰ ਇਕਤਦਾ ਦਾ ਮਸਲਾ ਨਹੀਂ, ਅਰਕਾਨ ਅੰਦਰ ਫਿਰ ਰਕੂ ਚੱਲੇ ਹੋ, ਇਮਾਮ ਤੋਂ ਪਹਿਲੇ ਰਕੂ ਦੇ ਜੇ ਜਾਣਾ, ਇਮਾਮ ਤੋਂ ਪਹਿਲਾਂ ਰਕੂ ਤੋਂ ਉੱਠਣਾ ਨਹੀਂ ਜੇ, ਇਮਾਮ ਤੋਂ ਪਹਿਲੂ ਸਜਦੇ ਨਹੀਂ ਜੇ ਜਾਣਾ, ਇਮਾਮ ਤੋਂ ਪਹਿਲਾਂ ਸਜਦੇ ਤੋਂ ਉੱਠਣਾ ਨਹੀਂ ਜੇ, ਇਮਾਮ ਤੋਂ ਪਹਿਲੇ ਸਲਾਮ ਨਹੀਂ ਜੇ, ਫਿਰ ਆਹੀ ਇਕਤਦਾ। ਲੋਕਾਂ ਨੇ ਹੋਰ ਬਣਾ ਲਓ ਜੀ, ਇਮਾਮ ਰਫਾਇਦਾਨ ਤੋਂ ਬਗੈਰ ਨਮਾਜ਼ ਪੜ੍ਹਨ ਡਿਆ, ਤੁਸੀਂ ਮਗਰ ਰਫਾਇਦਾਨ ਕਰਨ ਡਿਓ, ਲੋ ਜੀ ਹੁਣ ਇਕਤਦਾ ਟੁੱਟੀ ਹੈ ਕਿ ਨਹੀਂ? ਨਹੀਂ ਟੁੱਟੀ, ਨਹੀਂ ਟੁੱਟੀ। ਰਫਾਇਦਾਨ ਤਰੀਕਾ ਰਸੂਲ, ਅਰਕਾਨ ਅਰਕਾਨ ਚੋਂ ਰੁਕਣ ਨਹੀਂ, ਤਰੀਕਾ ਰਸੂਲ ਹੈ। ਅਗਰ ਇਮਾਮ ਨਹੀਂ ਕਰ ਰਿਹਾ, ਲਾ ਤਾ ਤਲ ਮਖਲੂਕ ਫੀ ਮਾਸਿਯਤ ਅੱਲਾ, ਨਬੀ ਪਾਕ ਅਲੈਹਿਸ ਸਲਾਮ ਫਰਮਾਉਂਦੇ ਨੇ ਕਿ ਕਿਸੇ ਮਖਲੂਕ ਚੋਂ ਕਿਸੇ ਵੀ ਅੱਲਾ ਦੀ ਨਾਫਰਮਾਨੀ ਦੇ ਮਾਮਲੇ ਅੰਦਰ ਗੱਲ ਮੰਨੀ ਨਹੀਂ ਜਾਏਗੀ। ਅਗਰ ਤੇਰਾ ਇਮਾਮ ਅੱਲਾ ਤੇ ਉਹਦੇ ਪੈਗੰਬਰ ਦੀ ਨਾ ਫਰਮਾਨੀ ਕਰਦੇ ਆ, ਰਫਾਇਦਾਨ ਨਹੀਂ ਕਰਦਾ, ਤੇ ਮੇਰਾ ਕੀ ਕਸੂਰ ਹੈ? ਦੂਜੇ ਦਾ ਕੀ ਜੁਰਮ ਹੈ? ਜੁਰਮ ਤੇਰੇ ਇਮਾਮ ਦਾ, ਮੈਂ ਆਪਣੇ ਪੈਗੰਬਰ ਦੀ ਸੁਨਤ ਨੂੰ ਕਿਉਂ ਤਰਕ ਕਰਾਂ? ਇਸ ਵਾਸਤੇ ਮੇਰੇ ਆ ਦੋਸਤਾਂ ਤੇ ਵੀਰਾਂ ਬਾਤਰਾ ਤਵੱਜੋ ਫਰਮਾਉਂਦੇ ਨਾ ਆ ਜੇ। ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੀ ਸ਼ਰੀਅਤ ਮੈਂ ਜਿਹੜੀ ਅਸਮਾਨਾਂ ਤੋਂ ਉਤਰੀ ਹੈ ਬਿਆਨ ਕਰ ਰਿਹਾ, ਇਸ ਹਦੀਸ ਚੋਂ ਕਈ
ਫੈਸਲੇ ਸਾਬਤ ਹੋਏ, ਜਿਵੇਂ ਕਿ ਹਦੀਸ, ਜਿਵੇਂ ਕਿ ਰਮਜ਼ਾਨ ਦੇ ਅੰਦਰ ਸਾਡੇ ਕਈ ਸਾਥੀ ਸਾਨੂੰ ਸਵਾਲ ਕਰਦੇ ਨੇ, ਮੌਲਾਨਾ ਮੈਂ ਇਸ਼ਾ ਦੀ ਨਮਾਜ਼ ਤੋਂ ਲੇਟ ਹੋ ਗਿਆ ਤੇ ਆਉਂਦਿਆਂ ਨੂੰ ਤਰਾਵੀਆਂ ਦੀ ਜਮਾਤ ਖਲੋਤੀ ਹੈ, ਅਸੀਂ ਆਨੇ ਆ ਜਮਾਤ ਦਾ ਸਵਾਬ ਜ਼ਾਇਆ ਨਾ ਕਰ, ਦੌੜ ਕਾਟਾ ਇਮਾਮ ਦੇ ਪਿੱਛੇ ਬਣ ਲੈ, ਦੋ ਖੜਿਆਂ ਹੋ ਕੇ ਪੜ ਲੈ, ਅੱਲਾ ਤੈਨੂੰ ਇਸ਼ਾ ਦੀ ਨਮਾਜ਼ ਬਾਅਦ ਜਮਾਤ ਦਾ ਸਵਾਬ ਅਦਾ ਕਰ ਦੇਵੇਗਾ। ਸੁਭਾਨ ਅੱਲਾ, ਸੁਭਾਨ। ਕੋਈ ਸਵਾਲ ਤਕਰੀਰ ਤੋਂ ਬਾਅਦ ਇਨਸ਼ਾਅੱਲਾ ਕਰ, ਕੋਈ ਜ਼ਿਆਦਾ ਜ਼ਰੂਰੀ ਤੇ ਨਹੀਂ। ਹਾਂਜੀ, ਹਾਂ, ਅੱਲਾ ਤਾਲਾ ਬਰਕਤ ਦੇ, ਠੀਕ ਗੱਲ ਹੈ। ਮੈਂ ਵਜ਼ਾਹਤ ਕਰਨਾ ਇਨਸ਼ਾਅੱਲਾ ਦੀ ਉਧਰ, ਬੜੀ ਅੱਛੀ ਗੱਲ ਵੱਲ ਤਵੱਜੋ ਦਿਲਾਈ। ਮੈਂ ਮਤਲਬ ਸਵਾਲੀਨ ਤੱਕ ਹੀ ਕਿਹਾ ਸੀ ਆਮੀਨ ਤੇ ਉਹ ਇਮਾਮ ਤੋਂ ਬਾਅਦ ਹੀ ਹੋਏਗੀ ਨਾ, ਮੈਂ ਕਿਰਾ ਦੀ ਗੱਲ ਕੀਤੀ ਹੈ, ਬਿਲਕੁਲ ਠੀਕ ਕਿਹਾ ਤੁਸੀਂ। ਲੋ ਬਾਤਰਾ ਤਵੱਜੋ ਫਰਮਾ, ਮੈਂ ਇਸੇ ਵਾਸਤੇ ਮਤਲਬ ਸਵਾਲੀਨ ਲਫ਼ਜ਼ ਬੋਲ ਕੇ ਵਜ਼ਾਹਤ ਕੀਤੀ ਸੀ ਤਾਂ ਕਿ ਕਿਸੇ ਨੂੰ ਭੁਲੇਖਾ ਲੱਗ ਪਿਆ ਆਮੀਨ ਵੀ ਪਹਿਲੂ ਕਹਿ ਲੈਣੀ ਹੈ। ਲੋ ਕਿਉਂਕਿ ਆਮੀਨ ਦੇ ਬਾਰੇ ਇਹ ਹੀ ਹੈ ਕਿ ਜਦੋਂ ਇਮਾਮ ਆਖੇ ਇਜ਼ਾ ਕਾਲ ਅਲ ਇਮਾਮ ਗੈਰ ਅਲ ਮਗਜ਼ੂਬ ਅਲੈਹਿਮ ਅਲ ਜ਼ਾਲਿਲ ਕੂਲੋ ਆਮੀਨ, ਇਮਾਮ ਤੋਂ ਬਾਅਦ ਇਹਦੀ ਵਜ਼ਾਹਤ ਆ ਗਈ ਹੈ। ਹੁਣ ਬਾਤਰਾ ਤਵੱਜੋ ਫਰਮਾ ਦੇ ਡਾਇਆ ਜੇ, ਬਾਤਰਾ ਤਵੱਜੋ ਕਰਦੇ ਡਾਇਆ ਜੇ, ਮੇਰੇ ਦੋਸਤਾਂ ਤੇ ਵੀਰਾਂ ਮੈਂ ਬਾਤ ਅਰਜ਼ ਕਰ ਰਿਹਾ, ਅੱਲਾਹੁ ਅਕਬਰ। ਮੈਨੂੰ ਨਹੀਂ ਮਾਲੂਮ ਆਲਮੇ ਦੀਨ ਨੇ ਯਾ ਆਮ ਸਾਥੀ ਨੇ, ਬਾਰਾਂ ਦਿਨ ਦਾ ਤਰੀਕਾ ਸਵਾਲ ਦਾ ਬਹੁਤ ਅੱਛਾ ਹੈ। ਅੱਲਾ ਮੇਰੇ ਭਾਈ ਨੂੰ ਦੁਨੀਆ ਆਖਰਤ ਦੇ ਅੰਦਰ ਇੱਜ਼ਤ ਦੇਵੇ। ਉਹਨਾਂ ਪਹਿਲੇ ਇਸ਼ਾਰਾ ਕਰਕੇ ਨਾ ਉਂਗਲ ਦਾ ਇਜਾਜ਼ਤ ਲਈ ਹੈ ਕਿ ਮੈਂ ਕੋਈ ਸਵਾਲ ਕਰ ਲਾਂ, ਬੜਾ ਅੱਛਾ ਹੈ, ਇਹ ਮੁਅੱਦਬਾਨਾ ਅੰਦਾਜ਼ ਹੈ, ਇਹ ਸਾਡੇ 'ਚ ਹੋਣਾ ਚਾਹੀਦਾ ਹੈ, ਅਸਾਂ ਹੀ ਤਾਂ ਲੋਕਾਂ ਨੂੰ ਅਦਬ ਸਿਖਾਉਣਾ ਹੈ। ਮੈਂ ਬਹੁਤ ਮੁਤਾਸਰ ਹੋਇਆ ਇਸ ਭਾਈ ਤੋਂ। ਲੋ ਬਾਤਰਾ ਤਵੱਜੋ ਫਰਮਾਉਂਦੇ ਡਾਇਆ ਜੇ, ਅਰਜ਼ ਕਰ ਦਿੱਤਾ ਕਿ ਅਸਮਾਨੀ ਸ਼ਰੀਅਤ ਤੇ ਜ਼ਮੀਨੀ ਸ਼ਰੀਅਤ ਦੀ ਬਾਤ ਹੋ ਰਹੀ ਹੈ, ਬੱਚਿਆਂ ਨੂੰ ਕਹਾਂਗਾ ਬੱਚਿਓ ਜੇ ਅਸਮਾਨੀ ਸ਼ਰੀਅਤ ਤੇ ਚੱਲਣਾ ਚਾਹੁੰਦੇ ਹੋ, ਅਗਰ ਆਪਣੀ ਕਦਰ ਤੇ ਹੌਸਲਾ ਫਜ਼ਾਈ ਕਰਵਾਉਣਾ ਚਾਹੁੰਦੇ ਹੋ ਤੇ ਆਲੇ ਹਦੀਸਾਂ ਦੇ ਕੋਲ ਆ ਜਾਓ, ਅਸਮਾਨੀ ਸ਼ਰੀਅਤ ਮਿਲੇਗੀ ਤੇ ਇਹਨਾਂ ਤੋਂ ਮਿਲੇਗੀ। ਮੈਂ ਬੀਨੀਆਂ ਨੂੰ ਕਹਾਂਗਾ, ਹੁਣ ਮੈਂ ਬੀਨੀਆਂ ਨੂੰ ਕਹਾਂਗਾ, ਸਾਰਿਆਂ ਮਰਦਾਂ ਔਰਤਾਂ ਨੂੰ ਕਹਾਂਗਾ, ਅਹਿਲੇ ਹਦੀਸ ਹੋ ਜਾਓ, ਤੁਹਾਨੂੰ ਅਸਮਾਨੀ ਸ਼ਰੀਅਤ ਮਿਲੇਗੀ ਤੇ ਅਹਿਲੇ ਹਦੀਸ ਤੋਂ ਮਿਲੇਗੀ, ਮਸਲਿਆਂ ਦਾ ਹੱਲ ਮਿਲੇਗਾ ਸ਼ਰੀਅਤ ਤੌਰ ਤੇ ਤੇ ਅਹਿਲੇ ਹਦੀਸਾਂ ਤੋਂ ਮਿਲੇਗਾ। ਮਿਸਾਲ ਦੇ ਤੌਰ ਤੇ ਬੜੀਆਂ ਬੜੀਆਂ ਸਹੂਲਤਾਂ ਸ਼ਰੀ ਮਿਲ ਗਈਆਂ ਤੇ ਅਸ ਅਹਿਲੇ ਹਦੀਸ ਦੇ ਕੋਲ ਆਏ ਅਸਮਾਨੀ ਸ਼ਰੀਅਤ ਤੋਂ ਮਿਲਣ ਗਈਆਂ। ਮਿਸਾਲ ਦੇ ਤੌਰ ਤੇ ਤਵੱਜੋ ਕਰਦੇ ਡਾਇਆ ਜੇ, ਮਿਸਾਲ ਦੇ ਤੌਰ ਤੇ ਕਈ ਮਰਤਬਾ ਬੰਦਾ ਐਸਾ ਹੁੰਦਾ ਹੈ ਨਮਾਜ਼ਾਂ ਨੂੰ ਜਮ੍ਹਾਂ ਕਰਨਾ ਪੈ ਜਾਂਦਾ ਨਮਾਜ਼ਾਂ ਨੂੰ। ਹਜ਼ਰਤ ਇਬਨੇ ਅਬਾਸ ਰਜ਼ੀ ਅੱਲਾਹੁ ਤਾਲਾ ਨੂੰ ਫਰਮਾਉਂਦੇ ਨੇ, ਮੈਂ ਨਬੀ ਪਾਕ ਇਸਲਾਮ ਦੇ ਪਿੱਛੇ ਨਮਾਜ਼ਾਂ ਪੜੀਆਂ ਨੇ, ਮੇਰੇ ਪੈਗੰਬਰ ਨੇ ਬਗੈਰ ਕਿਸੇ ਖੌਫ ਦੇ, ਬਗੈਰ ਬਾਰਿਸ਼ ਦੇ, ਬਗੈਰ ਸਫ਼ਰ ਦੇ ਮਦੀਨੇ ਵਿੱਚ ਸਾਨੂੰ ਦੋ ਦੋ ਨਮਾਜ਼ਾਂ ਜਮ੍ਹਾਂ ਕਰਕੇ ਪੜਾਈਆਂ, ਜ਼ੁਹਰ ਤੇ ਅਸਰ ਜਮ੍ਹਾਂ ਕਰਕੇ ਪੜਾਈ, ਮਗਰਬ ਤੇ ਇਸ਼ਾ ਜਮ੍ਹਾਂ ਕਰਕੇ ਪੜਾ, ਬਾਰਿਸ਼ ਤੋਂ ਵੀ ਬਗੈਰ, ਖੌਫ ਤੋਂ ਵੀ ਬਗੈਰ, ਸਫ਼ਰ ਤੋਂ ਬਗੈਰ, ਹਜ਼ਰ ਅੰਦਰ। ਮੇਰੇ ਦੋਸਤਾਂ ਤੇ ਵੀਰਾ ਸਦੀਸ ਨੂੰ ਮੰਨਦੇ ਨੇ ਤੇ ਅਹਿਲੇ ਹਦੀਸ ਮੰਨਦੇ ਨੇ। ਸ਼ੇਖਪੁਰੇ ਦੇ ਕਰੀਬ ਮੈਂ ਇੱਕ ਜਗ੍ਹਾ ਤੇ ਨੇ ਹਦੀਸ ਪੇਸ਼ ਕੀਤੀ, ਉਹਨਾਂ ਜਵਾਬਨ ਸੱਦਿਆ ਫੈਸਲਾਬਾਦ ਤੋਂ ਇੱਕ ਮੁਨਾਜ਼ਰ, ਮੁਨਾਜ਼ਰ ਸਾਹਿਬ ਤਕਰੀਰ ਕਰਦਿਆਂ ਕਹਿੰਦੇ ਨੇ, ਅਸੀਂ ਉਸ ਹਦੀਸ ਨੂੰ ਮੰਨਾਂਗੇ ਜਿਹੜੀ ਹਦੀਸ ਦੀ ਅਸਲ ਕੁਰਾਨ ਵਿੱਚ ਹੋਵੇ, ਯਾਨੀ ਕੁਰਾਨ ਵਿੱਚ ਇਸ਼ਾਰਾ ਹੋਵੇ ਤੇ ਉਹਦੀ ਵਜ਼ਾਹਤ ਹਦੀਸ ਵਿੱਚ ਆਵੇ ਅਸੀਂ ਉਹਨੂੰ ਮੰਨਾਂਗੇ, ਤੇ ਜਿਹੜੀ ਹਦੀਸ ਦੀ ਵਜ਼ਾਹਤ ਜਿਹੜੀ ਜਿਹਦਾ ਇਸ਼ਾਰਾ ਕੁਰਾਨ ਵਿੱਚ ਨਹੀਂ ਅਸੀਂ ਉਸ ਹਦੀਸ ਨੂੰ ਨਹੀਂ ਮੰਨਾਂਗੇ। ਅੱਲਾ ਉਹਨਾਂ ਦਾ ਭਲਾ ਕਰੇ, ਉਹਨਾਂ ਮੈਨੂੰ ਫਿਰ ਸੱਦ ਲਿਆ ਦੁਬਾਰਾ, ਮੈਂ ਗਿਆ ਮੌਲੀ ਸਾਹਿਬ, ਬੜਾ ਪਿਆਰਾ ਨੁਕਤਾ ਦੇ ਕੇ ਗਏ ਨੇ, ਬੜਾ ਪਿਆਰਾ ਉਸੂਲ ਬਿਆਨ ਕਰਕੇ ਗਏ ਨੇ, ਲੇਕਿਨ ਹੈ ਇਹਨਾਂ ਦਾ ਆਪਣਾ ਬਣਾਇਆ ਹੋਇਆ ਉਸੂਲ ਹੈ। ਮੈਂ ਕਿਹਾ ਮੈਂ ਮੌਲਵੀ ਦਾ ਬਣਾਇਆ ਉਸੂਲ ਮੌਲਵੀ ਤੇ ਚਲਾਨਾ। ਮੌਲਵੀ ਕਹਿੰਦਾ ਸੀ ਹਦੀਸ ਨੂੰ ਮੰਨਾਂਗੇ ਜਿਹਦੀ ਅਸਲ ਕੁਰਾਨ ਵਿੱਚ, ਨਮਾਜ਼ਾਂ ਦੀਆਂ ਜਿਹੜੀਆਂ ਹਦੀਸਾਂ ਨੇ ਦੀ ਅਸਲ ਕੁਰਾਨ ਵਿੱਚ, ਜ਼ਕਾਤ ਦੀਆਂ ਹਦੀਸਾਂ ਦੀ ਅਸਲ ਕੁਰਾਨ ਵਿੱਚ, ਰੋਜ਼ਿਆਂ ਦੀਆਂ ਹਦੀਸਾਂ ਦੀ ਅਸਲ ਕੁਰਾਨ ਵਿੱਚ,
ਮੈਂ ਕਿਹਾ ਮੈਂ ਮੰਨ ਗਿਆ ਸਾਰੀਆਂ। ਹੁਣ ਅਗਲੀ ਗੱਲ ਆਈ ਹੈ, ਮੈਂ ਆਖਿਆ ਜਿਹਦੀ ਅਸਲ ਕੁਰਾਨ ਵਿੱਚ ਨਹੀਂ ਉਹ ਅਸਾਂ ਮੰਨਣੀ ਨਹੀਂ। ਮੈਂ ਕਿਹਾ ਹਦੀਸ ਕਹਿੰਦੀ ਹੈ ਕਿ ਗਦਾ ਹਰਾਮ ਏ, ਬੋਲੋ ਗਦਾ ਪਾਲਤੂ ਘਰੇਲੂ ਗਦਾ ਹਰਾਮ ਏ। ਮੈਂ ਕਿਹਾ ਮੌਲਵੀ ਨੂੰ ਆਖੋ ਇਹਦਾ ਇਸ਼ਾਰਾ ਪੂਰੇ ਕੁਰਾਨ ਚੋਂ ਵਿਖਾ ਦੇਵੇ। ਹੁਣ ਇਹਨੇ ਆਖਿਆ ਸੀ ਉਹ ਹਦੀਸ ਮੰਨੀ ਹੈ ਜਿਹਦਾ ਇਸ਼ਾਰਾ ਕੁਰਾਨ ਚੋਂ ਮਿਲਿਆ, ਜਿਹਦਾ ਨਾ ਮਿਲਿਆ ਮੰਨਣੀ ਨਹੀਂ। ਇਹਦਾ ਮਤਲਬ ਏ ਮੌਲੀ ਸਾਹਿਬ ਦੇ ਨਜ਼ਦੀਕ ਖੋਤਾ ਹਰਾਮ ਨਹੀਂ ਹਲਾਲ ਏ। ਮੈਂ ਕਿਹਾ ਖਵਾਓ ਇਹਨੂੰ ਖੋਤਾ। ਉਹ ਦਿਨ ਚੜਿਆ ਉਹ ਬਾਲਾ ਵਿਚਾਰੇ ਨੂੰ ਕੀ ਪਤਾ ਹੁੰਦਾ, ਉਹ ਆਪਣੇ ਵੀ ਤੇ ਦੂਜਿਆਂ ਦੇ ਵੇਖੋ ਵੇਖ ਬਾਲ। ਮੌਲਵੀ ਨੂੰ ਖਵਾਓ ਖੋਤਾ, ਮੌਲਵੀ ਨੂੰ ਖਵਾਓ ਖੋਤਾ। ਉਹ ਦਿਨੇ ਨਾ ਲਲਾ ਲਲਾ ਪਿੰਡ ਚ ਪਈ ਹੋਵੇ, ਹੋਰ ਤੇ ਬਾਲਣ ਗੱਲ ਕੋਈ ਨਾ ਯਾਦ ਨਹੀਂ, ਬਸ ਆਹ ਯਾਦ ਰਹਿ ਗਈ, ਮੌਲਵੀ ਨੂੰ ਖਵਾਓ ਖੋਤਾ। ਉਹ ਚੰਗਾ ਬਾਲਾ ਨੇ ਜਲੂਸ ਕੱਢਿਆ। ਮੈਂ ਕਹਿੰਦਾ ਪੁੱਤਰ ਹੁਣ ਤੈਨੂੰ ਸਮਝ ਆਏਗੀ, ਤੇਰਾ ਖੁਦ ਸਾਖਤਾ ਅਸੂਲ ਬਣਾਉਣ ਡੇ ਹੈ। ਜਿਹੜੀ ਨਮਾਜ਼ਾਂ ਜਮ੍ਹਾਂ ਕਰਨ ਵਾਲੀ ਹੈ ਨਾ ਹਜ਼ਰ ਅੰਦਰ, ਇਹਦੀ ਅਸਲ ਕੁਰਾਨ 'ਚ ਨਹੀਂ, ਲਿਆਦਾ ਅਸੀਂ ਨਹੀਂ ਮੰਨਦੇ। ਮੈਂ ਕਿਹਾ ਬਦਬਖਤਾ ਨਲੈਕਾ, ਇਹ ਖੁਸ਼ਕਿਸਮਤੀ ਅਹਿਲੇ ਹਦੀਸ ਦੀ ਆ। ਅਹਿਲੇ ਹਦੀਸ ਕੀ ਕਹਿੰਦਾ? ਅਹਿਲੇ ਹਦੀਸ ਕਹਿੰਦਾ ਜਿਵੇਂ ਕੁਰਾਨੇ ਪਾਕ ਦੀ, ਜਿਵੇਂ ਕੁਰਾਨੇ ਪਾਕ ਦੀ ਜ਼ੇਰ ਤੇ ਜ਼ਬਰ ਦਲੀਲ ਏ, ਜਿਵੇਂ ਕੁਰਾਨੇ ਪਾਕ ਦਾ ਹਰ ਨੁਕਤਾ ਸ਼ਰੀਅਤ ਤੇ ਦਲੀਲ ਏ, ਹਰ ਹਰਫ ਸ਼ਰੀਅਤ ਤੇ ਦਲੀਲ ਏ, ਹਰ ਲਫ਼ਜ਼ ਸ਼ਰੀਅਤ ਤੇ ਦਲੀਲ ਏ, ਕੁਰਾਨ ਦਾ ਹਰ ਜੁਮਲਾ ਸ਼ਰੀਅਤ ਤੇ ਦਲੀਲ ਏ, ਕੁਰਾਨ ਦੀ ਹਰ ਐਸ ਸ਼ਰੀਅਤ ਤੇ ਦਲੀਲ ਏ, ਕੁਰਾਨ ਦਾ ਹਰ ਰਕੂ ਸ਼ਰੀਅਤ ਦੇ ਅੰਦਰ ਦਲੀਲ ਏ, ਕੁਰਾਨ ਦੇ ਪਾਰੇ ਸ਼ਰੀਅਤ ਅੰਦਰ ਜਿਸ ਤਰ੍ਹਾਂ ਦਲੀਲ ਨੇ। ਆਮਿਨਾ ਦੇ ਲਾਲ ਦੀ ਹਦੀਸ ਤਕਰੀਰੀ ਏ, ਕੌਲੀ ਏ, ਫੇਲੀ ਏ, ਜਿਹੜੀ ਸਹੀ ਤੇ ਹਸਨ ਸਨਦ ਦੇ ਨਾਲ ਸਾਬਤ ਹੋ ਜਾਏ, ਸ਼ਰੀਅਤ ਦੇ ਪਾਕ ਦੇ ਅੰਦਰ ਦਲੀਲ ਏ। ਮੇਰੇ ਨਬੀ ਦੀ ਹਰ ਹਦੀਸ ਸ਼ਰੀਅਤ ਦੇ ਪਾਕ ਅੰਦਰ ਬੋਲੋ ਦਲੀਲ ਏ। ਮੇਰੇ ਖਿਆਲ ਤੁਹਾਨੂੰ ਗੱਲ ਦੀ ਸਮਝ ਆਈ ਨਹੀਂ। ਜਿਵੇਂ ਕੁਰਾਨ ਦੀਆਂ ਐਤਾਂ ਸ਼ਰੀਅਤ ਨੇ ਦਲੀਲ ਨੇ, ਮੇਰੇ ਨਬੀ ਦੀਆਂ ਹਦੀਸਾਂ ਸਾਰੀਆਂ ਜਿਹੜੀਆਂ ਸਹੀ ਸਨਅਤ ਚੋਂ ਮਿਲਣ ਉਹ ਕੀ ਨੇ? ਸ਼ਰੀਅਤ ਵਿੱਚ ਦਲੀਲ ਨੇ। ਔਰ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਤੇਰੀ ਅਸਮਾਨਾਂ ਤੋਂ ਸ਼ਰੀਅਤ ਉਤਰੀ ਹੈ, ਉਹ ਕੀ ਕਹਿੰਦੀ ਹੈ? ਅਗਰ ਮੈਂ ਮਾਦਾ ਨੂੰ ਹਦਰ ਅੰਦਰ ਵੀ ਜਮ੍ਹਾਂ ਕਰਨਾ ਚਾਹੋ ਤੇ ਕਰ ਲਓ, ਸਫ਼ਰ ਦੇ ਅੰਦਰ ਤੇ ਸਾਰੇ ਮੰਨਦੇ ਨੇ ਕਿ ਜਮ੍ਹਾਂ ਕਰਨੀ ਜਾਇਦ ਹੈ, ਲੇਕਿਨ ਹਦਰ ਵਾਲੀ ਹਦੀਸ ਤਾਂ ਇਨਕਾਰ ਪੇ ਕਰਦੇ ਨੇ। ਅਸਮਾਨੀ ਸ਼ਰੀਅਤ ਕੀ ਕਹਿੰਦੀ ਹੈ? ਅਸਮਾਨੀ ਸ਼ਰੀਅਤ ਕਹਿੰਦੀ ਹੈ ਕਿ ਨਬੀ ਪਾਕ ਨੇ ਹਦਰ ਦੇ ਅੰਦਰ ਮਦੀਨੇ ਦੇ ਅੰਦਰ ਬਗੈਰ ਬਾਰਿਸ਼ ਦੇ, ਬਗੈਰ ਖੌਫ ਦੇ, ਬਗੈਰ ਸਫ਼ਰ ਦੇ ਜ਼ੋਰ ਤੇ ਅਸਰ ਇਕੱਠੀ ਬਣਾਈ, ਮਗਰਬ ਤੇ ਸ਼ਾਮ ਇਕੱਠੀ ਬਣਾਈ। ਹੁਣ ਫਰਕ ਕੀ ਹੈ? ਸਫ਼ਰ ਅੰਦਰ ਤੁਸੀਂ ਦੋ ਨਮਾਜ਼ਾਂ ਇਕੱਠੀਆਂ ਕਰਕੇ ਪੜ੍ਹਨੀਆਂ ਨੇ, ਜ਼ੋਹਰ ਪੜ੍ਹੀਏ ਜ਼ੋਹਰ ਦੇ ਟਾਈਮ ਦੇ ਅੰਦਰ ਹੀ ਅਸਰ ਪੜ੍ਹ ਲਓ, ਮਗਰਬ ਪੜ੍ਹੀਏ ਮਗਰਬ ਦੇ ਟਾਈਮ ਦੇ ਨਾਲ ਹੀ ਇਸ਼ਾ ਪੜ੍ਹ ਲਓ, ਲੇਕਿਨ ਹਜ਼ਰ ਅੰਦਰ ਇਸ ਤਰ੍ਹਾਂ ਜਮ੍ਹਾਂ ਨਹੀਂ ਕਰਨੀ। ਹਜ਼ਰ ਅੰਦਰ ਫਰਕ ਹੈ, ਹਜ਼ਰ ਅੰਦਰ ਯਾਨੀ ਆਪਣੇ ਮੁਕਾਮ ਤੇ, ਉੱਥੇ ਇਸ ਤਰ੍ਹਾਂ ਨਹੀਂ। ਉੱਥੇ ਸੁਣ ਸਾਈ ਅੰਦਰ ਹਜ਼ਰਤ ਇਬਨੇ ਅੱਬਾਸ ਰਜ਼ੀ ਅੱਲਾਹ ਤਾਲ ਨੇ ਵਜ਼ਾਹਤ ਕਰ ਦਿੱਤੀ ਹੈ, ਮੇਰੇ ਪੈਗੰਬਰ ਨੇ ਜ਼ੋਹਰ ਤੇ ਅਸਰ ਇਕੱਠੀ ਪੜ੍ਹਾਈ, ਕਿਵੇਂ ਪੜ੍ਹਾਈ ਹੈ? ਅਖਰ ਜ਼ੁਹਰਾ ਵਾ ਅਜਲ ਅਲ ਅਸਰਾ, ਨਬੀ ਪਾਕ ਨੇ ਜ਼ੋਹਰ ਨੂੰ ਲੇਟ ਕੀਤਾ ਤੇ ਅਸਰ ਨੂੰ ਜਲਦੀ ਪੜ੍ਹਿਆ, ਜ਼ੋਹਰ ਨੂੰ ਉਹਦੇ ਆਖਰੀ ਟਾਈਮ ਤੇ ਪੜ੍ਹਿਆ। ਜ਼ੋਹਰ ਪੜ੍ਹਦਿਆਂ ਪੜ੍ਹਦਿਆਂ ਜ਼ੋਹਰ ਦਾ ਟਾਈਮ ਮੁੱਕ ਗਿਆ, ਖਤਮ ਹੋ ਗਿਆ, ਉਸ ਤੋਂ ਬਾਅਦ ਅਸਰ ਦਾ ਟਾਈਮ ਸ਼ੁਰੂ ਹੋ ਗਿਆ, ਅਸਰ ਨੂੰ ਉਹਦੇ ਸ਼ੁਰੂ ਅੰਦਰ ਪੜ ਲਿਆ। ਇਹਨੂੰ ਕਹਿੰਦੇ ਨੇ ਜਮਾ ਸੂਰੀ, ਆ ਜੇ ਜਮਾ ਸੂਰੀ ਸ਼ਰੀਅਤ ਚੋਂ ਸਾਬਤ ਹੈ। ਸ਼ਰੀਅਤ ਪਾਕ ਕਹਿੰਦੀ ਹੈ ਕਦੀ ਕਦੀ, ਤੇ ਇੱਥੇ ਹੁਣ ਇੱਕ ਫਿਰਕਾ ਕਹੇਗਾ ਅਸੀਂ ਫਿਰ ਸੱਚੇ ਹੋਏ, ਫਿਰ ਸਾਡੇ ਕੋਲ ਅਸਮਾਨੀ ਸ਼ਰੀ ਕਿਉਂ? ਅਸੀਂ ਪੜ੍ਹਦੇ ਹਮੇਸ਼ਾ ਜ਼ੁਹਰੈਨ ਮਗਰਬੈਨ। ਮੇਰੇ ਖਿਆਲ ਤੁਹਾਨੂੰ ਸਮਝ ਨਹੀਂ ਲੱਗੀ, ਜ਼ੁਹਰੈਨ ਮਗਰਬੈਨ ਅਸੀਂ ਕਹਿੰਦੇ, ਤੁਹਾਡੀ ਵੀ ਜ਼ਿਆਦਤੀ ਹੈ, ਤੁਸੀਂ ਹੱਥੋਂ ਲੰਘ ਗਏ ਹੋ। ਸ਼ਰੀਅਤ ਜਿਹੜੀ ਹੈ ਨਾ ਮੌਤ ਦੇ ਲੈ,
ਸ਼ਰੀਅਤ ਕਹਿੰਦੀ ਹੈ ਕਦੀ ਕਦਾਈ ਅਗਰ ਕਦੀ ਕਦਾਈ ਐਸਾ ਮੌਕਾ ਆ ਜਾਏ ਤੇ ਜਮਾ ਨਮਾਜ਼ਾਂ ਕਰਕੇ ਪੜ੍ਹ ਲਿਆ ਕਰੋ, ਲੇਕਿਨ ਸੁਹਰੈਨ ਮਗਰਬ ਰੋਜ਼ਾਨਾ ਸ਼ਰੀਅਤ ਪਾਕ ਤੋਂ ਸਾਬਤ ਨਹੀਂ ਹੈ। ਇਸ ਵਾਸਤੇ ਮੇਰੇ ਆ ਦੋਸਤਾਂ ਤੇ ਵੀਰਾਂ, ਮੁਤਦਿਲ ਮਸਲਕ, ਮੁਤਦਿਲ ਸ਼ਰੀਅਤ ਤੇ ਚੱਲਣ ਵਾਲਾ ਮਸਲਕ ਅਗਰ ਹੈ ਤੇ ਅਲੇ ਹਦੀਸ ਹੁਣ ਬਾਤਰਾ ਤਵੱਜੋ ਫਰਮਾਇਆ ਜੇ ਵੇਖੋ, ਇਹ ਸਹੂਲਤ ਤੁਹਾਨੂੰ ਸ਼ਰੀ ਮਿਲੇਗੀ ਤੇ ਅਲੇ ਹਦੀਸ ਤੋਂ ਮਿਲੇਗੀ। ਦੂਸਰੇ ਫਿਰਕੇ ਕਹਿੰਦੇ ਨੇ ਕਿ ਹਜ਼ਰ ਅੰਦਰ ਜਮਾਤਾਂ ਜਮਾ ਕਰਨਾ ਜਾਇਦ ਨਹੀਂ, ਉਹਦੀ ਕੀ ਵਜ੍ਹਾ? ਉਹ ਚੱਲੇ ਨੇ ਜ਼ਮੀਨੀ ਸ਼ਰੀਅਤ, ਅਸੀਂ ਚੱਲੇ ਆਸਮਾਨੀ ਸ਼ਰੀਅਤ। ਬੀਬੀਆਂ ਦੀ ਬੀਬੀਓ ਤੁਸੀਂ ਵੀ ਆਲੇ ਅਧੀਸ਼ ਹੋ ਜਾਓ। ਬੀਬੀਆਂ ਕਹਿਣਗੀਆਂ ਬੱਚਿਆ ਵੀਰਾ ਪਰਾਵਾ ਬਜ਼ੁਰਗਾਂ ਤੋਂ ਵੀ ਉਮਰ ਦੇ ਹਿਸਾਬ ਨਾਲ, ਮੌਲੀ ਸਾਹਿਬ ਜੀ ਦੱਸੋ ਨਾ ਅਸੀਂ ਭਲਾ ਕਿਵੇਂ ਅਧੀਸ਼ ਹੋ ਜਾਈਏ? ਕਿਆ ਦੂਜੇ ਕਲਮਾ ਨਹੀਂ ਪੜ੍ਹਦੇ? ਮੈਂ ਕਹਾਂਗਾ ਮੇਰੀ ਉਹ ਮਾਂ ਭੈਣੋ ਸਾਰੇ ਕਲਮਾ ਪੜ੍ਹਦੇ ਨੇ, ਲੇਕਿਨ ਤੁਹਾਡੀ ਇੱਜ਼ਤ ਦਾ ਦਿਫਾ, ਤੁਹਾਡੀ ਇੱਜ਼ਤ ਦੀ ਰਖਵਾਲੀ ਜਿਤਨੀ ਅਹਲੇ ਹਦੀਸ ਕਰਦੇ ਨੇ ਦੂਸਰੇ ਫਿਰਕੇ ਨਹੀਂ ਕਰਦੇ, ਬਲਕਿ ਮੈਂ ਕਹਾਂਗਾ ਦੂਸਰੇ ਫਿਰਕੇ ਤੁਹਾਡੀ ਇੱਜ਼ਤ ਦੀ ਨਿਲਾਮੀ ਕਰਦੇ ਨੇ, ਮੰਡੀ ਲਾਉਂਦੇ ਨੇ ਮੰਡੀ, ਤੁਹਾਡੀ ਇੱਜ਼ਤ ਦਾ ਦਿਫਾ ਕੀਤਾ ਤੇ ਸਿਰਫ ਮਸਲਕੇ ਅਹਲੇ ਹਦੀਸ ਨੇ ਕੀਤਾ, ਆਪਣੇ ਕੋਲੋਂ ਨਹੀਂ ਆਸਮਾਨੀ ਸ਼ਰੀਅਤ ਦੇ ਮੁਤਾਬਿਕ। ਮੇਰੀਆਂ ਮਾਵਾਂ ਕਿ ਪਾਵਾਂ ਕਿ ਮਾਵਾਂ ਪੈਣਾ ਕਹਿਣਗੀਆਂ ਮੌਲਾਨਾ ਕੋ ਦਲੀਲਾਂ ਤੇ ਪੇਸ਼ ਕਰੋ ਨਾ। ਮੈਂ ਆਪਣੀਆਂ ਮਾਵਾਂ ਤੇ ਪੈਣਾ ਨੂੰ ਦਲੀਲਾਂ ਪੇਸ਼ ਕਰ ਦੇਣਾ ਵਾ। ਵੇਖੋ ਮੇਰੀ ਉਹ ਮਾਂ ਤੇ ਪੈਣੋ ਸ਼ਰੀਅਤ ਜਿਹੜੀ ਅਸਮਾਨਾਂ ਤੋਂ ਉਤਰੀ ਹੈ, ਉਹਦੇ ਦਾਈ ਉਹਦੀ ਦਾਵਤ ਦੇਣ ਵਾਲੇ ਅਹਿਲੇ ਹਦੀਸ ਨੇ, ਨੂੰ ਅਪਣਾਉਣ ਵਾਲੇ ਅਹਿਲੇ ਹਦੀਸ ਨੇ, ਔਰ ਅਹਿਲੇ ਹਦੀਸ ਨੇ ਇਹ ਸ਼ਰੀਅਤ ਦੀ ਦਾਵਤ ਇਸ ਤਰ੍ਹਾਂ ਦਿੱਤੀ ਹੈ ਕਿ ਬੀਬੀਆਂ ਦੀ ਵਾਰੀ ਆਈ। ਕਦੀ ਵੇਲਾ ਸੀ ਬੀਬੀਆਂ ਨੂੰ ਕੁਰਾਨ ਦਾ ਤਰਜਮਾ ਨਹੀਂ ਸਨ ਪੜ੍ਹਨ ਦਿੰਦੇ, ਬੀਬੀਆਂ ਨੂੰ ਕੋਈ ਹਦੀਸਾਂ ਦਾ ਤਰਜਮਾ ਨਹੀਂ ਸਨ ਪੜ੍ਹਨ ਦਿੰਦੇ ਜੀ। ਇਹਦੇ ਵਿੱਚ ਬੇਸ਼ਰਮੀ ਵਾਲੀਆਂ ਗੱਲਾਂ ਨੇ, ਨਾਉਜ਼ ਬਿੱਲਾ ਅਸਤਗਫਿਰੁੱਲਾ, ਇਹਨਾਂ ਨਾ ਤਰਜਮਾ ਪੜ੍ਹਾਓ। ਤੇ ਮੇਰੀ ਉਹ ਮਾਂ ਤੇ ਬੈਨੋ ਅਹਿਲੇ ਹਦੀਸ ਜਮਾਤ, ਜਰਾ 35-40-50-70 ਸਾਲ ਪਿਛਾਂ ਟੁਰ ਜਾਓ ਤੇ ਜਾ ਕੇ ਆਪਣੇ ਮੁਲਕ ਦਾ ਜਾਇਦਾ ਲੈ ਲਓ, ਜਾਂ 100 ਸਾਲ ਪਿੱਛੇ ਟੁਰ ਜਾਓ ਆਪਣੇ ਮੁਲਕ ਦਾ ਜਾਇਦਾ ਲੈ ਲਓ, ਆਪਣੇ ਮੁਲਕ ਦਾ ਹਿੰਦੁਸਤਾਨ ਪਾਕਿਸਤਾਨ ਇਹਨਾਂ ਸਾਰਿਆਂ ਦਾ ਅੰਦਾਜ਼ਾ ਲਾ ਲਓ। ਇਹਨਾਂ ਦਾ ਕੀ ਅੰਦਾਜ਼ਾ ਲਾਣਾ ਹੈ? ਇਹਨਾਂ ਦਾ ਅੰਦਾਜ਼ਾ ਲਾ ਲਓ, ਇੱਥੇ ਬੀਬੀਆਂ ਦਾ ਕੋਈ ਮਦਰਸਾ ਨਹੀਂ ਸੀ, ਬੀਬੀਆਂ ਦੀ ਦੀਨੀ ਤਾਲੀਮ ਦਾ ਕੋਈ ਇੰਤਜ਼ਾਮ ਨਹੀਂ ਸੀ। ਅਗਰ ਬੀਬੀਆਂ ਦੇ ਵਾਸਤੇ ਸਭ ਤੋਂ ਪਹਿਲੇ ਇਹਨਾਂ ਦੀ ਤਾਲੀਮ ਤੇ ਤਰਬੀਅਤ ਦੇ ਵਾਸਤੇ, ਇਹਨਾਂ ਦੀ ਇਸਲਾਮੀ ਤਾਲੀਮ ਔਰ ਤਰਬੀਅਤ ਦੇ ਵਾਸਤੇ ਮਦਰਸਾ ਬਣਾਇਆ ਤੇ ਅਹਿਲੇ ਹਦੀਸ ਨੇ ਬਣਾਇਆ, ਬੀਬੀਆਂ ਨੂੰ ਤਾਲੀਮ ਦੇਣੀ ਸ਼ੁਰੂ ਕੀਤੀ, ਦੂਜਿਆਂ ਆਖਿਆ ਗਈਆਂ ਜੇ ਬੀਬੀਆਂ, ਗਈਆਂ ਜੇ ਉਹਨਾਂ ਕਿਹਾ ਅਸੀਂ ਵੀ ਬਣਾ, ਆ ਜਾਓ ਬੀਬੀ ਹੁਣ ਸਾਡੇ ਵੱਲ ਵੀ ਜਾਇਜ਼ ਹੈ। ਮਸਲਕੇ ਅਹਿਲੇ ਹਦੀਸ ਤੁਹਾਡਾ ਬੜਾ ਮੋਸਰ ਮਲਕੇ, ਤੁਹਾਡਾ ਮੋਸਰ ਮਸਲਕੇ, ਇਹਨੇ ਤੁਹਾਡੇ ਤੇ ਬੜੀਆਂ ਬੜੀਆਂ ਨੇਕੀਆਂ ਕੀਤੀਆਂ ਨੇ ਬੀਬੀਓ, ਤੁਹਾਨੂੰ ਮਸਜਿਦ ਦੇ ਅੰਦਰ ਨਮਾਜ਼ ਪੜ੍ਹਨ ਦੇ ਵਾਸਤੇ ਇਹ ਆਮ ਦੀ ਕਤੀ ਤੌਰ ਤੇ ਇਜਾਜ਼ਤ ਨਹੀਂ ਸੀ, ਜੁਮਾ ਪੜ੍ਹਨ ਦੀ ਮਸਜਿਦ ਦੇ ਅੰਦਰ ਇਜਾਜ਼ਤ ਨਹੀਂ ਸੀ। ਅਹਿਲੇ ਹਦੀਸਾਂ ਨੇ ਸਹੀ ਮੁਸਲਿਮ ਦੀਆਂ ਹਦੀਸਾਂ ਲੋਕਾਂ ਦੇ ਸਾਹਮਣੇ ਪੇਸ਼ ਕੀਤੀਆਂ ਕਿ ਨਬੀ ਪਾਕ ਅਲੈਹਿ ਸਲਾਮ ਫਰਮਾਉਂਦੇ ਨੇ ਇਹਨਾਂ ਅੱਲਾ ਦੀਆਂ ਬੰਦੀਆਂ ਨੂੰ ਮਸਜਿਦਾਂ ਦੇ ਅੰਦਰ ਆਉਣ ਤੋਂ ਨਾ ਰੋਕੋ, ਇਹਨਾਂ ਨੂੰ ਆਉਣ ਦਿਓ। ਅਸਾਂ ਹਦੀਸਾਂ ਪੜ੍ਹ ਪੜ੍ਹ ਕੇ ਤੁਹਾਡੇ ਇੰਤਜ਼ਾਮ ਮਸਜਿਦ ਨਮਾਜ਼ਾਂ ਪੜ੍ਹਨ ਦੇ ਮਸਜਿਦਾਂ ਦੇ ਅੰਦਰ ਕੀਤੇ, ਜੁਮੇ ਪੜ੍ਹਨ ਦੀਆਂ ਜਗ੍ਹਾ ਬਣਾਈਆਂ, ਜਦੋਂ ਤੁਹਾਨੂੰ ਮਸਜਿਦਾਂ ਅੰਦਰ ਆਉਣ ਦੀ ਇਜਾਜ਼ਤ ਦਿੱਤੀ, ਤੁਸੀਂ ਦੀਨ ਦੇ ਮਸਲੇ ਸੁਣਨ ਲੱਗ ਪਈਆਂ, ਤੁਹਾਨੂੰ ਦੀਨ ਦਾ ਪਤਾ ਚੱਲ ਗਿਆ, ਤੇ ਦੂਜੀਆਂ ਨੇ ਕਹਿ ਦਿੱਤਾ ਗਈਆਂ ਜੇ ਬੀਬੀਆਂ, ਉਹਨਾਂ ਕਹਾ ਬੀਬੀਓ ਆ ਜਾਓ ਮਸਜਿਦ ਮੇਂ ਇੰਤਜ਼ਾਮ ਹੈ ਬੀਬੀਓਂ ਕੇ ਲੀਏ ਨਮਾਜ਼ ਜੁਮਾ ਪੜ੍ਹਨੇ ਕਾ। ਇਨਸ਼ਾਅੱਲਾ ਇਹ ਨੇਕੀ ਕੀਤੀ ਤੇ ਅਹਿਲੇ ਹਦੀਸ ਨੇ ਕੀਤੀ, ਦੂਜੇ ਮਜਬੂਰ ਹੋ ਗਏ।
میری او ماں تے بہنو مسلک کے اہل حدیث تہاڈا بڑا محسن ملک مولا مسلک ہے انہیں تہاڈے تے بڑیاں بڑیاں نیکیاں تے بڑے بڑے احسان کیتے نے تے میں تے کہاں گا ساری میری بہن اہل حدیث ہو جو تے نال ادیاں دیاں تسی پہلا ہی اہل حدیث ہو ہن ویکھو نا نبی پاک علیہ السلام نے نماز پڑھی ہاتھ کتھے بندے اناف تو اچھے سینے تھے صحابیاں نے نماز پڑھیا تے ہاتھ کتھے بندے یار بولو تے صحیح اللہ کیڑی ٹھنڈی قوم نا واہ پی گیا صحابیاں نماز پڑھیا تے ہاتھ کتھے بندے وابیاں نماز پڑھیا ہاتھ کتھے بندے تے ساریاں مسلمان بیبیاں نماز پڑھیا تے ہاتھ کتھے بندے ماشاءاللہ ادیاں ادیاں دے تسی پہلے ہی اہل حدیث ہو تے باقی بھی ہو جاؤ مسئلے سن سن کے ہن کئی میرے بھائی کہن گے مولا نہ اے نہ کرو تہانوں نہیں پتا مسئلہ ہی اے وے مسئلہ اے وے مرد ہاتھ بننے تے ناف تو تھلے بننے عورت ہاتھ بننے تے سینے ناف تو اونچے بننے سینے تے بننے جی اے تے مسئلہ ہی انجے میں ایک جگہ نہیں بڑے بڑے ہزاراں دے اجتماعات دے اندر کئی جگہ تے کہہ چکے ہاں کہ اگر کسے دے کوئی صحیح سند دے نال دلیل ہے ایک حدیث پیش کرو کہ جڑا تسی مرد تے عورت دی نماز دے طریقے دا فرق بیان کر دے ہو جی مرد دی نماز ہو رہے عورت دی نماز ہو رہے مرد نے نماز پڑھے مرد نے نماز پڑھے تے اپنی کمر نو زمین تو چک کے پڑھے سجدے دے اندر ہاتھ ناف تو تھلے بننے عورت نے نماز پڑھے ہاتھ سینے تے بننے اور سجدہ کرے تے کمر نو زمین نہ بچھا کے کرے ہر جگہ تے حدیثاں بیان ہوندیاں نے میں کہیں نہ حدیث صحیح سند دے نال ایک پیش کرو ایک پیش کرو صحیح سند دے نال ایک روایت وچوں لفظ ثابت کر دیو نواز چیما اپنی گڈی اس مولوی نو انعام دے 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 گا مولا تکبیر بھائیو ایک حدیث اپنی اپنی مسیطاں میں جو ستر سنا دے ہو منوں ایک ہی سنا دے ہو ایک نے بڑی جرت کی تھی سی آندا جی مرا سیلے ابی داود اندر روایت آندی میں کہا واہ ماشاءاللہ میں کہا لفظ کی پڑھنے ہیں کتاب دا نام کی لین دے ہیں کہندا مرا سیلے ابی داود میں کہا اڑا گا کی بیان کرنا ہی جو دا لفظ مرا سیل بولتا ہے مرا سیلے مرسل دی جمع مرسل روایت ضعیف ہوندی ہے مرسل ہوندی ہے تابی ڈائریکٹ نبی پاک تو بیان کرے وچ صحابی دا نام نہ لوے تے تابی تے نبی پاک نو ملیا ہی نہیں انہیں نبی پاک دی گل کیویں کر دتی او دسے کہ میں نبی پاک دی نماز یا بات کیڑے صحابی تو سنی ہے صحابی دا نام نہ لوے مرسل روایت ضعیف ہوندی ہے منقطع دی قسم ہے اس واسطے میرے دوستاں تے ویراں تبرانی دے اندر وی روایت ضعیف سند دے نال کہ نبی پاک ویکھو جی نبی پاک نے عورت تے مرد دی نماز دے طریقے دا فرق رکھیا ہے مسئلہ دا دھیان دے نال سن لو عورت تے مرد دی نماز دے طریقے دا کوئی فرق نہیں میں لفظ طریقہ بول رہا ہوں طریقہ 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 ایک ساڑا اپنا اہل حدیث بیچارہ پریشان بیٹھا سی ایک جلسے بار کہندا جی فرق ہے جی گڈی دیو میں کہا جی لے لو با جی گڈی کہندا جی فرق ہے میں کہا کی فرق ہے مرد ننگے سے نماز پڑھے تے عورت جڑی سر تے دوپٹہ رکھ کے پڑھے میں کہا واہ ماشاءاللہ یہ طریقہ ہے میں کہا تے ستر ہے یہ تے ستر ہے یہ نماز دے طریقہ ہے میں گل نماز دے طریقے دی کرن رہی ہاں جڑا نماز دا طریقہ اللہ دے رسول نے بیان کیتا ہے اے تے ستر ہے اس واسطے میرے دوستاں تے ویراں نبی پاک صلی اللہ علیہ وسلم تو عورت تے مرد دی نماز دا اکو طریقہ جے عورت دے ہاتھ سینے تے جنہ روایتاں چوں ثابت کرنے انہاں چوں مرداں دے بھی ثابت نے مرد بھی نماز پڑھے گا تے ہاتھ سینے تے بنے گا ہاتھ سینے تے بنے گا ناف تو اچے بنے گا ہاتھ ہن بات لمبی نہ ہو جائے بات عرض کر رہا میری او ماں تے پینو ادیاں دیاں تے پہلا اہل حدیث ہو باقی بھی اہل حدیث ہو جو ہن اپنیاں ماواں بھیناں نو میں دس رہا کہ مسئلہ کان حدیث تہاڈا بڑا محسن مسلک ہے انہیں بڑیاں تہاڈے تے نیکیاں کیتیاں نے
ਲਬਾਤਰਾ ਤਵਜੋ ਫਰਮਾਉਂਦੇ ਆਇਆ ਜੇ ਮਸਲਕੇ ਆਲੇ ਹਦੀ ਤੁਹਾਡੀਆਂ ਇੱਜ਼ਤਾਂ ਦਾ ਮੁਹਾਫਜ਼ ਹੈ, ਤੁਹਾਡੀਆਂ ਇੱਜ਼ਤਾਂ ਦਾ ਰਖਵਾਲਾ ਹੈ। ਇਸ ਵਾਸਤੇ ਕਿਵੇਂ ਰਖਵਾਲਾ, ਜ਼ਰਾ ਬਾਤ ਤੇ ਤਵਜੋ ਕਰਿਆ ਜੇ। ਮੁੰਡਾ ਗੁੱਸੇ ਵਿੱਚ ਆਇਆ, ਉਹਨੇ ਗੁੱਸੇ ਵਿੱਚ ਆ ਕੇ ਆਪਣੀ ਬੀਵੀ ਨੂੰ ਕਹਿ ਦਿੱਤਾ, ਜਾ ਤੈਨੂੰ ਤਲਾਕ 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 ਤਲਾਕ, ਇਹ ਤਿੰਨ ਛੱਡ ਕੇ ਖੁਰੇ ਕਿੰਨੀਆਂ ਕੁ ਦੇ ਗਿਆ। ਹੁਣ ਗੱਠੀਆਂ ਤਲਾਕਾਂ ਦੇ ਦਿੱਤੀਆਂ ਨੇ ਤੇ ਮੁਫਤੀ ਸਾਹਿਬ ਦੇ ਕੋਲ ਜਾਂਦੇ ਨੇ, ਦੂਜੇ ਫਿਰਕਿਆਂ ਦੇ ਮੁਫਤੀ ਸਾਹਿਬ ਦੇ ਕੋਲ ਗਏ ਨੇ। ਮੁਫਤੀ ਸਾਹਿਬ ਕਹਿੰਦੇ ਤੀਨੋ ਇਕੱਠੇ ਤਲਾਕੇ ਹੋ ਗਈ, ਬਸ ਹੋ ਗਈ। ਮੁਫਤੀ ਸਾਹਿਬ ਅਬ ਇਸਕਾ ਕਿਆ ਹੱਲ ਹੈ, ਬੜਾ ਅੱਛਾ ਹੱਲ ਹੈ, ਇਸਕਾ ਹਲਾਲਾ ਹੋਗਾ, ਹਲਾਲਾ ਨਿਕਾਲੇਂਗੇ। ਮੁਫਤੀ ਸਾਹਿਬ ਹਲਾਲਾ ਨਿਕਾਲੇਂਗੇ, ਮੁਫਤੀ ਸਾਹਿਬ ਕਹਿ ਰਹੇ ਨੇ ਹਲਾਲਾ ਨਿਕਾਲੇਂਗੇ। ਮੇਰੇ ਕੋਲ ਇੱਕ ਸਾਥੀ ਨੂੰ ਨਾ, ਸਾਡੇ ਇਲਾਕੇ ਦਾ ਇੱਕ ਚੌਧਰੀ ਸੀ ਕੁਛ ਹਿੱਸੇ ਦਾ, ਉਹ ਸਾਡੀ ਗੱਲ ਨਹੀਂ ਸਮਝਦਾ, ਬਥੇਰਾ ਨੂੰ ਦਾਵਤ ਦੇਣੀ ਕਰਨੀ, ਨਹੀਂ ਨਹੀਂ। ਉਹ ਜਦੋਂ ਆਪਣੇ ਵੱਲੋਂ ਫੇਰਾ ਆਇਆ ਨਾ, ਗੱਲ ਲੈਣਾ ਬਣੀ ਤੇ ਮੇਰੇ ਕੋਲ ਆਇਆ, ਉਹ ਕਾਰੀ ਸਾਹਿਬ ਆ ਯਾਰ ਸਾਡਾ ਮਸਲਾ ਬਣ ਗਿਆ, ਸਾਡਾ ਬੰਦਾ ਸਾਡਾ ਤਲਾਕਾਂ ਇਕੱਠੀਆਂ ਦੇ ਬੈਠਾ ਤੇ ਕੋਈ ਦਾ ਹੱਲ ਹੀ ਕੱਢੋ। ਮੈਂ ਕਿਹਾ ਜੀ ਅਸੀਂ ਹੱਲ ਕੀ ਕੱਢ ਸਕਦੇ ਹਾਂ, ਤੁਹਾਡੇ ਆਲਮ ਏਡੇ ਏਡੇ ਵੱਡੇ ਨੇ, ਉਹ ਮਾਸ਼ਾਅੱਲਾ ਏਡੇ ਏਡੇ ਕਲਗੀਆਂ ਵਾਲੇ ਬਜ਼ੁਰਗ ਨੇ। ਉਹ ਹੀ ਕਹਿੰਦਾ ਹੁੰਦਾ ਸੀ ਸਾਡੇ ਮਾਂ ਸਾਡੇ ਆਲਮ ਕੋ ਘੱਟ ਆਲਮ ਨੇ, ਮੈਂ ਉਹਦੀ ਗੱਲ ਹੀ ਫਿਰ ਦੁਹਰਾਈ। ਮੈਂ ਕਿਹਾ ਜੀ ਤੁਹਾਡੇ ਆਲਮ ਬੜੇ ਬੜੇ ਵੱਡੇ, ਉਹ ਨਹੀਂ ਛੱਡੀ ਦਾ ਹੁੰਦਾ ਕਾਰੀ ਸਾਹਿਬ, ਕੋਈ ਮੌਕਾ ਮੌਕਾ ਗੱਲ ਹੁੰਦੀ ਹੈ, ਜ਼ਰਾ ਇਹਦਾ ਹੱਲ ਕੱਢੋ। ਮੈਂ ਕਿਹਾ ਜੀ ਮੈਂ ਕੀ ਹੱਲ ਕੱਢਾਂ, ਤੁਹਾਡੇ ਵੱਲੋਂ ਮਾਂ ਨੇ ਕੀ ਹੱਲ ਕੱਢਿਆ। ਨਹੀਂ ਉਹਨਾਂ ਦੀ ਗੱਲ ਛੱਡੋ, ਤੁਸੀਂ ਆਪਣੀ ਗੱਲ ਕਰੋ। ਮੈਂ ਕਹਿ ਰਹੀ ਤਾਂ ਵੀ ਕਿਹਾ ਕਿਹਾ ਕੀ ਨੇ, ਉਹ ਤੇ ਕਹਿੰਦੇ ਨੇ ਹਲਾਲਾ ਕਢਾਓ, ਤੇ ਮੈਂ ਕਿਹਾ ਉਹ ਕੀ ਹੁੰਦਾ ਹਲਾਲਾ, ਇਹ ਤੁਹਾਨੂੰ ਸਾਰਾ ਪਤਾ, ਐਵੇਂ ਜਾਣ ਕੇ ਚੱਗਣ ਡਏ ਹੋ। ਮੈਂ ਕਿਹਾ ਨਹੀਂ ਯਾਰ ਚਲੋ ਬਸ ਦੱਸ ਦੱਸੋ ਅਸੀਂ ਕੀ ਆਖਿਆ ਕੀ ਮੁਫਤੀ ਆ ਰਾਂ, ਹਲਾਲਾ ਕੀ ਹੁੰਦਾ ਕੀ ਹੈ। ਯਾਰ ਫਿਰ ਉਹ ਗੱਲ ਕਾਰੀ ਸਾਹਿਬ ਸ਼ਰਮਿੰਦਿਆਂ ਕਰਨ ਡਏ, ਪਤਾ ਤੁਹਾਨੂੰ ਜੋ ਹੁੰਦਾ ਹਲਾਲਾ। ਤੇ ਮੈਂ ਕਿਹਾ ਤੁਹਾਡੇ ਆਲਮ ਆਲਮ ਨੇ, ਅੱਲਾ ਦੇ ਬੰਦੇ ਕੋਈ ਛੋਟੇ ਛੋਟੇ ਆਲਮ ਨੇ, ਤੇ ਕਢਾ ਲਓ ਕਢਾ ਲਓ ਹਲਾਲਾ, ਕੀ ਅਰਜ਼ੀ ਹੋਣ ਲੱਗਾ। ਅੱਲਾਹ ਅਕਬਰ, ਮੈਂ ਫਿਰ ਵਾਹਵਾ ਪੱਕਿਆਂ ਨੂੰ ਕਰ ਲਿਆ। ਮੈਂ ਕਿਹਾ ਚੋਰੀ ਜੀ ਅੱਜ ਦੱਸੋ ਨਾ, ਤੁਹਾਡੇ ਆਲਮ ਬੜੇ ਵੱਡੇ ਆਲਮ ਨੇ, ਅੱਜ ਤੁਸੀਂ ਸਾਨੂੰ ਆ ਕੇ ਕਹਿੰਦੇ ਹੋ ਮਸਲੇ ਦਾ ਹੱਲ ਕੱਢੋ, ਤੇ ਦੇਗ ਦੇ ਦਾਣੇ ਜਦੋਂ ਚੱਖੀਏ ਨਾ, ਜੇ ਦੋ ਚਾਰ ਦਾਣੇ ਪੱਕੇ ਨਿਕਲੋ ਤੇ ਬਾਕੀ ਦੇਗ ਵੀ, ਇਹ ਸਾਡਾ ਦਾਣਾ ਪੱਕਾ ਨਜ਼ਰ ਆਉਣ ਡਿਆ, ਜੇ ਤੇ ਸਾਡੇ ਕੋਲ ਆ ਗਏ ਹੋ ਤੇ ਬਾਕੀ ਵੀ ਪੱਕੇ ਸਮਝ ਲਓ। ਜੇ ਇਹ ਦਲੀਲ ਤੋਂ ਸਾਬਤ ਤੇ ਉਹ ਵੀ ਦਲੀਲਾਂ ਤੋਂ ਸਾਬਤ ਨੇ ਬਾਕੀ ਮਸਲੇ ਵੀ। ਖੈਰ ਬਾਤਰਾ ਤਵੱਜੋ ਕਰਿਆ ਜੇ, ਕਹਿੰਦਾ ਜੀ ਹਲਾਲਾ ਇਹ ਵੇਖ ਕੇ ਮੁਫਤੀ ਸਾਹਿਬ ਕਹਿੰਦੇ ਨੇ ਇਸ ਔਰਤ ਦਾ ਨਿਕਾਹ ਆਰਜ਼ੀ ਤੌਰ ਤੇ ਕਿਸੇ ਹੋਰ ਨਾਲ ਪੜਾਇਆ ਜਾਏਗਾ। ਫਿਰ ਪੰਜਾਂ ਸੱਤਾਂ ਦਿਨਾਂ ਤੋਂ ਬਾਅਦ ਉਹਦੇ ਤੋਂ ਤਲਾਕ ਲੈ ਕੇ ਫਿਰ ਪਹਿਲੇ ਮਰਦ ਨਾਲ ਨਿਕਾਹ ਕਰ ਦਿੱਤਾ ਜਾਏਗਾ। ਮੈਂ ਕਿਹਾ ਚੋਰੀ ਜੀ ਜੇ ਉਹ ਪਹਿਲਾਂ ਜੇ ਉਹ ਦੂਜਾ ਛੱਡੇ ਹੀ ਨਾ, ਸਾਡੇ ਹੋਇਆ ਸੀ ਮੁਫਤੀ ਸਾਹਿਬ ਨੇ ਨਿਕਾਹ ਪੜਾਇਆ, ਸਾਡਾ ਫੈਮਿਲੀ ਪੀਰ ਸੀ ਮੁਫਤੀ ਜਿਹੜਾ, ਉਹਨੇ ਨਿਕਾਹ ਪੜਾਇਆ, ਫੈਕਟਰੀ ਦਾ ਮਾਲਕ ਸੀ ਬਾਊ, ਉਹਨੇ ਫੈਕਟਰੀਆਂ ਨੇ ਅਕਸਰ ਆਪਣੀ ਜਿਹੜੇ ਪ੍ਰਾਪਰਟੀ ਹੁੰਦੀ ਹੈ ਜਾਂ ਕਈ ਚੀਜ਼ਾਂ ਐਸੀਆਂ ਬੱਚਿਆਂ ਦੇ ਨਾਮ ਬੀਵੀ ਦੇ ਨਾਮ ਵਗੈਰਾ, ਟੈਕਸਾਂ ਤੋਂ ਡਰਦੇ ਹਾਂ, ਉਹਨੇ ਫੈਕਟਰੀ ਬੀਵੀ ਦੇ ਨਾਮ ਕਰਾਈ ਤੇ ਇਕੱਠੀਆਂ ਤਿੰਨ ਤਲਾਕਾਂ ਦੇ ਬੈਠਾ। ਹੁਣ ਵਿੱਚੋਂ ਡਰੇ ਵੀ ਕਿਹਦੇ ਨਾਲ ਨਿਕਾਹ ਕਰਾਂ, ਫੈਕਟਰੀ ਵੀ ਜਾਂਦੀ ਰਹਿਣੀ ਹੈ। ਮੁਫਤੀ ਕਹਿਣ ਲੱਗਾ ਮੇਰਾ ਹਾਫਜ਼ ਮਸੀਤੇ ਰਹਿੰਦਾ ਜੀ ਤੇ ਚੱਲ ਇਹਦੇ ਨਾਲ ਕਰਦੇ। ਉਹਨੇ ਕਿਹਾ ਚਲੋ ਹਾਫਜ਼ ਚੰਗਾ ਬੰਦਾ ਵਿਚਾਰਾ ਨੇਕ ਆਦਮੀ ਹੈ, ਰੁਪਈਏ ਚਾਰ ਦੇ ਕੇ ਤੇ ਪੰਜਾਂ ਛੀਆਂ ਦਿਨਾਂ ਬਾਅਦ ਤਲਾਕ ਲੈ ਲਾਂਗੇ। ਹੁਣ ਹਾਫਜ਼ ਖਾਂਦਾ ਪੀਂਦਾ ਸੀ ਬਾਬੂ, ਹਰ ਵੇਲੇ ਉਹਨੂੰ ਕੰਮਾਂ ਦਾ ਫਿਕਰ, ਉਹ ਪੰਜ ਸੱਤ ਦਿਨ ਬੀਬੀ ਉਹ ਕੋਲ ਹੀ ਕਹਿੰਦੀ ਹਾਫਜ਼ਾ ਤਲਾਕ ਨਾ ਦੇਈ। ਉਹਨੇ ਕਿਹਾ ਹਾਫਜ਼ਾ ਤਲਾਕ ਨਾ ਦੇਈ, ਮੇਰੇ ਨਾਂ ਫੈਕਟਰੀ ਆ। ਉਹ ਸਾਹ ਲੈ ਕਮਾਲ ਬਾਦ ਗੱਲ ਬਣ ਗਈ ਆ ਕੇ, ਉਹ ਪੰਜਾਂ ਛੀਆਂ ਦਿਨਾਂ ਬਾਅਦ ਆਇਆ, ਹਾਫਜ਼ ਜੀ ਮੇਰੀ ਬੀਵੀ ਨੂੰ ਤਲਾਕ ਦੇ ਦਿਓ। ਉਹਨੇ ਕਿਹਾ ਪਾਗਲ ਹੈ, ਬੀਵੀ ਤੇਰੀ ਤਲਾਕ ਮੈਂ ਦਿਆਂ, ਜਾ ਕੇ ਦੇਂਦਾ ਫਿਰ। ਅੱਛਾ ਉਹ ਨਹੀਂ, ਉਹ ਜਿਹੜੀ ਤੁਹਾਡੀ ਬੀਵੀ ਉਹਨੂੰ ਦੇ ਲਿਓ। ਤੇ ਬੀਵੀ ਮੇਰੀ, ਮੈਂ ਤਲਾਕ ਦਿਆਂ ਨਾ ਦਿਆਂ ਤੂੰ ਕੌਣ ਧੱਕੜਾ ਦਵਾਉਣ ਵਾਲਾ। ਬਾਊ ਵਿਚਾਰਾ ਬਥੇਰਾ ਚਾਰਾ ਕੀਤਾ, ਮੂੰਹ ਢਿੱਲਾ ਕਰਕੇ ਟੁਰਿਆ, ਬੁੱਢੀ ਵੀ ਖਵਾ ਬੈਠਾ, ਫੈਕਟਰੀ ਵੀ ਖਵਾ ਬੈਠਾ। ਆਇਆ ਮਜ਼ਾ ਜ਼ਮੀਨੀ ਸ਼ਰੀਅਤ ਤੇ ਚੱਲਣ ਦਾ, ਆਇਆ ਮਜ਼ਾ, ਇੱਕ ਨਹੀਂ ਬੜਿਆਂ ਨੂੰ ਆਇਆ ਮਜ਼ਾ ਜ਼ਮੀਨੀ ਸ਼ਰੀਅਤ ਤੇ ਚੱਲਣ ਦਾ। ਤੁਹਾਨੂੰ ਰੋਜ਼ ਕਹਿੰਦੇ ਆ ਅਸਮਾਨੀ ਸ਼ਰੀਅਤ ਵੱਲ ਆ ਜਾਓ।
نبی پاک صلی اللہ علیہ وسلم فرماتے ہیں لعن اللہ المحلل والمحلل، میرے پیغمبر فرماتے ہیں حلال کرنے والے تے جدے واسطے کیتا جائے دوہاں تے اللہ دی لعنت ہوے۔ کچھ سال دو سال پہلے دنیا اخبار تے ایک مفتی دا فتوا آیا سی، جی اے جڑا حلال سی کروانے آ، جی اے قرآن تو ثابت ہے حدیث تو ثابت ہے۔ تے مینوں کچھ ساتھی نے فون کیتا، میں کیا انہوں پوچھو مفتی نو پوچھو جے اے تیرا حلال قرآن تو تے بخاری تو ثابت ہے، پھر او حلال کیڑا جدے تے نبی پاک نے لعنت پائی ہے، پھر او کیڑا ہے وہ سانو دس دے، چل اسی تیرا مان لینے ہاں جدے تے نبی پاک نے لعنت پائی ہے سانو دس دے، ہن دسے کتوں ہے تے ہوئی سی ٹھگی لائی ہے۔ اور باطرا توجہ فرما دے نایا جے اہل حدیث دے کول آئے نے، اور دوجے مولوی تے مفتی دوجے فرقے آندے کہندے نے کہ بی بی نو پنجاں ستاں دنوں دے واسطے ایدا نکاح کسے اور مرد نہ پڑھایا جائے گا، اینو اوتھے کلیا جائے گا۔ ویکھ لو میریو پینو دوجے مسل کے جڑے نے زمینی شریعت تے چلن والے تاڑیاں عزتاں نو نیلام پہ کر دے نے، پنجاں ستاں دنوں واسطے کسے اور مرد دے کول کل دے نے، دیکھ لو تواڈیاں تواڈیاں عزتاں دی منڈی انہاں نے لا دیتی ہے کہ آئے جی کوئی جیڑا چاہے آئے حلالے دا نکاح کر لے۔ اللہ دی قسم ہے اہل حدیث کہندا ہے، ہن دوجے مسلک کی کہندے نے لاہور دے، پتہ جی او پیر صاحب دے اخبار تے خبر آئی سی کہ او دی کڑی نو طلاق ہوئی ہے، تے کہندا ہے پتر چپ کر کے وہابیاں تو فتوا لے کے گھر وسا لے، لوکاں دیاں تیاں آون تے حلالے، انہاں دیاں تیاں آون تے وہابیاں دے فتوے، اور تواڑیاں تیاں اسمانہ تو اتریاں نے۔ اہل حدیث ایک ایسا مسئلہ کے جڑا غریب دی بیٹی نو اپنی بیٹی سمجھ دیں، سارے دیاں بیٹیاں دیاں استانو اپنی بیٹی جیسی عزت سمجھ دیں، قتل کرتا سپیر نو ایسے گوشے جی۔ مولانا سید الفت رحمت اللہ علیہ انہوں نے ایک بڑا عجوبہ جا واقعہ لکھا خوش طبیعت انداز، تے گلو صحیح سی کہ میں نے کہ طلاق دے بیٹھا تے نہیں مفتیاں کول گیا بتھیرا چارا لایا، مفتی کہندے نے حلالا نکلے گا حلالا کڑانا، مجبور ہو کے آ گیا کرما لیے آ کتھے جانا ہی، اے تینوں مفتی صاحب کو کھڑنا تیرا حلالا کڑانا ہے۔ انہیں کہا اچھا کیوں، آ گل ہے اے طلاقاں تو دتیاں نے کہ میں، انہیں کہا میں، قصور تیرا کہ میرا ہے، وہ کہندا ہے میرا ہے، جا جا کے اپنا لالا تو کڑا میں کیوں کڑاواں۔ میں ایک جگہ تے گل کر بیٹھا میرے تے کیس بن گیا سی، او اشارہ ہو رہا لو جی یہ مولوی صاحب نے سانو آکھیا ہوں گل آپ ہی سمجھ جاؤ۔ میں کیا میں تے خبر بیان کیتی ہے خبر، اس واسطے میرے آ دوستاں تے ویراں ذرا بات تے توجہ فرما دے نا، اج مسئلے کے اہل حدیث کی کہندا ہے طلاق دے مسئلے دے اندر علماء دے مابین چار موقف نے، ایک موقف اے وے تینے طلاقاں کٹھیاں ہو جاندیاں نے، دوسرا موقف اے وے کہ مجلس بدلن دے نال طلاق ہو جاندی ہے، تیسرا موقف اے وے وقفے وقفے نال طلاق دے دیتی جائے، لیکن اہل حدیث نے سب تو جڑا راجے موقف امت دے واسطے بہتر ہے، کیونکہ میرے پیغمبر دی سنت باقی جیڑا کام دو طرح نال جائز ہوندا میرے پیغمبر انہاں دوواں طریقیاں جو جڑا آسان طریقہ ہوندا اونوں اختیار کر دے، تاکہ میری امت دے واسطے آسانی ہو جائے، میری امت دے واسطے آسانی ہو جائے۔ ہن ویکھو نا نماز عشاء اے رات دے تہائی حصے تے جا کے پڑھنی افضل ہے بہتر ہے، لیکن عشاء جڑی ہے مغرب دا ٹائم شفق غروب تو بعد دا ٹائم ہو جاندا ہے، چاہے دے نبی پاک نے اس ٹائم تے نماز پڑھائی ہے تاکہ میری امت نو آسانی ہو جائے، تہائی رات تک جاگن گے پھر اگو اٹھیا نہیں جانا۔ میرے پیغمبر نے جڑا طریقہ امت دے واسطے آسان ہو طریقہ اختیار کر لیا، اہل حدیث نے نبی پاک دی سنت تے عمل کر کے اے جڑا چوتھا موقف نو اختیار کر لیا۔ کی موقف ہے کہ پہلے لوکی
ਕਈ ਬੰਦੇ ਆਪਣੀਆਂ ਬੀਵੀਆਂ ਨੂੰ ਤਲਾਕਾਂ ਦਿੰਦੇ, ਤਲਾਕ ਦਿੱਤੀ, ਸੁਲਾਹ ਇੱਦਤ ਖਤਮ ਹੋਣ ਦੇ ਕਰੀਬ ਆਈ, ਸੁਲਾਹ ਕਰ ਲਈ, ਫਿਰ ਤਲਾਕ ਦਿੱਤੀ, ਫਿਰ ਸੁਲਾਹ ਕਰ ਲਈ, ਫਿਰ ਤਲਾਕ ਦਿੱਤੀ, ਫਿਰ ਇੱਕ ਇੱਕ ਬੰਦੇ ਨੇ ਕਈ ਕਈ ਮਰਤਬਾ ਤਲਾਕਾਂ ਤੇ ਸੁਲਾਹ। ਰੱਬੁਲ ਆਲਮੀਨ ਨੇ ਸੁਰਮ ਦੇ ਦਰਵਾਜ਼ੇ ਨੂੰ ਬੰਦ ਕਰਦੇ ਫਰਮਾ ਦਿੱਤਾ, ਅਤਲਾਕ ਮਰਤਾਂ ਫਇਮਸਾਕੁਮ ਬਿਮਾਰੂਫ ਔ ਤਸਰੀਹੁਮ ਬਿਇਹਸਾਨ। ਰੱਬੁਲ ਆਲਮੀਨ ਫਰਮਾਉਂਦੇ ਨੇ, ਬੰਦਿਆ ਤੈਨੂੰ ਜ਼ਿੰਦਗੀ ਅੰਦਰ ਮੈਂ ਚਾਂਸ ਦੇਣ ਲੱਗਾ, ਦੋ ਪਹਿਲੀ ਮਰਤਬਾ ਤੂੰ ਗੁੱਸੇ ਨਾਲ ਅਗਰ ਤਲਾਕ ਦਿੱਤੀ ਹੈ ਤੇ ਉਹ ਤਲਾਕ ਤੋਂ ਬਾਅਦ ਤੂੰ ਸੁਲਾਹ ਕਰ ਸਕਦਾ ਹੈ। ਅਗਰ ਇੱਦਤ ਦੇ ਅੰਦਰ ਸੁਲਾਹ ਕਰੇਗਾ, ਤਿੰਨਾਂ ਮਹੀਨਿਆਂ ਦੇ ਅੰਦਰ ਤੂੰ ਸੁਲਾਹ ਕਰੇਗਾ। ਅਗਰ ਤਿੰਨ ਤੁਹਰ ਨੂੰ ਉਲਮਾ ਨੇ ਤਿੰਨ ਮਹੀਨਿਆਂ ਦੇ ਉੱਤੇ ਮਾਮੂਲ ਕੀਤਾ, ਉਹ ਸਾਡੇ ਮੁਲਕ ਦਾ ਕਾਨੂੰਨ ਹੈ, ਤਿੰਨ ਮਹੀਨਿਆਂ ਦੇ ਅੰਦਰ ਸੁਲਾਹ ਕਰੇਗਾ, ਕੋਈ ਤੇਰੇ ਤੇ ਜੁਰਮਾਨਾ ਅਰਜਾਨਾ ਖਾਣ ਵਗੈਰਾ ਨਹੀਂ, ਬੋਚਰ ਗਵਾਹ ਬਣਾ ਕੇ ਸੁਲਾਹ ਕਰ ਲੈ, ਸੁਲਾਹ ਹੋ ਜਾਏਗੀ। ਅਗਰ ਇੱਦਤ ਗੁਜ਼ਰ ਗਈ ਹੈ, ਵਾ ਇਸਾ ਤਲਕ ਤੋਂ ਮੁੰਨੇ ਸਾ ਬਾਬਾ ਲਗਨਾ ਆਜਾ ਲਗੁਲਨਾ ਵਾਲਾ ਤਾਜ਼ਲੂ ਹੁਲਨਾ ਅਯਲ ਕਿਹਨਾ ਅਜ਼ਵਾ ਜਹੁਲਨਾ ਇਸਾ ਤਰਾ ਸਉ ਬੈਨਾ ਹੁਮ ਬਿਲ ਮਾਰੂ। ਰੱਬੁਲ ਆਲਮੀਨ ਫਰਮਾਉਂਦੇ ਨੇ, ਜਦੋਂ ਤੁਸੀਂ ਆਪਣੀਆਂ ਬੀਵੀਆਂ ਨੂੰ ਤਲਾਕ ਦਿਓ, ਜਦੋਂ ਇੱਦਤ ਪੂਰੀ ਹੋ ਜਾਏ, ਅਗਰ ਬਾਅਦ ਫਿਰ ਮਿਲਣਾ ਚਾਹੁੰਦੇ ਹੋ ਤੇ ਨਿਕਾਹ ਹੋਏਗਾ, ਇਹਨਾਂ ਨੂੰ ਨਿਕਾਹ ਤੋਂ ਨਾ ਰੋਕੋ। ਯਾਨੀ ਇੱਦਤ ਗੁਜ਼ਰ ਗਈ ਹੈ ਤੇ ਇੱਦਤ ਤੋਂ ਬਾਅਦ ਨਿਕਾਹ ਹੋਏਗਾ, ਨਿਕਾਹ ਤੋਂ ਬਗੈਰ ਨਿਕਾਹ ਨਾਲ ਵਾਪਸ ਆਏਗੀ ਬੀਵੀ। ਇੱਦਤ ਦੇ ਅੰਦਰ ਨਿਕਾਹ ਦੀ ਲੋੜ ਨਹੀਂ, ਇੱਦਤ ਤੋਂ ਬਾਅਦ ਨਿਕਾਹ ਦੀ ਲੋੜ ਹੈ। ਹੁਣ ਇਹ ਹੋ ਗਈ ਇੱਕ ਚਾਂਸ, ਇੱਕ ਤਲਾਕ ਹੋ ਗਈ, ਭਾਵੇਂ ਉਹਨੇ 100 ਮਰਤਬਾ ਤਲਾਕ ਦਿੱਤੀ ਹੈ, 100 ਦਫਾ ਉਹਨੇ ਕਿਹਾ ਤਲਾਕ ਤਲਾਕ ਤਲਾਕ, ਕੋਈ ਤਲਾਕ ਹੈ ਕਿਉਂ? ਹਜ਼ਰਤ ਇਬਨ ਅਬਾਸ ਫਰਮਾਉਂਦੇ ਨੇ, ਨਬੀ ਪਾਕ ਦੇ ਜ਼ਮਾਨੇ ਮੁਬਾਰਕ ਦੇ ਅੰਦਰ ਤਿੰਨ ਕਠੀਆਂ ਤਲਾਕਾਂ ਨੂੰ ਇੱਕੋ ਹੀ ਤਲਾਕ ਸ਼ੁਮਾਰ ਕੀਤਾ ਜਾਂਦਾ ਸੀ। ਇੱਕੋ ਇੱਕੋ ਹੀ ਮਰਦ ਤਲਾਕ ਕਿਹਨੂੰ ਦਿੰਦਾ ਹੈ? ਬੋਲੋ ਖਬਰਾ, ਬੋਲੋ, ਤਲਾਕ ਕਿਹਨੂੰ ਦਿੰਦਾ ਮਰਦ? ਕਿਹਦੀ ਨੂੰ? ਤੁਸੀਂ ਦੱਸੋ ਨਾ। ਮਰਦ ਤਲਾਕ ਦਿੰਦਾ ਆਪਣੀ ਬੀਵੀ ਨੂੰ। ਜਦੋਂ ਮਰਦ ਨੇ ਆਖਿਆ ਤਲਾਕ ਤਲਾਕ ਤਲਾਕ, ਤਿੰਨ ਦਫਾ ਕਿਹਾ ਨਾ ਇੱਕ ਮੌਕੇ ਤੇ, ਜਦੋਂ ਉਹਨੇ ਪਹਿਲੀ ਦਫਾ ਕਿਹਾ ਤਲਾਕ, ਹਰ ਮਸਲਕ ਦੇ ਮੁਤਾਬਕ ਉਹ ਤਲਾਕ ਹੋ ਗਈ ਹੈ। ਜਦੋਂ ਹਰ ਮਸਲਕ ਦੇ ਮੁਤਾਬਿਕ ਤਲਾਕ ਹੋ ਗਈ, ਹੁਣ ਉਹਦੀ ਬੀਵੀ ਨਹੀਂ ਰਹੀ ਜਦ ਤੱਕ ਰਜੂ ਨਾ ਕਰੇ, ਉਹਦੀ ਬੀਵੀ ਨਹੀਂ, ਕਿਉਂਕਿ ਨਿਕਾਹ ਨੂੰ ਅਰਬੀ ਅੰਦਰ ਕਹਿੰਦੇ ਨੇ ਅਕਦ, ਅਕਦ ਦਾ ਮਾਨੇ ਗੰਢ ਮਾਰਨਾ। ਹੁਣ ਤਲਾਕ ਦਾ ਕੀ ਕੰਮ ਹੈ? ਤਲਾਕ ਦਾ ਕੰਮ ਹੈ ਗੰਢ ਨੂੰ ਆ ਕੇ ਖੋਲ ਦੇਣਾ। ਤਲਾਕ ਨੇ ਆ ਕੇ ਗੰਢ ਨੂੰ ਖੋਲ ਦਿੱਤਾ, ਤਲਾਕ ਨੇ ਆ ਕੇ ਗੰਢ ਨੂੰ ਖੋਲਿਆ, ਨਿਕਾਹ ਦੀ ਗੰਢ ਖੋਲ ਦਿੱਤੀ ਹੈ। ਹੁਣ ਮੇਰਿਆ ਦੋਸਤਾਂ ਤੇ ਵੀਰਾਂ, ਦੁਬਾਰਾ ਗੰਢ ਕਿਵੇਂ ਮੱਜੇਗੀ? ਇਹਦੇ ਤੇ ਗੌਰ ਕਰਨਾ, ਹਰ ਮਸਲਕ ਦੇ ਮੁਤਾਬਿਕ ਉਹ ਤਲਾਕ ਹੋ ਗਈ ਹੈ। ਜਦ ਤੱਕ ਰਜੂ ਕਰੇਗਾ ਨਹੀਂ, ਉਹਦੀ ਬੀਵੀ ਬਣਨੀ ਨਹੀਂ। ਉਹ ਗੰਢ ਜੋੜ, ਗੰਢ ਗੰਢ ਨੂੰ ਦੁਬਾਰਾ ਗੰਢ ਲੈ, ਉਹਨਾਂ ਡੋਰੀਆਂ ਨੂੰ ਦੁਬਾਰਾ ਗੰਢ ਲੈ, ਉਹ ਦੁਬਾਰਾ ਗੰਢੇਗਾ। ਇੱਦਤ ਦੇ ਅੰਦਰ ਸੁਲਾਹ ਹੋਈ ਹੈ, ਤੇਰੀ ਬੀਵੀ ਬਣ ਗਈ ਹੈ, ਤੇ ਜੇ ਸੁਲਾਹ ਕੀਤੀ ਨਹੀਂ ਤੇਰੀ ਬੀਵੀ ਨਹੀਂ, ਤੇ ਦੂਜੀ ਤਲਾਕ ਦੇਣੀ ਹੈ ਬੀਵੀ ਨੂੰ। ਜਦੋਂ ਤੇਰੀ ਬੀਵੀ ਬਣੀ ਨਹੀਂ, ਤਲਾਕ ਦੂਜੀ ਦੇਣਾ ਕਿਹਨੂੰ ਏ? ਮੇਰੇ ਖਿਆਲ ਗੱਲ ਦੀ ਸਮਝ ਨਹੀਂ ਆਈ। ਪਹਿਲੀ ਤਲਾਕ ਦਿੱਤੀ ਹੈ ਮਰਦ ਨੇ ਆਪਣੀ ਬੀਵੀ ਨੂੰ, 100 ਦਫਾ ਕਿਹਾ ਤਲਾਕ, 10 ਦਫਾ ਗਿਆ, 20 ਦਫਾ ਗਿਆ, 3 ਦਫਾ ਕਿਹਾ। ਸੁਣੋ, ਨਿਸਾਈ ਚ ਆਉਂਦਾ ਨਾ, ਇੱਕ ਸਿਹਾਬੀ ਨੇ ਕਿਹਾ ਤਲਾਕ ਤਲਾਕ, ਆਪਨੇ ਫਰਮਾਇਆ ਯੁਲ ਅਬੋ ਬੇ ਕਿਤਾਬ ਅਤੁਲ ਅਬੋ ਬੇ ਕਿਤਾਬ ਇਲਾ, ਅੱਲਾ ਦੀ ਕਿਤਾਬ ਨਾਲ ਖੇਲ ਰਹੇ, ਮਜ਼ਾਕ ਕਰ ਰਹੇ। ਹਾਏ, ਜਿੰਨੀ ਦਫਾ ਕਹਿ ਤਲਾਕ ਇੱਕ ਹੈ। ਹੁਣ ਇੱਕ ਤਲਾਕ ਜਿਸ ਵੇਲੇ ਉਹਨੇ ਦੇ ਦਿੱਤੀ ਹੈ, ਸਾਰੇ ਮਸਲਕਾਂ ਦੇ ਮੁਤਾਬਿਕ ਤਲਾਕ ਹੋ ਗਈ ਹੈ। ਹੁਣ ਜਦੋਂ ਉਹਦਾ ਰਜੂ ਕੀਤਾ ਨਹੀਂ, ਬੀਵੀ ਬਣਾਈ ਨਹੀਂ, ਤੇ ਦੂਜੀ ਤਲਾਕ ਕਿਹਨੂੰ ਦੇ ਰਹੇ? ਦੂਜੀ ਤਲਾਕ ਵਾਸਤੇ ਪਹਿਲੋਂ ਉਹਨੇ ਬੀਵੀ ਬਣਾ, ਸੁਲਾਹ ਹੋ ਗਈ ਇੱਦਤ ਦੇ ਅੰਦਰ, ਜਾਂ ਬਾਅਦ ਵਿੱਚ ਨਿਕਾਹ ਹੋਇਆ, ਹੁਣ ਇਹ ਹੁਣ ਹੋਈ ਆ ਬੀਵੀ ਤੇਰੀ। ਹੁਣ ਇੱਕ ਤਲਾਕ ਤੇ ਇੱਕ ਸੁਲਾਹ,
پھر خدا نخواستہ سال بعد دو سال تو بعد پھر طلاق ہو جاندی ہے، پھر طلاق ہوندی ہے، پھر وہی طریقہ عدت دے اندر بغیر جرمانے ارجانے تے کھانے تو بغیر سنائے عدت گزر گئی ہے تے نکاح ہوئے گا، اے تے ہن دو طلاقاں تے دو سنا ہو گئیاں نے، ہن تیجی مرتبہ جدو طلاق دتی ہن عدت دے اندر بھی سلا نہیں، عدت تو بعد بھی سلا نہیں، ہن وسن دی نیت دے، وسن دی نیت تے اے عورت عدت پوری کر کے وسن دی نیت تے کسے ہور مرد نہ نکاح کرے، ارادہ وسن دا ہوئے، ذرا جنہ بھی دل چ ارادہ اے نہ ہوئے کہ سال بعد طلاق لینی ہے نا، وسن دی نیت تے، وسن دی نیت تے کسے ہور مرد نہ نکاح کر دیئے، ہور مرد نہ نکاح کر لیا، خدا نخواستہ اتفاق ایسا ہویا ہے اوتھو طلاق ہو گئی ہے یا وہ فر فوت ہو گیا ہے، ہن پہلے مرد نہ نکاح کرنا چاہے تے کر سکدی ہے، اینوں لوکی کہندے جے حلالا، حالانکہ حلالا نہیں، یہ وسن دی نیت ہے، جدو نیت ہوے نا مقام دی وہ ہوندا حلالا، جیسا کہ مستدرک حاکم دے وچ آندا ہے حضرت عبداللہ بن عمر رضی اللہ کو تعالیٰ عنہ دے کول سوال کیتا جاندا ہے، حضرت عبداللہ جی اے تے دسو نا، عبداللہ بن عمر تو سوال کیتا جاندا ہے، حضرت عبداللہ جی اے دسو کہ دو سکے برا نے، وڈے برا نے اپنے اپنی بیوی نو تیجی مرتبہ طلاق دے دیتی ہے، ہن اوتھے ہو گئی حرام، عدت پوری ہوئی، چھوٹے برا نے متلقہ بھابی نہ نکاح کر لیا، یعنی پرجائی سی نا پہلے متلقہ سی، وڈے برا نو اے تے پتا چل گیا نے نکاح کر لیا، اے نہیں پتا کہ میرے برا دی نیت کی ہے چھوٹے دی، تے اساں چھوٹے نو پوچھے ہے تو نکاح کر لیا، کہندا میں تے اس واسطے کیتا ہے کہ کچھ وقت تو بعد نو طلاق دے دیاں گا تاکہ میرے برا واسطے حلال ہو جاوے، ہن نیت وچ آ گیا فرق، عبداللہ بن عمر جی دسو او کہندا میں تے حالا وڈے برا نہیں اودی نیت دا پتا، چھوٹے نو چھوٹے نے نیت رکھی ہے کہ میں نو کچھ وقت تو بعد طلاق دینی ہے تاکہ میرے وڈے برا واسطے حلال ہو جائے، عبداللہ بن عمر جی دسو تہاڈا کی فتوی ہے، عبداللہ بن عمر فرماندے نے اے حلالے والے نکاح نو اسی نبی پاک دے زمانے وے نکاح نہیں سا کہندے بلکہ زنا کہنے سا، نکاح حلالا صحابی کہہ رہا زنا ہے، میری بھینوں آپ غور کرو جڑے مسلکاں دے اندر ایسے مسئلے ہون جنہاں فرقیاں چ کہ جنہاں مسئلیاں تے اللہ دی لعنت میرے نبی پان، اور او مسئلے بے غیرتی دے ہون، کیا انہاں فرقیاں وچ رہن تے میرے بھراؤ دسو عقل مندی ہے بھلا، غیرت مند بنو تے غیرت مند غیرت والی شریعت نو منو جڑی غیرت دا سبق دیندی ہے، اس واسطے میرے آ دوستاں تے ویراں میں عرض کر رہا میں اپنی ماواں تے بہناں نوں کہاں گا، میری او ماؤں تے بہنو آؤ اسے مرشد دے پیچھے جڑے مرشد نے آسمانی شریعت ساڈے سامنے پیش کر دیتی ہے، اج لوکاں دے مرشد زمینی شریعتاں انہاں دے سامنے پیش کردے نے، لوکی انہاں تے بڑے خوش نے بڑے ناز تے فخر کردے نے، گئیاں مان فخر وزیراں تے گئیاں دولتاں وراں امیراں تے گئیاں شوب دبازاں پیراں تے، نہیں بننا اینا سہارا اے ساڈا مرشد مدنی پیارا اے، ساڈا مرشد مدنی پیارا اے اودے بنا نہیں گزارا اے، ساڈا فخر بھی او ساڈا مان بھی او، پھر کہو سبحان، ساڈا فخر بھی او ساڈا مان بھی او ساڈا دین بھی او ساڈی آن ساڈا دین بھی او ایمان بھی او ساڈی شان بھی او ساڈی آن بھی او ساڈا مرشد کامل دلارا اے،
ਸਾਡਾ ਮੁਰਸ਼ਿਦ ਮਦਨੀ ਪਿਆਰਾ ਉਹਦੇ ਬਿਨਾ ਨਹੀਂ ਗੁਜ਼ਾਰਾ ਏ ਸਾਨੂੰ ਲਾਂਬੇ ਜਾਣ ਦੀ ਲੋੜ ਨਹੀਂ ਸਾਡੇ ਮੁਰਸ਼ਿਦ ਵਿੱਚ ਕੋਈ ਥੋੜ ਨਹੀਂ ਸਾਨੂੰ ਲਾਂਬੇ ਜਾਣ ਦੀ ਲੋੜ ਨਹੀਂ ਸਾਡੇ ਮੁਰਸ਼ਿਦ ਵਿੱਚ ਕੋਈ ਥੋੜ ਨਹੀਂ ਆਇਆ ਐ ਹੋ ਜਾ ਕੋਈ ਹੋਰ ਨਹੀਂ ਜੇ ਜੇ ਆਇਆ ਤੇ ਇੱਕ ਹੀ ਵਿਖਾ ਦਿਓ ਉਹ ਇੰਨੇ ਜੂ ਲਈ ਫਿਰਦੇ ਹੋ ਲੱਖਾਂ ਦੀ ਤਾਦਾਦ ਮੈਂ ਉਹਦੀ ਬੈਤ ਮੈਂ ਉਹਦੀ ਬੈਤ ਜੇ ਸਾਡੇ ਮੁਰਸ਼ਦ ਅੱਗਾ ਕੋ ਆਇਆ ਤੇ ਇੱਕ ਹੀ ਵਿਖਾ ਦਿਓ ਉਹ ਇੱਕ ਨੂੰ ਹੀ ਆਖੋ ਕਿ ਤੁਹਾਡੇ ਮੁਰਸ਼ਦ ਵਰਗਾ ਵੇਖਿਆ ਜੋ ਕੁਫਰ ਦੇ ਫਤਵੇ ਠੁੱਕਦੇ ਨੇ ਕਹਿੰਦੇ ਸਾਨੂੰ ਲਾਂਬੇ ਜਾਣ ਦੀ ਲੋੜ ਨਹੀਂ ਸਾਡੇ ਮੁਰਸ਼ਿਦ ਵਿੱਚ ਕੋਈ ਥੋੜ ਨਹੀਂ ਆਇਆ ਐ ਹੋ ਜਾ ਕੋਈ ਹੋਰ ਨਹੀਂ ਜਿੰਨੇ ਦੀਨ ਸੁਣਾਇਆ ਸਾਰਾ ਏ ਸਾਡਾ ਮੁਰਸ਼ਿਦ ਮਦਨੀ ਪਿਆਰਾ ਏ ਸਾਡਾ ਮੁਰਸ਼ਿਦ ਮਦਨੀ ਪਿਆਰਾ ਏ ਉਹਦੇ ਬਿਨਾਂ ਨਹੀਂ ਗੁਜ਼ਾਰਾ ਦੱਸ ਕੀ ਰਿਹਾ ਕਿ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਨੇ ਅਸਮਾਨੀ ਸ਼ਰੀਅਤ ਜੋ ਪੇਸ਼ ਕੀਤੀ ਹੈ ਉਹ ਉਹਦੀ ਦਾਵਤ ਦਿੰਦੇ ਨੇ ਤੇ ਅਲੈ ਹਦੀਸ ਪੇ ਦਿੰਦੇ ਨੇ ਆਪਣੀਆਂ ਮਾਵਾਂ ਤੇ ਭੈਣਾਂ ਨੂੰ ਮੈਂ ਬਾਤ ਕਹਿ ਰਿਹਾ ਸਾਂ ਮੇਰੀ ਉਹ ਮਾਂ ਤੇ ਭੈਣੋ ਤੁਸੀਂ ਸਾਰੀਆਂ ਅਲੈ ਹਦੀਸ ਹੋ ਜਾਓ ਕਿ ਤੁਹਾਡੀਆਂ ਇੱਜ਼ਤਾਂ ਦਾ ਰਖਵਾਲਾ ਪਹਿਰੇਦਾਰ ਅਗਰ ਮਸਲਕੇ ਤੇ ਅਲੈ ਹਦੀਸ ਅੱਲਾਹੁ ਅਕਬਰ ਤੁਹਾਨੂੰ ਅਗਰ ਸ਼ਰੀ ਸਹੂਲਤਾਂ ਦੇਣ ਵਾਲਾ ਮਸਲਕੇ ਤੇ ਅਹਲੇ ਹਦੀਸ ਕਿਵੇਂ ਵੇ ਸਹੀ ਮੁਸਲਮ ਵਿੱਚ ਆਂਦਾ ਹੁਣ ਜ਼ਰਾ ਤਵੱਜੋ ਕਰਨੀ ਦੇ ਅੱਜ ਮੇਰੀ ਮੁਸਲਮਾਨ ਭੈਣੇ ਨੇ ਮਾਦਮ ਪੜ੍ਹਦੀ ਹੈ ਦੂਜੇ ਫਿਰਕੇ ਨਾਲ ਉਹਦਾ ਤਾਲੁਕ ਹੈ ਤੀਜੇ ਨਾਲ ਤਾਲੁਕ ਹੈ ਚੌਥੇ ਨਾਲ ਤਾਲੁਕ ਹੈ ਨਮਾਜ਼ ਪੜ੍ਹਦੀ ਹੈ ਨਮਾਜ਼ ਦਾ ਟਾਈਮ ਹੋ ਗਿਆ ਤੇ ਬੱਚਾ ਇਹਦਾ ਬੜਾ ਪਿਆਰ ਹੁੰਦਾ ਇਹਨੂੰ ਬੇਕਰਾਰ ਤੇ ਬੇਚੈਨ ਕਰ ਰਿਹਾ ਹੁਣ ਇੱਧਰ ਨਮਾਜ਼ ਪੜ੍ਹਨ ਲੱਗੀ ਹੈ ਤੇ ਬੱਚਾ ਬੜਾ ਬੇਕਰਾਰ ਕਰ ਰਿਹਾ ਰੋਂਦਾ ਜੇ ਨਮਾਜ਼ ਪੜ੍ਹੇ ਤੇ ਬੱਚਾ ਪੜ੍ਹਨ ਦਿੰਦਾ ਨਹੀਂ ਫੋਨ ਉਠਾਇਆ ਹੈਲੋ ਮੁਫਤੀ ਸਾਹਿਬ ਮੈਂ ਆਪਕੇ ਹੀ ਮਸਲਕ ਕੀ ਹੂੰ ਔਰ ਮੈਂ ਫਲਾਂ ਜਗ੍ਹਾ ਸੇ ਬੋਲ ਰਹੀ ਹੂੰ ਮੇਰਾ ਬੱਚਾ ਬੜਾ ਮਜਬੂਰ ਹੈ ਬੇਕਰਾਰ ਕਰ ਰਿਹਾ ਬੇਚੈਨ ਕਰ ਰਿਹਾ ਅਗਰ ਇਜਾਜ਼ਤ ਹੋ ਤੋ ਮੈਂ ਬੱਚੇ ਕੋ ਗੋਦੀ ਉਠਾ ਕੇ ਨਮਾਜ਼ ਪੜ੍ਹ ਲੂੰ ਅਰੇ ਨਹੀਂ ਅੱਲਾ ਕੀ ਮੰਦੀ ਬੱਚੇ ਕੋ ਉਠਾ ਕੇ ਨਮਾਜ਼ ਅਗਰ ਤੂੰ ਨੇ ਪੜ੍ਹੀ ਯੇ ਤੋ ਹਰਕਤ ਕਸੀਰ ਹੈ ਅਗਰ ਤੂੰ ਨੇ ਹਰਕਤ ਕਸੀਰ ਕੀ ਤੋ ਤੇਰੀ ਨਮਾਜ਼ ਫਾਸਿਦ ਹੋ ਜਾਏਗੀ ਅੱਛਾ ਮੁਫਤੀ ਸਾਹਿਬ ਕਿਆ ਕਰੂੰ ਉਧਰ ਨਮਾਜ਼ ਕਾ ਟਾਈਮ ਹੈ ਅਗਰ ਬੱਚਾ ਇਤਨਾ ਰੋ ਰਿਹਾ ਹੈ ਬੱਚੇ ਕੋ ਬੱਚਾ ਬੇਚੈਨ ਕਰ ਰਿਹਾ ਹੈ ਨਮਾਜ਼ ਨਹੀਂ ਪੜ੍ਹਨੇ ਦੇਤਾ ਮੈਂ ਕੈਸੀ ਨਮਾਜ਼ ਪੜ੍ਹੂੰ ਅਰੇ ਨਹੀਂ ਬੱਚਾ ਉਠਾ ਕੇ ਨਮਾਜ਼ ਨਹੀਂ ਪੜ੍ਹਨਾ ਅੱਛਾ ਔਰ ਨੰਬਰ ਮਿਲਾ ਅਬ ਦੂਸਰੇ ਮਸਲਕ ਕੇ ਮੁਫਤੀ ਸਾਹਿਬ ਜ਼ਰਾ ਬਿਆਨ ਫਰਮਾਏ ਮੈਂ ਵੀ ਅਨਫੀ ਮਸਲਕ ਸੇ ਤਾਲੁਕ ਰੱਖਤੀ ਹੂੰ ਮੈਂ ਵੀ ਫਲਾਂ ਮਸਲਕ ਸੇ ਹੂੰ ਬਿਆਨ ਫਰਮਾਏ ਮੇਰਾ ਬੱਚਾ ਰੋ ਰਿਹਾ ਨਮਾਜ਼ ਕਾ ਟਾਈਮ ਹੈ ਕਿਆ ਕਰੂੰ ਬੱਚੇ ਕੋ ਉਠਾ ਕੇ ਨਮਾਜ਼ ਅਰੇ ਬੀਬੀ ਨਹੀਂ ਅਗਰ ਤੂੰ ਨੇ ਆਪਣੇ ਬੇਟੇ ਕੋ ਉਠਾ ਕੇ ਨਮਾਜ਼ ਪੜ੍ਹੀ ਤੇਰੀ ਨਮਾਜ਼ ਫਾਸਿਦ ਹੋ ਜਾਏਗੀ ਇਹ ਹਰਕਤ ਕਸੀਰ ਹੈ ਅੱਛਾ ਮੁਫਤੀ ਸਾਹਿਬ ਨਾਲ ਗੁਆਂਢਣ ਸੁਣਨ ਡਈ ਸੀ ਉਹਨੇ ਕਿਹਾ ਭੈਣਾ ਆਪਣੇ ਮੁਫਤੀਆਂ ਤੋਂ ਪੁੱਛ ਲਿਆ ਹੀ ਨਾ ਮਸਲਾ ਆ ਸਾਡੇ ਵੀ ਕਿਸੇ ਤਾਲੇ ਬਿਲਮ ਨੂੰ ਨੰਬਰ ਮਿਲਾ ਲੈ ਨੰਬਰ ਮੈਂ ਦੇਣੀ ਆ ਮੌਲਾਨਾ ਅਬਦੁਲ ਵਾਹ ਸਾਹਿਬ ਦਾ ਨੰਬਰ ਮਿਲਾ ਲੈ ਹਾਫਿਜ਼ ਅਬਦੁਲ ਸਲਾਮ ਸਾਹਿਬ ਦਾ ਨੰਬਰ ਮਿਲਾ ਲੈ ਕਾਰੀ ਜ਼ਿਆਉਰ ਰਹਿਮਾਨ ਸਾਹਿਬ ਦਾ ਨੰਬਰ ਮਿਲਾ ਲੈ ਮੌਲਾਨਾ ਸਰਫਰਾਜ਼ ਸਾਹਿਬ ਦਾ ਨੰਬਰ ਮਿਲਾ ਲੈ ਅੱਲਾਹੁ ਅਕਬਰ ਕਿਸੇ ਅਹਲੇ ਹਦੀਸ ਦਾ ਨੰਬਰ ਮਿਲਾ ਤੇਰੇ ਮੁਫਤੀਆਂ ਹਾਲ ਨਹੀਂ ਕੱਢਿਆ ਤੇ ਮੇਰੇ ਇਨਸ਼ਾਅੱਲਾ ਕੱਢਣਗੇ ਆ ਲਿਓ
ਉਹਨੇ ਕਿਹਾ ਚੇਤਰ ਤੇਰੇ ਕਹਿਣਾ ਮੰਨ ਕੇ ਤੇਰੇ ਮੈਂ ਉਲਮਾਇ ਕਿਰਾਮ ਦਾ ਨੰਬਰ ਮਿਲਾਨੀ ਆ। ਅੱਛਾ ਮੌਲਾ ਨੇ ਦੱਸੋ ਨਿਮਾਤ ਦਾ ਟਾਈਮ ਹੋ ਗਿਆ, ਅਗਰ ਬੱਚਾ ਮੇਰਾ ਬੱਚਾ ਰੋਂਦਾ ਜੇ ਬੱਚੇ ਨੂੰ ਖਿਡਾਵਾਂ ਤੇ ਨਮਾਜ਼ ਦਾ ਟਾਈਮ ਜਾ ਰਿਹਾ, ਅਗਰ ਨਿਮਾਜ਼ ਪੜਾਂ ਤੇ ਬੱਚਾ ਬੇਕਰਾ ਕਰਦਾ ਨਿਮਾਜ਼ ਨਹੀਂ ਪੜਨ ਦਿੰਦਾ, ਮੇਰੀ ਤਵੱਜੋ ਹਟਾ ਰਿਹਾ। ਹੁਣ ਆਲਮੇ ਦੀਨ ਕੀ ਕਹਿੰਦਾ ਹੈ, ਆਲਮੇ ਦੀਨ ਅਹਿਲੇ ਦੀ ਸਵਾਮੇ ਦੀਨ ਕੀ ਕਹਿੰਦਾ ਹੈ, ਮੇਰੀ ਇਹ ਮੁਸਲਮਾਨ ਭੈਣੇ ਮੈਂ ਤੈਨੂੰ ਕਿਸੇ ਜ਼ਮੀਨੀ ਸ਼ਰੀਅਤ ਚੋਂ ਫਤਵਾ ਨਹੀਂ ਦਿੰਦਾ, ਮੈਂ ਤੈਨੂੰ ਆਪਣੀ ਰਾਏ ਨਾਲ ਫਤਵਾ ਨਹੀਂ ਦਿੰਦਾ, ਮੇਰੇ ਪੈਗੰਬਰ ਦੀ ਹਦੀਸ ਸਹੀ ਮੁਸਲਮ ਦੇ ਅੰਦਰ, ਮੇਰੇ ਪੈਗੰਬਰ ਨੇ ਆਪਣੀ ਨਿਵਾਸੀ ਹਜ਼ਰਤ ਉਮਾਮਾ ਬਿੰਤੇ ਜ਼ੈਨਬ ਨੂੰ ਆਪਣੇ ਕੰਧਿਆਂ ਤੇ ਉਠਾਇਆ, ਨਿਮਾਜ਼ ਪੜ੍ਹ ਰਹੇ ਨੇ, ਰਕੂ ਦੀ ਵਾਰੀ ਆਈ, ਬੱਚੀ ਨੂੰ ਥੱਲੇ ਉਤਾਰਿਆ, ਰਕੂ ਤੇ ਸਜਦਾ ਕੀਤਾ, ਫਿਰ ਉੱਠੇ, ਫਿਰ ਬੱਚੀ ਨੂੰ ਕੰਧਿਆਂ ਤੇ ਉਠਾਇਆ, ਮੇਰੇ ਪੈਗੰਬਰ ਨੇ ਆਪਣੀ ਨਿਵਾਸੀ ਨੂੰ ਕੰਧਿਆਂ ਤੇ ਉਠਾ ਕੇ ਨਿਮਾਜ਼ ਪੜ੍ਹ ਕੇ ਕਿਆਮਤ ਤੱਕ ਆਉਣ ਵਾਲੀ ਆਪਣੀ ਉਮਤ ਦੀਆਂ ਬੀਬੀਆਂ ਦੇ ਵਾਸਤੇ ਸੁਨਤ ਸੁਨਤ ਸਾਬਤ ਕਰ ਦਿੱਤੀ, ਮੇਰੀ ਉਮਤ ਦੀ ਇਹ ਬੀਬੀਏ ਨਿਮਾਜ਼ ਦਾ ਟਾਈਮ ਹੈ, ਤੇਰਾ ਬੱਚਾ ਰੋ ਰਿਹਾ, ਬੇਕਰਾਰ ਤੇ ਬੇਚੈਨ ਕਰ ਰਿਹਾ, ਬੱਚੇ ਨੂੰ ਚੁੱਕ ਲੈ, ਮੇਰੀ ਸੁਨਤ ਤੇ ਅਮਲ ਕਰ, ਅਸਮਾਨੀ ਸ਼ਰੀਅਤ ਤੇ ਅਮਲ ਕਰ, ਮਸਲਕ ਅਹਿਲੇ ਦੀਨ ਦਾ ਫਤਵਾ ਮੰਨ, ਬੱਚੇ ਨੂੰ ਚੁੱਕ ਲੈ, ਬੱਚਾ ਵੀ ਖਿਡਾਈ ਜਾ, ਨਿਮਾਜ਼ ਵੀ ਅਦਾਈ ਜਾ। ਆਸਮਾਨੀ ਸ਼ਰੀਅਤ, ਬੀਬੀ ਕਹਿੰਦੀ ਹੈ ਮੇਰੀ ਇਹ ਭੈਣੇ ਮੈਂ ਤੇ ਭੁੱਲੀ ਰਹੀ ਹਾਂ, ਸਤਿਆਨਾਸ ਹੋਵੇ ਇਹੋ ਜਿਹੇ ਮੁਫਤੀਆਂ ਦਾ ਉਤਰਿਆਂ ਦਾ ਹੈ, ਦੱਸ ਨਬੀ ਪਾਕ ਦੀ ਸੁਨਤ ਛੱਡ ਕੇ ਮੈਨੂੰ ਕਿਹੜੇ ਪਾਸੇ ਪਾ ਦਿੱਤਾ ਮੁਫਤੀ। ਮੁਫਤੀ ਕਹਿੰਦਾ ਖਬਰਦਾਰ, ਆਪਣਾ ਪੁੱਤਰ ਚੁੱਕ ਕੇ ਨਮਾਜ਼ ਪੜਿਆ, ਨਮਾਜ਼ ਨਹੀਂ ਹੋਣੀ। ਹਾਂ, ਕੁੱਤੇ ਦਾ ਪੁੱਤਰ ਚੁੱਕ ਕੇ ਪੜ੍ਹ ਲਿਆ ਫਿਰ ਹੋ ਜਾਏਗੀ, ਗੱਲ ਦੀ ਸਮਝ ਨਹੀਂ ਆਈ ਤੁਹਾਨੂੰ। ਰੱਦੁਲ ਮੁਖਤਾਰ ਦੀ ਪਹਿਲੀ ਜਿਲਦ, ਇਮਾਮਤ ਦੀ ਫਸਲ ਕੱਢੋ, ਰੱਦੁਲ ਮੁਖਤਾਰ ਪਹਿਲੀ ਜਿਲਦ, ਜੇ ਨਾ ਮਿਲੇ ਤਾਂ ਮੇਰੇ ਕੋਲ ਹੈ ਉਰਦੂ ਤਰਜਮਾ, ਮੈਨੂੰ ਪਤਾ ਇਹਦਾ ਆਇਆ ਕਿ ਨਹੀਂ ਆਇਆ, ਅਰਬੀ ਹੈ ਮੇਰੇ ਕੋਲ। ਰੱਦੁਲ ਮੁਖਤਾਰ ਦੀ ਪਹਿਲੀ ਜਿਲਦ, ਉੱਥੇ ਲਿਖਿਆ ਅਗਰ ਕੁੱਤੇ ਦਾ ਬੱਚਾ ਕਤੂਰਾ, ਜਿਰਵ ਕਤੂਰਾ, ਇਹਨੂੰ ਕੱਛੇ ਮਾਰ ਕੇ ਨਮਾਜ਼ ਪੜ੍ਹ ਲਓ ਤੇ ਹੋ ਜਾਏਗੀ, ਤੇ ਜੇ ਵੱਡਾ ਕੁੱਤਾ ਨੂੰ ਛਿੱਕੀ ਚਾੜ ਲਓ ਕਿਤੇ ਚੱਕੀ ਨਾ ਵੱਡੇ। ਹਾਏ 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 ਹਾਏ, ਇਹ ਜ਼ਮੀਨੀ ਸ਼ਰੀਅਤ ਵਾਲੇ ਫਤਵੇ ਮੇਰੇ ਉਹ ਭਰਾਓ, ਅਜੇ ਵੀ ਤੁਸੀਂ ਦੂਜੇ ਮਸਲਕਾਂ ਵਿੱਚ ਰਹੋ ਤੇ ਤੁਹਾਡੀ ਬਦਨਸੀਬੀ। ਇਹ ਪਤਾ ਲੱਗ ਗਿਆ ਪਾਕ ਹੋ ਗਿਆ ਕੁੱਤਾ ਬਗਲੇ ਜਿਹੜਾ ਮਾਰਨਾ। ਇਸ ਵਾਸਤੇ ਮੇਰਿਆਂ ਦੋਸਤਾਂ ਤੇ ਵੀਰਾਂ, ਮੈਂ ਬਾਤ ਤਰਜ ਕਰ ਰਿਹਾ, ਅਸਮਾਨੀ ਸ਼ਰੀਅਤ ਤੇ ਜ਼ਮੀਨੀ ਸ਼ਰੀਅਤ ਦਾ ਨਖੇੜਾ ਕਰ ਰਿਹਾ। ਦੂਜੇ ਫਿਰਕੇ ਮੰਨਦੇ ਉਹ ਵੀ ਸ਼ਰੀਅਤ ਨੂੰ ਨੇ, ਲੇਕਿਨ ਉਹਨਾਂ ਸ਼ਰੀਅਤ ਚਲਾਈਏ ਜ਼ਮੀਨੀ। ਅਹਿਲੇ ਹਦੀਸ ਨੇ ਦਾਵਤ ਦਿੱਤੀ ਉਹ ਸ਼ਰੀਅਤ ਦੀ ਜਿਹੜੀ ਸ਼ਰੀਅਤ ਅਸਮਾਨੀ। ਸੁਭਾਨ ਅੱਲਾਹ, ਸੁਭਾਨ ਅੱਲਾਹ, ਸੁਭਾਨ ਅੱਲਾਹ, ਅੱਲਾਹੁ ਅਕਬਰ ਅੱਲਾਹ। ਐ ਬਰੇਲਵੀ, ਹਨਫੀਆ, ਸ਼ੀਆ, ਵਹਾਬੀ, ਐ ਮਿਰਜ਼ਾਈ, ਪਰਵੇਜ਼ੀ ਤੇ ਗੁਲਾਬੀ, ਸਾਰੇ ਮੁਸਲਮਾਨ ਸਦਾਮ ਦੇ ਵਿਚਾਰੇ, ਮੁਹੰਮਦ ਦਾ ਕਲਮਾ ਹੀ ਪੜਦੇ ਨੇ ਸਾਰੇ, ਕਿਸੇ ਨਾਲ ਝਗੜਾ ਤੇ ਝਾਂਜਾ ਕੋਈ ਨਹੀਂ, ਕਿਸੇ ਨਾਲ ਪੈਲੀ ਬੰਨਾ ਸਾਂਝਾ ਕੋਈ ਨਹੀਂ, ਵਜਾ ਕੀ ਹੈ ਦੁਨੀਆ ਤੋ ਮੈਨੂੰ ਹੈ ਦੂਰੀ, ਵਹਾਬੀਆਂ ਦੇ ਨਾਲ ਉਲਫਤ ਹੈ ਪੂਰੀ, ਕਿਉਂ ਰੱਖਦਾ ਅਕੀਦਤ ਅਜੀਬੋ ਗਰੀਬਾਂ, ਭਲਾ ਕਿਉਂ ਮੈਂ ਇਹਨਾਂ ਤੇ ਬਹੁਤਾ ਕਰੀਬਾਂ, ਕਿਹੜੀ ਗੱਲੋਂ ਇਹਨਾਂ ਨੂੰ ਹਾਂ ਮੈਂ ਸਲਾਮਦਾ, ਕਿਹੜੀ ਗੱਲੋਂ ਦੁਨੀਆ ਤੋਂ ਅਫਜ਼ਲ ਆਂਦਾ, ਮੁਬਰਾ ਤੇ ਹਰ ਨਕਸੋਂ ਅੱਲਾ ਦੀ ਸਾਤ, ਪਰ ਖੁਦਾ ਦੀ ਕਸਮ ਇਹ ਸੱਚੀ ਬਾਤ, ਮੈਂ ਜਿਸ ਕਦਰ ਇਹਨਾਂ ਨੂੰ ਹੱਕ ਉੱਤੇ ਪਾਇਆ, ਮੈਨੂੰ ਦੂਆ ਫਿਰਕਾ ਨਜ਼ਰ ਕੋਈ ਨੀ ਆਇਆ, ਇਹਨਾਂ ਦੀਨ ਵਿੱਚ ਦਖਲ ਦਿੱਤਾ ਨਿਕਾਈ, ਕੋਈ ਗੱਲ ਨੀ ਕੋਲੋਂ ਵਧਾਈ ਘਟਾਈ, ਆਪਣੇ ਕੋਲੋਂ ਪੱਚੜ ਨੀ ਲਾਂਦੇ, ਕੁਰਾਨੋ ਹਦੀਸੋਂ
ਬਾਹਰ ਨਹੀਂ ਜਾਂਦੇ। ਬਸ ਇਸ ਗੱਲੋਂ ਮੈਨੂੰ ਲੰਘਦੇ ਨੇ ਚੰਗੇ, ਕੁਰਾਨ ਸੁਨਤ ਦੇ ਰੰਗ ਵਿੱਚ ਨੇ ਰੰਗੇ। ਬਸ ਇਸ ਗੱਲੋਂ ਮੈਨੂੰ ਲੱਗਦੇ ਨੇ ਚੰਗੇ, ਕੁਰਾਨ ਸੁਨਤ ਦੇ ਰੰਗ ਵਿੱਚ ਨੇ ਰੰਗੇ। ਮੈਨੂੰ ਇਹਨਾਂ ਦਾ ਹੋਰ ਕੁਝ ਵੀ ਨੀ ਮਿੱਠਾ, ਮੈਂ ਇਸਲਾਮ ਡਿੱਠਾ ਤੇ ਇਹਨਾਂ ਚ ਡਿੱਠਾ, ਮੈਂ ਮਰ ਜਾਂਦੇ ਵੇਖੇ ਕੁਰਾਨ ਉੱਤੇ ਤੇ ਸੋਨੇ ਮੁਹੰਮਦ ਦੇ ਫਰਮਾਨ ਉੱਤੇ। ਹਰ ਗੌਰ ਕਰ ਲਓ ਕਿ ਸਾਰੇ ਫਿਰਕਿਆਂ ਵੱਲ ਗੌਰ ਕਰ ਲਓ, ਕੋਈ ਲੜਾਈ ਲੜਦਾ ਫਿਕਾ ਮਾਲਕੀ ਦੀ ਲੜਾਈ ਲੜਾਈ ਲੜਦਾ ਲੜਦਾ, ਕੋਈ ਫਿਕਾ ਹੰਬਲੀ ਦੀ ਲੜਾਈ ਲੜਦਾ, ਕੋਈ ਫਿਕਾ ਮਾਲਕੀ ਦੀ ਖਾਤਰ ਲੜਦਾ, ਕੋਈ ਫਿਕਾ ਹਨਫੀ ਦੀ ਖਾਤਰ ਲੜਦਾ, ਕੋਈ ਫਿਕਾ ਸ਼ਾਫੀ ਦੀ ਖਾਤਰ ਲੜਦਾ, ਕੋਈ ਸਿਲਸਿਲਾ ਨੌਸ਼ਾਹੀ ਦੀ ਖਾਤਰ ਲੜਦਾ, ਕੋਈ ਸਿਲਸਿਲਾ ਨਕਸ਼ਬੰਦੀ ਦੀ ਖਾਤਰ ਲੜਦਾ, ਕੋਈ ਸਿਲਸਿਲਾ ਚਿਸ਼ਤੀਆ ਦੀ ਖਾਤਰ ਲੜਦਾ, ਕੋਈ ਕਿਸੇ ਪੀਰ ਦੀ ਖਾਤਰ ਲੜਦਾ, ਕੋਈ ਕਿਸੇ ਆਪਣੇ ਮੌਲਵੀ ਦੀ ਖਾਤਰ ਲੜਦਾ। ਅਹਿਲੇ ਹਦੀਸ ਤੁਹਾਨੂੰ ਦੁਨੀਆ ਤੇ ਲੜਦੇ ਨਜ਼ਰ ਆਉਣਗੇ, ਮਰਦੇ ਨਜ਼ਰ ਆਣਗੇ, ਅੱਲਾ ਦੇ ਕੁਰਾਨ ਦੀ ਖਾਤਰ, ਮੁਹੰਮਦ ਦੇ ਫਰਮਾਨ ਦੀ ਖਾਤਰ। ਸੱਲੱਲਾਹੁ ਸੱਲੱਲਾਹੁ, ਆਵਾਜ਼ ਨਹੀਂ ਆਈ, ਸੱਲੱਲਾਹੁ ਅਲੈਹਿ ਵਸੱਲਮ। ਪਿੰਡਾਂ ਵਾਲਿਓ ਤੁਸੀਂ ਵੀ ਐਲ ਹਦੀਸ ਹੋ ਜਾਓ, ਕਿਉਂ? ਪਿੰਡਾਂ ਵਾਲੇ ਕਹਿਣਗੇ ਮੌਲਾ ਨੇ ਇਹਦੀ ਕੀ ਵਧਾ ਕੇ ਸਾਨੂੰ ਨਖੇੜ ਕਿਉਂ ਕਿਉਂ ਆਖਿਆ ਜੇ। ਮੈਂ ਇਸ ਵਾਸਤੇ ਕਹਾਂਗਾ ਪਿੰਡਾਂ ਵਾਲੇ ਉਹ ਦੂਜੇ ਫਿਰਕੇ ਕੀ ਕਹਿੰਦੇ ਨੇ, ਜਿਹੜੇ ਜ਼ਮੀਨੀ ਸ਼ਰੀਅਤ ਦੀ ਦਾਵਾ ਦਿੰਦੇ ਨੇ, ਉਹ ਕਹਿੰਦੇ ਨੇ ਕਿ ਪਿੰਡਾਂ ਦੇ ਜੁਮਾ ਹੁੰਦਾ ਹੀ ਨਹੀਂ, ਈਦ ਵੀ ਨਹੀਂ ਹੁੰਦੀ, ਜੁਮਾ ਵੀ ਨਹੀਂ ਹੁੰਦਾ, ਪਿੰਡਾਂ ਦੇ ਜੁਮਾ ਨਹੀਂ ਹੁੰਦਾ। ਬਲਕਿ ਹੋਰ ਕਹਿੰਦੇ ਨੇ, ਉਹ ਕਹਿੰਦੇ ਨੇ ਸ਼ਹਿਰਾਂ ਵਾਲਿਓ ਕੁਰਬਾਨੀ ਜਿਹੜੀ ਤੁਸੀਂ ਕਰਨੀ ਨਾ ਈਦ ਦੀ ਨਮਾਜ਼ ਪੜ੍ਹ ਕੇ ਕਰਨੀ ਹੈ, ਅਤੇ ਜੇ ਕਿਸੇ ਦਾ ਬਹੁਤਾ ਦਿਲ ਚਾਹੇ ਕਿ ਗੋਸ਼ਤ ਛੇਤੀ ਛੇਤੀ ਖਾਣਾ ਹੈ, ਅਤੇ ਬੱਕਰਾ ਲੱਦੇ ਮੋਟਰਸਾਈਕਲ 'ਤੇ ਲੈ ਜੇ ਕਿਸੇ ਪਿੰਡ ਵਿੱਚ, ਅਤੇ ਉੱਥੋਂ ਸਭਾ ਦੁਬਾ ਕਰਕੇ ਲੈ ਆਏ ਅਤੇ ਲਿਆ ਕੇ ਖਾ ਲਏ। ਇਹ ਕੀ ਗੱਲ, ਇਹ ਪਿੰਡਾਂ ਵਾਲਿਆਂ 'ਤੇ ਈਦ ਨਹੀਂ ਨਾ ਹੈ, ਪਿੰਡਾਂ ਵਾਲਿਆਂ 'ਤੇ ਈਦ ਨਹੀਂ, ਗੱਲ ਤਾਂ ਸ਼ਹਿਰ ਦੀ ਹੈ, ਸ਼ਹਿਰ ਵਾਲਿਆਂ 'ਤੇ ਈਦ ਹੈ। ਉੱਥੇ ਈਦ ਤੋਂ ਪਹਿਲਾਂ ਕੁਰਬਾਨੀ ਕਰਨੀ, ਅਤੇ ਪਿੰਡਾਂ ਵਾਲੇ 'ਤੇ ਈਦ ਹੈ ਹੀ ਨਹੀਂ। ਇੰਝ ਲੱਗਦਾ ਜਿਵੇਂ ਪਿੰਡਾਂ ਵਾਲੇ ਮੁਸਲਮਾਨ ਹੀ ਸਮਝਣ ਡੇ, ਵਾਹ ਚੰਗੇ ਫਿਰਕੇ ਹੋ। ਲੋ ਬਾਤਰਾ ਤਵੱਜੋ ਫਰਮਾਉਂਦੇ ਆਇਆ, ਜੇ ਉਹਨਾਂ ਨੇ ਕਹਿ ਦਿੱਤਾ ਪਿੰਡਾਂ ਦੇ ਅੰਦਰ ਜੁਮਾ ਨਹੀਂ, ਪਿੰਡਾਂ ਵਿੱਚ ਈਦ ਨਹੀਂ, ਈਦ ਤੇ ਜੁਮਾ ਉੱਥੇ ਹੋਏਗਾ ਜਿੱਥੇ ਕੋ ਥਾਣਾ ਕਚਹਿਰੀ ਹੈ, ਬਾਜ਼ਾਰ ਤੇ ਮੰਡੀਆਂ ਨੇ, ਸਿਰਫ ਉੱਥੇ ਜੁਮਾ ਹੋਏਗਾ, ਸਿਰਫ ਉੱਥੇ ਮੋੜ ਖੁੰਡੇ ਜੁਮਾ ਹੋਏਗਾ, ਇੱਥੇ ਨਹੀਂ ਹੋਣਾ, ਇੱਥੇ ਨਹੀਂ ਉੱਥੇ ਸਿਰਫ ਹੋਏਗਾ। ਅਹਿਲੇ ਹਦੀਸਾਂ ਨੇ ਅਸਮਾਨੀ ਸ਼ਰੀਅਤ ਪੇਸ਼ ਕਰ ਦਿੱਤੀ ਹੈ, ਮੇਰੇ ਪੈਗੰਬਰ ਸੱਲੱਲਾਹੁ ਅਲੈਹਿ ਵਸੱਲਮ ਜਦੋਂ ਹਿਜਰਤ ਕਰਕੇ ਗਏ ਨੇ, ਮੇਰੇ ਪੈਗੰਬਰ ਕੋਬਾ ਤੋਂ ਚੱਲੇ ਰਸਤੇ ਅੰਦਰ ਪਿੰਡ ਆਇਆ, ਉੱਥੇ ਆਕਾ ਨੇ ਜੁਮਾ ਪੜਾਇਆ, ਫਿਰ ਮੇਰੇ ਪੈਗੰਬਰ ਕੋਲ ਵਫਦ ਆਇਆ, ਉਹ ਵੀ ਇੱਕ ਬਸਤੀ ਚੋਂ ਵਫਦ ਆ, ਬਹਿਰੈਨ ਦੇ ਇਲਾਕੇ ਚੋਂ ਆਇਆ, ਬਹਿਰੀਨ ਚੋਂ। ਨਬੀ ਪਾਕ ਅਲੈਹਿਸਲਾਮ ਤੋਂ ਪੁੱਛਦੇ ਨੇ ਆਕਾ ਪਿੰਡ ਵਿੱਚ ਜੁਮਾ ਪੜੀਏ, ਮੇਰੇ ਪੈਗੰਬਰ ਨੇ ਇਜਾਜ਼ਤਾਂ ਦੇ ਦਿੱਤੀਆਂ। ਹੁਣ ਬਾਤ ਕੀ ਕਰਨਾ ਚਾਹੁੰਦਾ ਕਿ ਉਹਨਾਂ ਫਿਰਕਿਆਂ ਜਿਹੜੇ ਜ਼ਮੀਨੀ ਸ਼ਰੀਅਤ ਦੀ ਦਾਅ ਦਿੰਦੇ ਨੇ, ਉਹ ਕਹਿੰਦੇ ਨੇ ਪਿੰਡਾਂ ਵਿੱਚ ਜੁਮਾ ਜਾਇਜ਼ ਨਹੀਂ, ਪਿੰਡਾਂ ਵਿੱਚ ਈਦ ਜਾਇਜ਼ ਨਹੀਂ। ਲੇਕਿਨ ਅਹਿਲੇ ਹਦੀਸ ਜਿਹੜੇ ਅਸਮਾਨੀ ਸ਼ਰੀਅਤ ਦੀ ਦਾਵਤ ਦਿੰਦੇ ਨੇ, ਇਹ ਦਲੀਲ ਦੇ ਨਾਲ ਕਹਿੰਦੇ ਨੇ ਕਿ ਪਿੰਡਾਂ ਦੇ ਅੰਦਰ ਵੀ ਮੋਮਨ ਵਸਦੇ ਨੇ, ਪਿੰਡਾਂ ਦੇ ਅੰਦਰ ਵੀ ਮੁਸਲਮਾਨ ਵਸਦੇ ਨੇ, ਇਹਨਾਂ 'ਤੇ ਵੀ ਜੁਮਾ ਫਰਜ਼ ਹੈ, ਇਹਨਾਂ 'ਤੇ ਵੀ ਈਦ ਦੀਆਂ ਨਮਾਜ਼ਾਂ ਫਰਜ਼ ਨੇ, ਇਹ ਵੀ ਪਿੰਡਾਂ ਦੇ ਅੰਦਰ ਅਦਾ ਕਰਨ ਜਿਵੇਂ ਮੇਰੇ ਪੈਗੰਬਰ ਨੇ ਅਦਾ ਕੀਤੀ, ਨਬੀ ਦੇ ਸਿਹਾਬੀਆਂ ਅਦਾ ਕੀਤੀ, ਅੱਜ ਭਾਬੀ ਵੀ ਅਦਾ ਕਰਨਗੇ। ਆ ਜੇ ਫਰਕ ਅਸਮਾਨੀ ਸ਼ਰੀਅਤ ਦਾ, ਅਸਮਾਨੀ ਸ਼ਰੀਅਤ ਦਾ, ਦੂਸਰੇ ਫਿਰਕੇ ਚੱਲੇ ਜ਼ਮੀਨੀ ਸ਼ਰੀਅਤ ਤੇ, ਆਸਮਾਨੀ ਸ਼ਰੀਅਤ ਤੇ ਚੱਲਿਆ ਤੇ ਅਹਿਲੇ ਹਦੀਸ ਮਸਲਕ ਚੱਲਿਆ, ਅਹਿਲੇ ਹਦੀਸ ਮਸਲਕ ਦੀ ਗੱਲ ਕਰ ਰਿਹਾ। ਫਿਰ ਮੈਂ ਕਿਆ ਕਰਨਾ, ਕਰ ਸ਼ੁਕਰ ਖੁਦਾ ਦਾ ਲੋਗੋ ਜਿਹਨੇ ਸਾਡਾ ਨਸੀਬ ਜਗਾਇਆ, ਏ ਸਾਨੂੰ ਸਿੱਧੇ ਰਸਤੇ ਪਾ ਕੇ ਅਹਿਲੇ ਹਦੀਸ ਬਣਾਇਆ ਏ। ਫਿਰ ਕਹੋ ਇੱਕ ਦਫਾ, ਫਿਰ ਕਹੋ
ਕਰ ਸ਼ੁਕਰ ਖੁਦਾ ਦਾ ਲੋਗੋ ਜਿਹਨੇ ਸਾਡਾ ਨਸੀਬ ਜਗਾਇਆ ਏ ਸਾਨੂੰ ਸਿੱਧੇ ਰਸਤੇ ਪਾ ਕੇ ਅਹਿਲ ਹਦੀਸ ਬਣਾਇਆ ਏ ਜੇ ਫਜ਼ਲ ਖੁਦਾ ਨਾ ਕਰਦਾ ਅਸਾਂ ਸ਼ਿਰਕ ਹੀ ਕਰਦੇ ਆ ਰਹਿਣਾ ਸੀ ਪੱਕੀ ਕਬਰਾਂ ਸ਼ਜਰਾਂ ਕੋਲੋ ਹਰ ਦਮ ਡਰਦੇ ਆ ਰਹਿਣਾ ਸੀ ਵਿੱਚ ਸ਼ਿਰਕ ਹਨੇਰੇ ਵੜ ਕੇ ਐਵੇਂ ਦੋ ਦੁਖੀ ਬਣਦੇ ਆ ਰਹਿਣਾ ਸੀ ਕੜ ਸ਼ਿਰਕ ਦੇ ਵਿੱਚੋਂ ਮੌਲਾ ਸਾਨੂੰ ਰਾਤ ਹੀ ਦਿਖਾਇਆ ਏ ਕਰ ਸ਼ੁਕਰ ਖੁਦਾ ਦਾ ਲੋਗੋ ਜਿਹਨੇ ਸਾਡਾ ਨਸੀਬ ਜਗਾਇਆ ਏ ਸਾਨੂੰ ਸਿੱਧੇ ਰਸਤੇ ਪਾ ਕੇ ਅਹਿਲ ਹਦੀਸ ਬਣਾਇਆ ਏ ਅੱਲਾ ਤੇਰਾ ਸ਼ੁਕਰ ਤੇਰਾ ਇਹਸਾਨ ਸਾਨੂੰ ਇਹ ਮਸਲਕ ਦਿੱਤਾ ਈ ਸ਼ਊਰ ਵਾਲਾ ਨਹੀਂ ਤੇ ਅਸਾਂ ਵੀ ਫੁੱਟਪਾਥ ਉੱਤੇ ਬੈਠਿਆਂ ਨੂੰ ਹੱਥ ਵਿਖਾਉਂਦਿਆਂ ਫਿਰਨਾ ਸੀ ਬਜ਼ੁਰਗੋ ਵੇਖਿਆ ਜੇ ਮੇਰੀ ਡਿੰਗੀ ਲਕੀਰ ਕਿੱਧਰ ਜਾ ਰਹੀ ਹੈ ਅੱਲਾ ਫੁੱਟਪਾਥ ਇੱਕ ਬੈਠਾ ਪਾਣ ਖਾਈ ਜਾਂਦਾ ਪਛਕਾਰੀਆਂ ਮਾਈ ਜਾਂਦਾ ਬੋਲ ਲਿਖ ਕੇ ਲਾ ਜੋ ਚਾਹੋ ਸੋ ਪੁੱਛੋ ਦਿਲ ਕੀ ਬਾਤ ਬਤਾਏਂਗੇ ਸੜਕ ਸਾਥੀ ਮਾਸ਼ਾਅੱਲਾ ਕੱਦੋ ਦਾ ਵਾਹ ਵਾ ਤੇ ਹੈ ਬੜਾ ਦੀਵਾਨਾ ਮਸਲਕ ਦਾ ਕਹਿੰਦਾ ਯਾਰ ਜਦੋਂ ਮੈਂ ਬੋਰਡ ਪੜ੍ਹਿਆ ਨਾ ਮੈਂ ਓਟੇਸ਼ਨ ਦੇ ਕੋਲ ਜਾ ਰਿਹਾ ਹਾਂ ਜਦੋਂ ਮੈਂ ਬੋਰਡ ਪੜ੍ਹਿਆ ਤੇ ਮੈਂ ਕਹਿ ਲਿਆ ਵੀ ਇਹ ਕੀ ਗੱਲ ਦਿਲ ਦੀਆਂ ਇਹ ਪੁੱਛਦਾ ਦਿਲ ਦੀਆਂ ਪੁੱਛੇ ਨਾ ਤੇ ਅੱਲਾ ਅੱਲਾ ਨੂੰ ਪਤਾ ਕੀ ਕਿਸੇ ਦੇ ਦਿਲ 'ਚ ਕਹਿੰਦਾ ਮੈਨੂੰ ਸੁੱਝਿਆ ਕੋਈ ਰਮਾਂ ਨੂੰ ਕੁੱਟਣ ਲੱਗ ਪਿਆ ਵਾਹ ਵਾਹ ਫੈਂਡੀ ਲਾਈ ਲੋਕ ਇਕੱਠੇ ਹੋਏ ਉਹ ਹੋਇਆ ਕੀ ਆ ਹੋਇਆ ਕੀ ਆ ਉਹ ਆਖਿਆ ਮੈਨੂੰ ਨਹੀਂ ਪਤਾ ਇਹਨੂੰ ਪੁੱਛੋ ਉਹਨਾਂ ਪੁੱਛਿਆ ਉਹ ਕੀ ਮੁਝੇ ਕਿਆ ਪਤਾ ਮੈਂ ਤਾਂ ਬੈਠਾ ਰੋਜ਼ੀ ਕਮਾ ਰਹਾ ਸੂਫੀ ਨਾ ਕੇ ਮੇਰੀ ਪਟਾਈ ਕਰਦੀ ਇਸੇ ਪੁੱਛੋ ਕਹਿੰਦਾ ਮਾਸ਼ਾਅੱਲਾ ਇੱਕੋ ਤੌਣੀ ਨਾਲ ਬੜਾ ਫਰਕ ਪੈ ਗਿਆ ਅੱਗੇ ਲਿਖ ਕੇ ਲਾਇਆ ਕਹਿੰਦਾ ਮੁਝਸੇ ਪੁੱਛੋ ਹੁਣ ਕਹਿੰਦਾ ਇਸੇ ਪੁੱਛੋ ਕਹਿੰਦਾ ਮਾਸ਼ਾਅੱਲਾ ਬੜਾ ਫਰਕ ਪੈ ਗਿਆ ਇੱਕੋ ਤੌਣੀ ਨਾਲ ਪਰ ਸੂਫੀ ਮਜ਼ਾਕ ਨਾ ਕਰੋ ਕਿਉਂ ਮਾਰਿਆ ਜੀ ਹੈ ਜੀ ਇਹਨੇ ਆਪ ਮਾਰ ਖਾਧੀ ਹੈ ਦਿਲ ਕੀ ਬਾਤ ਬਤਾਏਂਗੇ ਇਹ ਦਿਲ ਦੀਆਂ ਬੁੱਝਦਾ ਇਹਨੂੰ ਨੀ ਪਤਾ ਭਾਬੀ ਆਉਣ ਡਿਆ ਮੈਨੂੰ ਮਾਰੇਗਾ ਸਾਈਡ ਤੇ ਹੋ ਜਾਂਦਾ ਹੈ ਬੈਠਾ ਰਹਿ ਮੈਂ ਗੁੜ ਕੱਢਿਆ ਅੱਲਾ ਤੇਰਾ ਸ਼ੁਕਰ ਹੈ ਸਾਨੂੰ ਇਹੋ ਜਿਹੇ ਖਰਾਫਾਤ ਤੋਂ ਬਚਾਇਆ ਫਿਰ ਮੁਰਸ਼ਦ ਦਿੱਤਾ ਐਸਾ ਜਿਹਦੀ ਮਿਲਦੀ ਕੋਈ ਮਿਸਾਲ ਨਹੀਂ ਫਿਰ ਮੁਰਸ਼ਦ ਦਿੱਤਾ ਐਸਾ ਜਿਹਦੀ ਮਿਲਦੀ ਕੋਈ ਮਿਸਾਲ ਨਹੀਂ ਬੜੇ ਰੁਤਬੇ ਪਾਏ ਕਈਆਂ ਕੋਈ ਜੰਮਿਆ ਐਸਾ ਲਾਲ ਨਹੀਂ ਸੁਣੇ ਨਬੀ ਮੁਹੰਮਦ ਜੈਸਾ ਸੱਲਾ ਰਸੂਲ ਕਿਸੇ ਰੁਤਬਾ ਪਾਇਆ ਕਮਾਲ ਨਹੀਂ ਸਭ ਪੀਰਾਂ ਕੋਲੋਂ ਬਚਾ ਕੇ ਸਾਨੂੰ ਇਹਦਾ ਮੁਰੀਦ ਬਣਾਇਆ ਏ ਕਰ ਸ਼ੁਕਰ ਖੁਦਾ ਦਾ ਲੋਗੋ ਜਿਹਨੇ ਸਾਡਾ ਨਸੀਬ ਜਗਾਇਆ ਏ ਸਾਨੂੰ ਸਿੱਧੇ ਰਸਤੇ ਪਾ ਕੇ ਅਹਿਲ ਹਦੀਸ ਬਣਾਇਆ ਏ ਅੱਲਾ ਤੇਰਾ ਸ਼ੁਕਰ ਤੇਰਾ ਇਹਸਾਨ ਤੂੰ ਸਾਨੂੰ ਐਸਾ ਮਸਲਕ ਦਿੱਤਾ ਈ ਜਿਹਦੇ ਅੰਦਰ ਕੋਈ ਕਮੀ ਨਹੀਂ ਕੋਈ ਕਮਜ਼ੋਰੀ ਨਹੀਂ ਬਾਤ ਕਰ ਰਿਹਾ ਕਿਹੜਾ ਮਸਲਕ ਇਦਾਂ ਬੇਵਮਾ ਹੁਣ ਸੇ ਲਾਏ ਲਈ ਕੁਮ ਰੱਬੇ ਕੁਮ ਰੱਬੋ ਨਾਲ ਅਮੀਰ ਫਰਮਾਉਂਦੇ ਨੇ ਜਿਹੜੀ ਸ਼ਰੀਅਤ ਤੁਹਾਡੇ ਅਸਮਾਨਾਂ ਤੋਂ ਤੁਹਾਡੇ ਅੱਲਾ ਦੇ ਵੱਲੋਂ ਆਈ ਹੈ ਉਹਦੇ ਤੇ ਚੱਲੋ ਕਾਮਯਾਬੀ ਇਹਦੇ ਅੰਦਰ ਇਹਦੇ ਅੰਦਰ ਹੀ ਫਲਾਹੋ ਕਾਮ ਫਲਾਹੋ ਨਜਾਤ ਤੇ ਕਾਮਯਾਬੀ ਹੈ ਅੱਲਾ ਮੈਨੂੰ ਤੁਹਾਨੂੰ ਸਾਰਿਆਂ ਨੂੰ ਆਸਮਾਨੀ ਸ਼ਰੀਅਤ ਨੂੰ ਅਪਣਾਉਣ ਦੀ ਸਮਝਣ ਦੀ ਅਮਲ ਦੀ ਤੋਫੀਕ ਅਤਾ ਫਰਮਾਏ ਅੱਲਾਹੁ ਰਹਿਮਾਨ ਕਾਰੀ ਜ਼ਿਆਉਰ ਰਹਿਮਾਨ ਸਾਹਿਬ ਇਹਨਾਂ ਦੇ ਰਫਾਕਾ ਸਾਥੀ ਅੱਲਾ ਇਹਨਾਂ ਸਾਰਿਆਂ ਦੀ ਮਿਹਨਤ ਕਾਵਿਸ਼ ਆਪਣੀ ਬਾਰਗਾਹ 'ਚ ਕਬੂਲ ਫਰਮਾਏ ਜਿੱਥੋਂ ਜਿੱਥੋਂ ਦੋਸਤ ਅਹਿਬਾਬ ਆਏ ਨੇ ਕੋਟ ਡੋਗਰਾ ਤੋਂ ਖਾਨਪੁਰ ਤੋਂ ਛੇ ਚੱਕ ਤੋਂ ਹੋਰ ਜਿੱਥੋਂ ਜਿੱਥੋਂ ਵੀਰ ਸਾਥੀ ਆਏ ਨੇ ਅੱਲਾ ਇਹਨਾਂ ਸਾਰਿਆਂ ਦਾ ਆਉਣਾ ਕਬੂਲ ਫਰਮਾ ਜਿਹੜੇ ਬਾਹਰ ਦੇ ਆਏ ਨੇ ਪਿੰਡਾਂ 'ਚੋਂ ਵਿਚਾਰੇ ਬੈਠੇ ਰਹੇ ਨੇ ਮੁਕਾਮੀ ਇੱਕਰ ਜਾ ਕੇ ਰੋਟੀ ਦੀ ਝੁੱਟੀ ਲਾ ਵੀ ਆਏ ਨੇ ਯਾ ਅੱਲਾ ਮੁਕਾਮੀਆਂ ਦਾ ਬਹਿਣਾ ਵੀ ਕਬੂਲ ਫਰਮਾ ਦੂਜੀਆਂ ਪਿੰਡਾਂ 'ਚੋਂ ਆਉਣ ਵਾਲਿਆਂ ਦਾ ਆਉਣਾ ਵੀ ਕਬੂਲ ਫਰਮਾ ਅੱਲਾਹੁ ਰਹਿਮਾਨ ਸਾਨੂੰ ਸਾਰਿਆਂ ਨੂੰ ਹੱਕ ਦੇ ਚੱਲਣ ਦੀ ਤੋਫੀਕ ਅਤਾ ਫਰਮਾ ਮੇਰੇ ਬਿਆਨ ਦੇ ਕਿਸੇ ਮਸਲੇ 'ਤੇ ਕਿਸੇ ਜੁਮਲੇ 'ਤੇ ਕੋਈ ਇਤਰਾਜ਼ ਕਿਸੇ ਭਾਈ ਨੂੰ ਹੋਵੇ ਖੁੱਲ੍ਹੇ ਦਿਲ ਸਵਾਲ ਕਰੋ ਮੇਰੇ ਬਿਆਨ ਦੇ ਕਿਸੇ ਹਵਾਲੇ 'ਤੇ ਜੁਮਲੇ 'ਤੇ ਕੋਈ ਇਤਰਾਜ਼ ਹੋਵੇ
کھلے دل سوال کرو. اگر نماز عورت پڑھ رہی ہے تو کیا بچہ روندا ہوگا دودھ پلا سکتے ہیں؟ اونوں گودی چک لوے تے ہلارا دیندی جائے پھر چپ کر جائے گا. تے جے نہ کرے تو دودھ بھی پلا سکتی ہے. کیوں؟ کہ نبی پاک علیہ السلام دی حدیث تو ثابت ہے. کی ثابت ہے؟ کہ جائز حرکت ضروری اگر نماز دے دوران نہیں کرنی پی جائے تے جائز ہے. کیوں؟ نبی علیہ السلام نے فرمایا نماز پڑھ دے ہو پے اگے بچھو آ گیا پونڈ آ گیا, فرمایا نماز دی ہاتھ پہ مار بھی لو تہاڈی نماز ٹوٹے گی. ہن ہاتھ پیر ہی لے لے کے نہیں تو بھی ہاتھ پیر ہلا کے بی نے دودھ پلانا پلا لے. بہتر ہے کہ ہلارا لوڑا دے کے نماز پڑھ لوے تھوڑا تھوڑا چپ ہو جائے گا تاکہ وہ خیال جڑا نا زیادہ وہ توجہ خوشو خدو نہ ٹوٹے خوشو خدو قائم رہے. یہ بھی سوال ہے جی کہ بچہ اگر عورت نے باوضو ہوئے تو بچے نے دھونا پی جائے کہ عورت کا وضو قائم رہ جائے؟ بس وہ یہ جی اگر بچہ بچپن دی حالت روٹی نہیں کھا رہا وہی بچوں کمائے گا. جڑا نبی علیہ السلام نے فرمایا نا بچہ پیشاب کر دے تو چھٹے مارو. میں وہی لگا اسی حدیث تو استدلال کران گے نا کہ ہاتھ اگر لگ گیا تو ہاتھ دھو لے وضو نہیں وہ ٹوٹے گا. ہاتھ دھو لے وضو نہیں ٹوٹے گا. نابالغ بچہ نا نابالغ بچے دا پیشاب جڑا نا وہ حکم یہ کہ چھٹے مار لے. وہ پوٹی جڑی ہے پیشاب تو زیادہ پلیت نہیں نا ہوں. ہاں جی چھٹا مار لو بچے دا پیشاب اگر پی گیا نا کپڑے دے چھٹا مار لو. نہیں وضو نہیں ٹوٹے گا. نماز قصر دے بارے سوال آیا ہے. صحیح مسلم دے اندر تین میل یا تین فرسک دے لفظ نے. تین میل چونکہ غیر یقینی ہے اور تین فرسک جڑے نے یقینی ہے. ایک فرسک دے تین میل ہوندے نے تے میل ادھر دے نہیں میل ہاشمی عربی ادھر کدی چلتے ہوں سن انہوں کہنے ہوں سن کو اوڑا کو سی نا اصل عربی میل سی جڑا نبی علیہ السلام دے زمانے تو چلتا آ رہا عرب دا میل. برطانوی نظام آیا انہوں نے اس ایک میل دا بنایا ڈیڑھ میل. امریکی سسٹم آیا انہاں کلو میٹر اور چھوٹے بناتے پہ تین دو میلان دے تقریباً تین کلو میٹر. میں تقریباً دا لفظ بولیا تھوڑا بہت فرق ہے. ہاں جی اس واسطے یہ جب ونڈ اِسی کڈاں گے نا جی تو انگریزی میلان دا حساب لانا جی پھر 13.5 میل کلو میٹر دا حساب لانا جی تو تقریباً 20 کلو میٹر سفر دے ارادے تے گھروں نکل پے ہوا تے پنڈ دی عادت لنگھی ہے تو دوگانہ شروع ہو گیا ہے. لیکن یہ تھوڑا سفر 20 کلو میٹر ہے اگر اس تو تھوڑا بھائی بند ہے بھائی بند ہے. انہوں نے لکھا فاروق سارم صاحب نے بھائی لکھا بھائی کلو میٹر. بہرحال میں اس سے واسطے لفظ تقریباً بولیا سی نا چونکہ مولانا دا تجربہ اتنے بعد زیادہ بھائی ہے. میں تو جڑا ایک دن ونڈ کڈی سی نا تقریباً 25 کلو میٹر اے موبائل دے اندر نا انہوں نے ایک فنکشن ایسا دیتا ہے جہدے وچ چیزاں نکل آدی میلوں کے کلو میٹر بناؤ کلو میٹر میل میل بنائے سن کلو میٹر 25 کلو میٹر سفر بنیا سی غالباً. چلو بہرحال انہیں سفر دے ارادے تے تسی اپنے پنڈ دی حدود لنگے ہو تہاڈا دکانہ شروع اگر اس تو کٹ سفر ہے پھر دکانہ نہیں. نبی علیہ السلام مدینے جو گئے سن مدینے گئے سن مدینے گئے سن نبی پاک ہاں مدینے گئے سن. سفر سفر کی جڑی کثرت نماز رہ جاتی ساڈی وہ جو گھر پہنچی تے پوری پڑھنی یا کثرت والی نماز پڑھنی؟ او جڑی حدیث ہوندی ہے نا کہ جیڑی نماز او دی فوت ہو جاوے او ادا کرے. اس حدیث نو سامنے رکھ کے علماء کرام نے ایہو ہی تو استدلال کیتا ہے اگر او دی سفر دی نماز سفری رہ گئی ہے گھر آ گیا مثلا زور دی نماز سفر چ تے گھر آیا اثر تو بعد او ہن گھر آ کے بھی زور دیاں دو رکعتاں ہی پڑھے گا. ناخن پالش دے بارے بیبیاں واسطے سوال آیا بڑا اچھا گل ہے جس میری بھن نے رکا بھیجیا ہے اللہ میری بھن نو ایمان دی دولت نہ ہور مالا مال کرے. ناخن پالش یہ اپنا جسم ہے. ناخن پالش دا اپنا وجود ہے جسم ہے.
ਜਦੋਂ ਨਾਖਰ 'ਤੇ ਲਗਾਈ ਜਾਂਦੀ ਹੈ ਉਹ ਜਿਹੜਾ ਨਾਖਰ ਪਾਲਿਸ਼ ਦਾ ਜਿਸਮ ਹੈ ਉਹਨੂੰ ਪਾਣੀ ਨੂੰ ਥੱਲੇ ਨਾਖਨ ਤੱਕ ਨਹੀਂ ਜਾਣ ਦਿੰਦਾ, ਉਹਨੂੰ ਤਰ ਨਹੀਂ ਹੋਣ ਦਿੰਦਾ। ਲਿਹਾਜ਼ਾ ਜਿਹੜੀ ਬੀਬੀ ਨਾਖਨ ਪਾਲਿਸ਼ ਲਗਾਉਂਦੀ ਹੈ ਉਹ ਜੁਨਬੀ ਹਾਲਤ ਜੁਨਬ 'ਚ ਹੀ ਰਹਿੰਦੀ ਹੈ, ਉਹਦਾ ਜੁਨਬ ਤਹਾਰਤ ਨਹੀਂ ਉਹਨੂੰ ਮਿਲਦੀ। ਹਾਂਜੀ, ਅਬਦੁੱਲਾ ਰੋਪੀ ਰਹਿਮਤ ਉੱਲਾਹ ਦਾ ਫਤਵਾ ਹੈ, ਮੈਂ ਤਵਾ ਰਹਿੰਦੀ ਸੀ ਕਿ ਜਿਹੜੀ ਔਰਤ ਨਾਖਨ ਪਾਲਿਸ਼ ਲਾਵੇਗੀ ਉਹ ਜਨਾਬ ਉਹਦੀ ਨਮਾਜ਼ ਵੀ ਹੋਏਗੀ, ਉਹਦਾ ਵੁਜ਼ੂ ਵੀ ਹੋਵੇਗਾ ਔਰ ਉਹਦੀ ਨਮਾਜ਼ ਵੀ। ਬਜ਼ੁਰਗ ਫਰਮਾ ਰਹੇ ਨੇ ਕਿ ਹਾਫਿਜ਼ ਅਬਦੁੱਲਾ ਰੋਪੜੀ ਸਾਹਿਬ ਦਾ ਫਤਵਾ ਹੈ ਕਿ ਜਿਹੜੀ ਬੀਬੀ ਨਾਖਨ ਪਾਲਿਸ਼ ਲਾ ਲਏਗੀ ਉਹਦਾ ਵੁਜ਼ੂ ਵੀ ਹੋ ਜਾਏਗਾ, ਨਮਾਜ਼ ਵੀ ਹੋ ਜਾਏਗੀ। ਹਜ਼ਰਤ ਹਾਫਿਜ਼ ਸਾਹਿਬ ਦਾ ਇਹ ਫਤਵਾ ਮੈਂ ਤਾਂ ਨਹੀਂ ਪੜ੍ਹਿਆ, ਚਲੋ ਇੱਥੇ ਗੌਰ ਕਰ ਲਾਂਗੇ ਇੱਕ ਗੱਲ ਕਿ ਉਹਨਾਂ ਦਲੀਲ ਕੀ ਪੇਸ਼ ਕੀਤੀ ਹੈ। ਸਾਨੂੰ ਤਾਂ ਪਤਾ ਨਬੀ ਅਲੈਹਿਸਲਾਮ ਨੇ ਫਰਮਾਇਆ ਵੁਜ਼ੂ ਕਰਦੇ ਹਾਂ ਵੁਜ਼ੂ ਵਾਲੇ ਆਜ਼ਾਦ ਅਗਰ ਕੋਈ ਜਗ੍ਹਾ ਖੁਸ਼ਕ ਰਹਿ ਜਾਵੇ ਤਾਂ ਨਮਾਜ਼ ਨਹੀਂ, ਬਲਕਿ ਨਬੀ ਪਾਕ ਨੇ ਵਾਈ ਬਿਆਨ ਫਰਮਾਈ ਜਹਨਮ ਵਿੱਚ ਸੜਨ ਦੀ। ਇਸ ਮੈਂ ਕਰਜ਼ ਕਰਨਾ ਅਗਰ ਤਾਂ ਰੋਪੜੀ ਸਾਹਿਬ ਨੇ ਦਿੱਤੀ ਹੈ ਦਲੀਲ ਆਮੰਨਾ ਵਸਦਕਨਾ, ਅਗਰ ਰੋਪੜੀ ਸਾਹਿਬ ਨੇ ਦਲੀਲ ਨਹੀਂ ਦਿੱਤੀ ਕੋਈ ਫਿਰ ਰੋਪੜੀ ਸਾਹਿਬ ਦਾ ਫਤਵਾ ਸਾਡੇ ਵਾਸਤੇ ਹੁਜਤ ਅਤੇ ਦਲੀਲ। ਜੀ ਨਹੀਂ ਜੀ, ਮੈਂ ਤੁਹਾਡਾ ਇਖਤਲਾਫ ਕਰਾਂਗਾ ਜੀ। ਇਹ ਸਵਾਲ ਬੜਾ ਅਹਿਮ ਜੇ, ਅਹਿਮ ਬੜਾ ਸਵਾਲ ਜੇ। ਬਜ਼ੁਰਗਾਂ ਨੇ ਜੋ ਬਾਤ ਬਿਆਨ ਫਰਮਾਈ ਹੈ ਨਾ, ਜ਼ਰਾ ਉੱਤੇ ਤਵੱਜੋ ਫਰਮਾਇਆ ਜੇ। ਮੈਂ ਬਜ਼ੁਰਗਾਂ ਦਾ ਇਖਤਲਾਫ ਇਸ ਵਾਸਤੇ ਕਰਨ ਲੱਗਾ ਕਿ ਨਬੀ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਜ਼ਮਾਨਾ ਮੁਬਾਰਕ ਦੇ ਅੰਦਰ ਬੀਬੀਆਂ ਜਿਹੜੀਆਂ ਨੇ ਆਪਣੇ ਨਾਖਨਾਂ 'ਤੇ ਮਹਿੰਦੀ ਲਗਾਉਂਦੀਆਂ ਸਨ। ਮਹਿੰਦੀ ਲਾਣੀ ਉਹਦਾ ਰੰਗ ਚੜ ਜਾਣਾ ਅਤੇ ਜਿਸਮ ਉਹਦਾ ਉੱਤਰ ਜਾਣਾ, ਰੰਗ ਦਾ ਜਿਸਮ ਨਹੀਂ ਹੁੰਦਾ। ਅੱਜ ਵੀ ਬੀਬੀਆਂ ਜ਼ੀਨਤ ਦੇ ਵਾਸਤੇ ਆਪਣੇ ਨਾਖਨਾਂ ਨੂੰ ਰੰਗ, ਜਿਹੜੀਆਂ ਇਸਲਾਮੀ ਬੀਬੀਆਂ ਨੇ ਉਹਨਾਂ ਨੇ ਗੁੜ ਦਾ ਰੰਗ ਕੱਢਿਆ ਹੁੰਦਾ ਔਰ ਵੀ ਕੈਮੀਕਲਾਂ ਦਾ ਜਿਹੜਾ ਕਲਰ ਨਿਕਲਿਆ ਮਿਲ ਜਾਂਦਾ। ਬੀਬੀਆਂ ਉਹ ਲਗਾਉਂਦੀਆਂ ਨੇ, ਜਿਸਮ ਉੱਤਰ ਜਾਂਦਾ, ਉਹਦਾ ਰੰਗ ਚੜ੍ਹ ਜਾਂਦਾ, ਉਹ ਰੰਗ ਦਾ ਆਪਣਾ ਜਿਸਮ ਨਹੀਂ ਹੁੰਦਾ, ਵਜੂਦ ਨਹੀਂ ਹੁੰਦਾ, ਲਿਹਾਜ਼ਾ ਨਾਖਨ ਤਰ ਹੋ ਜਾਂਦਾ। ਹਜ਼ਰਤ ਰੋਪੜੀ ਰਹਿਮਹੁੱਲਾ ਨੇ ਆਪਣੀ ਰਾਏ ਪੇਸ਼ ਕੀਤੀ ਹੈ, ਰਾਏ ਦੇ ਖਿਲਾਫ ਰਾਏ ਆ ਸਕਦੀ ਹੈ, ਸ਼ਰੀਅਤ ਦੇ ਖਿਲਾਫ ਰਾਏ ਨਹੀਂ ਆ ਸਕਦੀ। ਜਦੋਂ ਦੇ ਵਜੂਦ ਉੱਤੇ ਹੋਏਗਾ ਥੱਲੇ ਨਾਖਨ ਨੇ ਤਰ ਨਹੀਂ ਹੋਣਾ। ਰਿਹਾ ਮਸਲਾ ਲਿਪਸਟਿਕ ਦਾ, ਅਗਰ ਕੋਈ ਬੀਬੀ ਐਸੀ ਲਿਪਸਟਿਕ ਲਾਉਂਦੀ ਹੈ ਜਿਹਦਾ ਵਜੂਦ ਹੈ, ਆਪਣਾ ਵਜੂਦ ਇੱਕ ਹੁੰਦੀ ਹੈ, ਸਿਰਫ ਉਹਦਾ ਰੰਗਤ ਹੀ ਆਉਂਦੀ ਹੈ, ਇੱਕ ਲਿਪਸਟਿਕ ਦੀ ਸਿਰਫ ਰੰਗਤ ਆਉਂਦੀ ਹੈ, ਵਜੂਦ ਨਹੀਂ ਆਉਂਦਾ। ਅਗਰ ਕੋਈ ਐਸੀ ਲਿਪਸਟਿਕ ਲਾਉਂਦੀ ਹੈ ਜਿਹਦਾ ਵਜੂਦ ਹੈ, ਉਹਦਾ ਵਜੂ ਨਹੀਂ ਨਹੀਂ ਵਜੂਦ ਵਾਲੀ ਵੀ ਆ ਜਾਏ। ਮਰਦਾਂ ਵਾਸਤੇ ਵੀ ਆਈਆਂ ਜੇ ਨਹੀਂ ਤੇ ਨਾਸਰ ਮਦਰੀ ਦਾ ਬੈਗ ਖੋਲ ਕੇ ਵੇਖ ਲਿਆ ਜੇ। ਅੱਛਾ ਭਾਈ ਮੁਹੰਮਦ ਖਾਨ ਸਾਹਿਬ ਬਜ਼ੁਰਗ ਬਿਮਾਰ ਨੇ, ਉਹਨਾਂ ਵਾਸਤੇ ਸਾਰੇ ਅਹਬਾਬ ਦੁਆ ਕਰਿਆ ਜੇ ਅੱਲਾ ਉਹਨਾਂ ਬਜ਼ੁਰਗਾਂ ਨੇ ਸ਼ਿਫਾਏ ਕਾਮ ਇਲਾਜ ਅਤਾ ਫਰਮਾਏ। ਅਲਹਮਦੁਲਿਲਾਹਿ ਰੱਬਿਲ ਆਲਮੀਨ ਵਸਲਾਤੁ ਵਸਲਾਮੁ ਅਲਾ ਸੈਯਿਦਿਲ ਮੁਰਸਲੀਨ ਰੱਬਨਾ ਆਤਿਨਾ ਫਿਦ ਦੁਨੀਆ ਹਸਨਾ ਵਫਿਲ ਆਖਿਰਤਿ ਹਸਨਾ ਤੰਮਾ ਕਿਨਾ ਅਜ਼ਾਬਨ ਨਾਰ। ਅੱਲਾਹੁਮਮਾ ਸ਼ਫੀ ਮਰਦਾਨਾ ਵਮਰਜ਼ਲ ਮੁਸਲਿਮੀਨ। ਯਾ ਅੱਲਾ ਬਿਮਾਰਾਂ ਨੂੰ ਸਿਹਤ ਕਾਮ ਇਲਾਜ ਅਤਾ ਫਰਮਾ, ਦੁਖੀਆਂ ਦੇ ਦੁੱਖਾਂ ਨੂੰ ਦੂਰ ਫਰਮਾ, ਪਰੇਸ਼ਾਨ ਲੋਕਾਂ ਦੀਆਂ ਪਰੇਸ਼ਾਨੀਆਂ ਦੂਰ ਫਰਮਾ, ਤੰਗਦਸਤਾਂ ਦੀਆਂ ਤੰਗਦਸਤੀਆਂ ਦੂਰ ਫਰਮਾ। ਅੱਲਾ ਦਿਲ ਦੀਆਂ ਅਨੇਕਾਂ ਸਾ ਮੁਰਾਦਾਂ ਪੂਰੀਆਂ ਫਰਮਾ, ਆਪਣੇ ਘਰ ਬੈਤੁੱਲਾ ਦੀਆਂ ਬਾਰ ਬਾਰ ਜ਼ਿਆਰਤਾਂ ਨਸੀਬ ਫਰਮਾ। ਅੱਲਾ ਦੁਨੀਆ ਆਖਰਤ ਦੀਆਂ ਭੁਲਾਈਆਂ ਨਾਲ ਮਾਲਾ ਮਾਲ ਫਰਮਾ। ਅੱਲਾ ਜਿਹਨੇ ਤੇਰੇ ਬੰਦੀਆਂ ਬੰਦੇ ਬਿਮਾਰ ਸਭ ਨੂੰ ਸ਼ਿਫਾ ਦੇ ਦੇ, ਜਿਹੜੇ ਬੇ ਔਲਾਦ ਨਹੀਂ ਨੇਕ ਔਲਾਦ ਦੇ ਦੇ, ਜਿਹਨਾਂ ਨੂੰ ਅਤਾ ਕੀਤੀ ਅਨੇਕ ਤੇ ਫਰਮਾ ਬਰਦਾਰ ਬਣਾ ਦੇ, ਜਿਹਨਾਂ ਦੀਆਂ ਬੇਟੀਆਂ ਜਵਾਨ ਨੇ ਯਾ ਅੱਲਾ ਜ਼ਿੰਦਗੀ ਦੇ ਨੇਕ ਸਾਥੀ ਦੇ ਦੇ, ਜਿਹਨਾਂ ਦੇ ਪੁੱਤ ਜਵਾਨ ਨੇ ਨੇਕ ਨੂੰਹਾਂ ਦੇ ਦੇ। ਅੱਲਾ ਨਾ ਭੈੜਾ ਘਰੋਂ ਜੰਮ ਪਵੇ ਨਾ ਬਾਹਰੋਂ ਪੇਸ਼ ਪਾਈ, ਅੱਲਾ ਬੁਰਿਆਂ ਤੋਂ ਬਚਾਈ ਨੇਕਾਂ ਦੇ ਸਾਥੀ ਬਣਾਈ, ਅੱਲਾ ਬੁਰਿਆਂ ਤੋਂ ਬਚਾਈ ਨੇਕਾਂ ਦੇ ਸਾਥੀ ਬਣਾਈ, ਅੱਲਾ ਬੁਰਿਆਂ ਤੋਂ ਬਚਾਈ ਨੇਕਾਂ ਦੇ ਸਾਥੀ ਬਣਾਈ, ਦੁਨੀਆਂ ਦੇ ਅੰਦਰ ਵੀ ਨੇਕਾਂ ਦਾ ਸਾਥੀ ਬਣਾਈ,
قیامت نو بھی نیکاں دے اندر شامل رکھی، اللہ قیامت دے نو بھی نیکاں دے اندر شامل رکھی۔ ربنا فاغفر لنا ذنوبنا وکفر عنا سیئاتنا وتوفنا مع الابرار وتوفنا مع الابرار۔ اللہ جنہ دوستاں ویراں پروگرام دا اہتمام انتظام کیتا ہے، مال جان کاروبار دے اندر برکتاں عطا فرما، اس اپنے گھر نو آباد فرما، آباد کرن والیاں دے گھراں نو آباد فرما، دوروں قریب تو جتنے ویر دوست احباب میری ماواں پہنا آئے اللہ سب دا آنا قبول فرما، قدم قدم دے بدلے یا اللہ اپنی رحمت نا درجے بلند کر دے، نیکیاں دے دے، قدم قدم دے بدلے گناہ معاف کر دے۔ صلی اللہ علی النبی والہ و صحابہ اجمعین برحمتک یا ارحم الراحمین۔